ਡਿਡਕਸ਼ਨ ਦਾ ਮਤਲਬ ਹੈ ਕਿ ਅਗਰ ਮੈਂ ਉਹ ਕੋਈ ਖਰਚਾ ਕੀਤਾ ਤੇ ਮੈਂ ਆਪਣੀ ਟੈਕਸ ਰਿਟਰਨ 'ਚ ਪਾਤਾ ਤੇ ਉਹ ਪੈਸੇ ਏਟੀਐਮ ਨੂੰ ਮੈਨੂੰ ਦੇ ਦੇਣੇ ਨੇ। ਪਰ ਮੇਰੇ ਕੋਲ ਕੰਮ ਕਰ ਲਾ ਕੈਸ਼ ਦੇ ਉੱਤੇ ਤੇ ਤੇਰਾ ਘੱਟ ਟੈਕਸ ਪਏਗਾ ਔਰ ਇਹ ਹੋ ਜਾਏਗਾ ਤੇ ਤੁਹਾਨੂੰ ਸਮਝਣ ਦੀ ਜ਼ਰੂਰਤ ਹੈ ਤੁਸੀਂ ਆਪਣਾ ਨੁਕਸਾਨ ਕਰ ਰਹੇ ਹੋ। ਇੱਕ ਤੇ ਤੁਸੀਂ ਕਾਨੂੰਨ ਤੋੜ ਰਹੇ, ਤੁਸੀਂ ਡਿਸਕਲੋਜ਼ ਨਹੀਂ ਕਰ ਰਹੇ ਆਪਣੀ ਇਨਕਮ। ਹਰ ਕੋਈ ਫਾਈਨੈਂਸ਼ੀਅਲ ਫਰੀडम ਲਈ ਭੱਜ ਰਿਹਾ ਹੈ। ਉਹ ਕਿੱਦਾਂ ਆਉਂਦੀ ਹੈ? ਮੈਂ ਪੈਸੇ ਜ਼ਿਆਦਾ ਬਣਾਵਾਂ ਤਾਂ ਹੋਊਗੀ, ਜਾਂ ਜੋੜਾ ਜ਼ਿਆਦਾ ਮੈਂ ਤਾਂ ਹੋਊਗੀ। ਇਨਵੈਸਟਮੈਂਟ ਜਾਂ ਹੌਟ ਇਨਵੈਸਟਮੈਂਟ ਨਹੀਂ ਹੈ ਕਿ ਮੈਂ ਅੱਜ ਜਾਵਾਂ ਲੈ ਲਵਾਂ ਫਾਈਨੈਂਸ਼ੀਅਲ ਫਰੀडम, ਕੋਈ ਕ੍ਰਿਪਟੋ ਲੈ ਲਵਾਂ, ਕੋਈ ਪ੍ਰੋਪਰਟੀ ਲੈ। ਇਹ ਇੱਕ ਡਿਸਿਪਲਿਨ ਦੇ ਥਰੂ ਆਣੀ ਹੈ ਫਾਈਨੈਂਸ਼ੀਅਲ ਫਰੀडम। ਮਾਰਕੀਟ 'ਚ ਗਏ ਆ, ਡਾਲਰ ਨੂੰ ਪਹਿਲੇ ਹੋਮ ਕਰੰਸੀ 'ਚ ਰੁਪੀਸ 'ਚ ਕਨਵਰਟ ਕਰਨਾ, ਸੋਚਣਾ। ਉਹ ਅਗਰ ਥੋੜ੍ਹਾ ਜਿਹਾ ਆਪਣੇ ਆਪ ਨੂੰ ਆਪਣੇ ਮਾਈਂਡ ਨੂੰ ਟ੍ਰੇਨ ਕਰ ਲੈਣਾ, ਜਿਸ ਤਰ੍ਹਾਂ ਅਸੀਂ ਟ੍ਰੇਨ ਕੀਤਾ ਓਵਰ ਦਾ ਪੀਰੀਅਡ, ਤੇ ਉਹਨਾਂ ਦੀ ਲਾਈਫ ਥੋੜ੍ਹੀ ਈਜ਼ੀ ਹੋ ਜਾਏਗੀ। ਸੋਚੋ ਇੱਥੇ ਦੇ ਰੂਲ ਦੇ ਹਿਸਾਬ ਨਾਲ, ਇੱਥੇ ਦੇ ਕਾਨੂੰਨ ਦੇ ਹਿਸਾਬ ਨਾਲ, ਇੱਥੇ ਦੇ ਹਿਸਾਬ ਨਾਲ ਇਨਕਮ ਨੂੰ ਸਮਝੋ, ਇੱਥੇ ਦੇ ਹਿਸਾਬ ਨਾਲ ਐਕਸਪੈਂਸਿਸ ਨੂੰ ਸਮਝੋ ਔਰ ਆਪਣੇ ਆਪ ਨੂੰ ਉਹਦੇ 'ਚ ਹੀ ਮੈਨੇਜ ਕਰੋ। ABN ਦੇ ਕੰਮ ਕਰਨ ਦਾ ਮਤਲਬ ਹੈ ਕਿ ਤੁਸੀਂ ਆਪਣੇ ਬੌਸ ਆਪ ਹੀ ਹੋ, ਤੁਸੀਂ ਆਪ ਕੰਮ ਕਰਦੇ ਹੋ, ਆਪਣੀ ਇਨਵਾਇਸ ਆਪ ਬਣਾਉਂਦੇ ਹੋ, ਆਪਣਾ ਜਿਹੜਾ ਸਾਲ ਦਾ ਟੈਕਸ ਪੇ ਕਰਨਾ ਹੈ ਉਹ ਤੁਸੀਂ ਆਪ ਹੀ ਕਰਨਾ, ਆਪਣੇ ਖਰਚੇ ਆਪਣਾ ਸੁਪਰ ਤੁਸੀਂ ਆਪ ਹੀ ਬਿਲਡ ਕਰਨਾ ਹੈ, ਆਪਣੀਆਂ ਇਨਵਾਇਸਾਂ ਤੁਸੀਂ ਆਪ ਹੀ ਬਣਾਉਣੀਆਂ ਨੇ। ਜਿਹੜੇ ਮੈਂ ਛੋਟੇ ਬਿਜ਼ਨਸ ਸਪੈਸ਼ਲੀ ਦੇਖਿਆ ਕਿ ਉਹ ਆਪਣੀ ਪਰਸਨਲ ਟ੍ਰਾਂਜੈਕਸ਼ਨ ਔਰ ਬਿਜ਼ਨਸ ਦੀ ਟ੍ਰਾਂਜੈਕਸ਼ਨ ਨੂੰ ਸੈਪਰੇਟ ਨਹੀਂ ਰੱਖਦੇ, ਸਾਰਾ ਕੁਝ ਹੀ ਮਿਕਸ ਕਰ ਦਿੰਦੇ ਨੇ ਵਿੱਚ। ਇੱਕ ਨੁਕਸਾਨ ਤਾਂ ਉਹਦਾ ਇਹ ਹੁੰਦਾ ਕਿ ਉਹ ਤੁਹਾਨੂੰ ਪਤਾ ਨਹੀਂ ਚੱਲਦਾ ਸਾਲ ਦੇ ਐਂਡ 'ਤੇ ਕਿ ਯਾਰ ਮੇਰਾ ਪਰਸਨਲ ਕੀ ਸੀ ਔਰ ਮੇਰਾ ਬਿਜ਼ਨਸ ਨੇ ਕੀ ਕਮਾਇਆ ਸੀ, ਕੀ ਮੈਂ ਲਾਇਆ ਉਹਦੇ 'ਤੇ, ਮੈਨੂੰ ਬਚਿਆ ਕੀ ਹੈ। ਲੇਕਿਨ ਚੰਗਾ ਅਕਾਊਂਟੈਂਟ ਇਹ ਹੈ ਜਿਹੜਾ ਤੁਹਾਨੂੰ ਚੀਜ਼ ਹੋਣ ਤੋਂ ਪਹਿਲੇ ਇੱਕ ਵਾਰਨਿੰਗ ਸਿਸਟਮ ਦਾ ਕੰਮ ਕਰੇ, ਇੱਕ ਅਲਾਰਮ ਸਿਸਟਮ ਦਾ ਕੰਮ ਕਰੇ ਕਿ ਯਾਰ ਇੱਥੇ ਪ੍ਰੋਬਲਮ ਆ ਸਕਦੀ, ਇੱਥੇ ਪ੍ਰੋਬਲਮ ਆ ਸਕਦੀ, ਔਰ ਤੁਹਾਨੂੰ ਕੰਪਲਾਇੰਟ ਰੱਖੇ। ਆਪਣੇ ਜਿਹੜੇ ਓਬਲੀਗੇਸ਼ਨਸ ਨੇ ਉਹਨਾਂ ਨੂੰ ਇਗਨੋਰ ਵੀ ਨਾ ਕਰੋ, ਡਰੋ ਵੀ ਨਾ, ਉਹਨਾਂ ਨੂੰ ਇਗਨੋਰ ਵੀ ਨਾ ਕਰੋ। ਜਿਸ ਤਰ੍ਹਾਂ ਅਸੀਂ ਪਹਿਲੇ ਚੀਜ਼ਾਂ ਡਿਸਕਸ ਕੀਤੀਆਂ, ਆਪ ਟੈਕਸ ਸਿਸਟਮ ਨੂੰ ਸਮਝੋ। ਹੈਲੋ ਜੀ, ਸਤਿ ਸ਼੍ਰੀ ਅਕਾਲ। I welcome you all to the next episode of SNS Diaries. ਅੱਜ ਮੇਰੇ ਨਾਲ ਉਹ ਸ਼ਖਸ ਨੇ ਜਿਨ੍ਹਾਂ ਦੀ ਅੱਜ ਦੇ ਟਾਈਮ ਦੇ ਵਿੱਚ ਬਹੁਤ ਹੀ ਜ਼ਿਆਦਾ ਲੋੜ ਆ। ਤੁਸੀਂ ਪੁੱਛੋਗੇ ਕੌਣ? ਹੁਣ ਫਾਈਨੈਂਸ਼ੀਅਲ ਈਅਰ ਐਂਡ ਹੋਇਆ ਆ, ਤਾਂ ਉਹਦੇ ਹਿਸਾਬ ਨਾਲ ਮੈਨੂੰ ਇੱਕ ਅਕਾਊਂਟੈਂਟ ਸਾਹਿਬ ਨੂੰ ਵੀ ਬੁਲਾਉਣਾ ਪੈਣਾ ਸੀਗਾ। ਸੋ ਟੁਡੇ ਆਈ ਇੰਟਰੋਡਿਊਸ ਯੂ ਆਲ ਯਾਸਰ ਭਾਈ ਸਾਹਿਬ ਜੀ, ਵੈਲਕਮ ਟੂ ਦਾ ਪੋਡਕਾਸਟ। ਥੈਂਕ ਯੂ ਵੈਰੀ ਮਚ PJ ਭਾਜੀ। ਹੈਲੋ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕਮ ਤੁਹਾਡੇ ਸਾਰੇ ਵਿਊਅਰਸ ਨੂੰ, ਔਰ ਥੈਂਕ ਯੂ ਵੈਰੀ ਮਚ ਤੁਸੀਂ ਟਾਈਮ ਦਿੱਤਾ ਔਰ ਬੁਲਾਇਆ, ਇਨਵਾਈਟ ਕੀਤਾ ਆਪਣੇ ਪਲੇਟਫਾਰਮ 'ਤੇ। ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇੰਨੇ ਕਾਬਿਲ ਸਮਝਿਆ ਕਿ ਤੁਸੀਂ ਮੇਰੇ ਕੋਲ ਆਏ ਹੋ। ਥੈਂਕ ਯੂ ਵੈਰੀ ਮਚ। ਥੈਂਕ ਯੂ। ਆਪਾਂ ਸ਼ੁਰੂ ਇੱਥੋਂ ਕਰਦੇ ਹਾਂ ਜੀ ਕਿ ਤੁਸੀਂ ਕੌਣ ਹੋ ਤੇ ਕੀ ਕਰਦੇ ਹੋ? ਭਾਜੀ ਮੇਰਾ ਨਾਮ ਯਾਸਿਰ ਹਯਾਤ ਹੈ ਜੀ, ਤੁਸੀਂ ਮੈਨੂੰ ਯਾਸਿਰ ਵੀ ਕਹਿ ਸਕਦੇ ਹੋ ਜੀ। ਔਰ ਮੇਰਾ ਕੰਟਰੀ ਆਫ ਓਰੀਜਨ ਪਾਕਿਸਤਾਨ ਹੈ, ਪੰਜਾਬ ਫੈਸਲਾਬਾਦ ਤੋਂ ਤਾਲੁਕ ਰੱਖਣਾ। ਵਾਹ। ਔਰ ਮੇਰਾ ਪ੍ਰੋਫੈਸ਼ਨ ਬਾਈ ਪ੍ਰੋਫੈਸ਼ਨ ਆਈ ਐਮ ਅ ਚਾਰਟਰਡ ਅਕਾਊਂਟੈਂਟ। ਅੱਛਾ ਜੀ। ਮੈਂ ਮੈਂਬਰ ਹਾਂ CA ANZ ਦਾ ਔਰ ਮੈਂਬਰ ਹਾਂ CA ਪਾਕਿਸਤਾਨ ਦਾ। ਓਕੇ। ਔਰ ਕਰੰਟਲੀ ਮੈਂ ਪਿਛਲੇ 2-2.5 ਸਾਲ ਤੋਂ ਆਸਟ੍ਰੇਲੀਆ 'ਚ ਆਪਣੀ ਇਸ ਫਾਰਮ ਦੇ ਨਾਲ JCA BNH ਫਾਈਨੈਂਸ਼ੀਅਲ ਅਕਾਊਂਟੈਂਟਸ ਐਂਡ ਐਡਵਾਈਜ਼ਰਸ ਨਾਲ ਐਜ਼ ਏ ਅਕਾਊਂਟੈਂਟ ਕੰਮ ਕਰ ਰਿਹਾ। ਉਸ ਤੋਂ ਥੋੜ੍ਹਾ ਜਿਹਾ ਪਿੱਛੇ ਅਗਰ ਚਲੇ ਜਾਈਏ ਤਾਂ ਮੈਂ ਕੋਈ 14-15 ਸਾਲ ਦੁਬਈ UAE ਜਿਹਨੂੰ ਜਾਣਦੇ ਸੀ ਦੁਬਈ ਦੇ ਨਾਮ ਤੋਂ, ਉੱਥੇ ਐਜ਼ ਏ ਫਾਈਨੈਂਸ ਹੈਡ, ਫਾਈਨੈਂਸ ਮੈਨੇਜਰ ਡਿਫਰੈਂਟ ਕੰਪਨੀਜ਼ ਦੇ ਨਾਲ ਡਿਫਰੈਂਟ ਸੈਕਟਰਸ 'ਚ ਕੰਮ। ਉਸ ਤੋਂ ਥੋੜ੍ਹਾ ਜਿਹਾ ਹੋਰ ਅਗਰ ਪਿੱਛੇ ਚਲੇ ਜਾਈਏ ਤੇ ਆਈ ਹੈਵ ਵਰਕ ਵਿਦ ਦ ਬਿਗ 5 ਡਿਲੋਇਟ ਫਰਮ। 5 ਸਾਲ ਉਹਨਾਂ ਨਾਲ ਮਿਡਲ ਈਸਟ ਔਰ ਪਾਕਿਸਤਾਨ ਦੇ ਵਿੱਚ ਕੰਮ ਕੀਤਾ। ਸੋ ਬੇਸਿਕਲੀ ਵੈਸੇ ਮੈਂ ਹੰਬਲ ਬੈਕਗਰਾਊਂਡ ਤੋਂ ਹਾਂ। ਸਾਡੇ ਜਿਹੜੇ ਗ੍ਰੈਂਡ ਪੈਰੈਂਟਸ ਸੀ ਉਹ ਫਾਰਮਿੰਗ ਨਾਲ, ਐਗਰੀਕਲਚਰ ਨਾਲ ਪੰਜਾਬ ਤੋਂ ਤਾਲੁਕ ਰੱਖਦੇ ਸੀ। ਮੇਰੇ ਵਾਲਿਦ ਸਾਹਿਬ ਜਿਹੜੇ ਨੇ ਉਹ ਏਅਰਫੋਰਸ 'ਚ ਸੀ, ਵਾਲਦਾ ਜਿਹੜੀਆਂ ਨੇ ਉਹ ਟੀਚਰ ਸਨ। ਉਹਨਾਂ ਨੇ ਸਾਨੂੰ ਪੜ੍ਹਾਇਆ ਅਤੇ ਬੇਸਿਕਲੀ ਜ਼ਿਆਦਾ ਕ੍ਰੈਡਿਟ ਸਾਡੀ ਵਾਲਦਾ ਨੂੰ ਜਾਂਦਾ ਕਿਉਂਕਿ ਵਾਲਿਦ ਸਾਹਿਬ ਇੱਕ ਤਾਂ ਚਲੇ ਜਲਦੀ ਗਏ, ਦੂਸਰਾ ਉਹ ਪੋਸਟਡ ਰਹਿੰਦੇ ਸੀ ਡਿਫਰੈਂਟ ਜਗ੍ਹਾ ਦੇ ਉੱਤੇ, ਅਤੇ ਫਿਰ ਵਾਲਦਾ ਨੇ ਜ਼ਿਆਦਾ ਐਫਰਟ ਕੀਤੀ, ਉਹਨਾਂ ਦੀ ਜ਼ਿਆਦਾ ਐਫਰਟ, ਉਹਨਾਂ ਨੇ ਮਸ਼ਟੰਡਿਆਂ ਨੂੰ ਜ਼ਰਾ ਕੁੱਟ-ਛੁੱਟ ਕੇ ਅਤੇ ਸੈੱਟ ਕਰਕੇ ਅਤੇ ਥੋੜ੍ਹਾ ਬਹੁਤ ਜਿੱਥੇ ਵੀ ਪਹੁੰਚੇ ਅੱਜ, ਇੱਕ ਕ੍ਰੈਡਿਟ ਗੋਜ਼ ਟੂ ਹਰ। ਉੱਪਰ ਵਾਲੇ ਤੋਂ ਬਾਅਦ ਸਿਰਫ ਉਹੀ ਸੀ ਜਿਨ੍ਹਾਂ ਨੇ ਇੱਥੇ ਤੱਕ ਪਹੁੰਚਾਇਆ ਚੀਜ਼ਾਂ। ਵੈਰੀ ਨਾਈਸ। ਹੁਣ ਮੈਂ ਇੰਡੀਆ ਤੋਂ ਆਉਣਾ, ਤੁਸੀਂ ਪਾਕਿਸਤਾਨ ਤੋਂ, ਮੈਨੂੰ ਪਤਾ ਆ ਕਿ ਆਪਣੇ ਉੱਥੇ ਅਕਾਊਂਟੈਂਟ ਬਹੁਤ ਹੈ। ਇਹ ਤਾਂ ਪਿੰਡਾਂ 'ਚੋਂ ਆ ਨਾ। ਸਾਡੇ ਉੱਥੇ ਕਿਹੜਾ ਪੁੱਛਦਾ ਹੈ ਕੋਈ ਅਕਾਊਂਟੈਂਟ ਨੂੰ। ਜਦੋਂ ਆਈ ਰਿਮੈਂਬਰ ਦ ਫਸਟ ਟਾਈਮ ਵੈਨ ਆਈ ਕੇਮ ਟੂ ਆਸਟ੍ਰੇਲੀਆ, ਫਿਰ ਮੈਨੂੰ ਪਤਾ ਲੱਗਿਆ ਅੱਛਾ ਯਾਰ ਅਕਾਊਂਟੈਂਟ ਨਾਲ ਵੀ ਚੀਜ਼ ਹੁੰਦੇ ਆ। ਆਪਾਂ ਨੂੰ ਜੇ ਇੱਕ ਸ਼ੁੱਧ ਬੋਲੀ ਦੇ ਵਿੱਚ ਇਹਨੂੰ ਸਮਝਾਉਣਾ ਹੋਵੇ ਅਕਾਊਂਟੈਂਟ ਹੁੰਦਾ ਕੀ ਹੈ, ਉਹਦਾ ਮੈਨੂੰ ਤੁਸੀਂ ਥੋੜ੍ਹਾ ਜਿਹਾ ਮਤਲਬ ਸਮਝਾਓ। ਠੀਕ ਭਾਈ, ਵੈਸੇ ਅਕਾਊਂਟਿੰਗ ਐਂਡ ਫਾਈਨੈਂਸ ਜਿਹੜਾ ਨਾ ਬੜਾ ਡੀਪ ਔਰ ਵਾਸਟ ਪ੍ਰੋਫੈਸ਼ਨ ਹੈ, ਬੜਾ ਅਪ ਟੂ ਡੇਟਡ ਰੱਖਿਆ ਆਪਣੇ ਆਪ ਨੂੰ, ਮਾਡਰਨ ਪ੍ਰੋਫੈਸ਼ਨ ਹੈ। ਅਗਰ ਅਸੀਂ ਪ੍ਰੋਫੈਸ਼ਨ ਨੂੰ ਡਿਸਕਸ ਕਰਾਂਗੇ ਨਾ ਤਾਂ ਸ਼ਾਇਦ ਕਈ ਪੋਡਕਾਸਟ ਲੱਗ ਜਾਣ, ਬਟ ਜਸਟ ਏ ਵਨ ਲਾਈਨਰ। ਅਤੇ ਫਿਰ ਉਸ ਤੋਂ ਬਾਅਦ ਆਈ ਵਿਲ ਕਮ ਟੂ ਕਿ ਅਸੀਂ ਐਕਚੁਅਲੀ ਕੀ ਕਰ ਰਹੇ ਹਾਂ ਆਸਟ੍ਰੇਲੀਆ ਦੇ ਵਿੱਚ। ਵਨ ਲਾਈਨਰ ਇਹ ਹੈ ਕਿ ਅਕਾਊਂਟਿੰਗ ਐਂਡ ਫਾਈਨੈਂਸ ਕਿਸੇ ਵੀ ਬਿਜ਼ਨਸ ਦੀ ਬੈਕਬੋਨ ਹੈ। ਅਗਰ ਬੈਕਬੋਨ ਹੈ ਨਹੀਂ ਤਾਂ ਤੁਸੀਂ ਸਮਝ ਸਕਦੇ ਹੋ ਕਿ ਉਹ ਬਿਜ਼ਨਸ ਜਾਂ ਉਹ ਬੰਦਾ ਜਾਂ ਕੋਈ ਵੀ ਹੈ ਉਹ ਕਿਸ ਤਰ੍ਹਾਂ ਚੱਲੇਗਾ। ਕਾਂਟ।
ਸੋ ਅਸੀਂ ਕਮਿੰਗ ਬੈਕ ਟੂ ਆਰ ਸਿਨੈਰੀਓ, ਅਸੀਂ ਸਪੈਸੀਫਿਕਲੀ ਕੀ ਕਰਨੇ ਆ, ਲੋਕੀ ਇਹ ਸਮਝਦੇ ਨੇ ਇੱਥੇ ਕਿ ਯਾਰ ਇਹ ਉਹ ਬੰਦਾ ਸਾਲ ਬਾਅਦ ਜਦੋਂ ਕੋਈ ਜਾਈਦਾ ਇੱਕ ਉਹ ਟੈਕਸ ਰਿਟਰਨ ਦੀ ਫਾਰਮ ਭਰ ਦਿੰਦਾ ਤੇ ਬਸ ਕੰਮ ਬਣ ਗਿਆ। ਹਾਂ, ਕੰਮ ਬਣ ਗਿਆ ਭਾਜੀ, ਲੇਕਿਨ ਇਹ ਸਾਡੇ ਕੰਮ ਦਾ ਫ੍ਰੈਕਸ਼ਨ ਹੈ ਜੀ। ਸੋ ਅਸੀਂ ਜਿਹੜਾ ਕੰਮ ਕਰਨੇ ਉਹਨੂੰ ਅਸੀਂ 3 ਮੇਨ ਏਰੀਆਸ ਡਿਵਾਈਡ ਕਰ ਸਕਦੇ ਹਾਂ ਜੀ। ਇੱਕ ਤੇ ਹੋ ਗਈ ਕੰਪਲਾਇੰਸ, ਇਸ ਮੁਲਕ ਦਾ ਇੱਕ ਕਾਨੂੰਨ ਹੈ ਟੈਕਸ ਦਾ, ਬਿਜ਼ਨਸ ਦਾ, ਅਸੀਂ ਇਹ ਹੈਲਪ ਕਰੀ ਦੀ ਹੈ ਇੰਡੀਵਿਜੂਅਲਸ ਨੂੰ, ਬਿਜ਼ਨਸਿਸ ਨੂੰ ਕਿ ਉਹ ਉਸ ਲਾਅ ਨੂੰ ਕੰਪਲਾਈ ਕਰਨ, ਨਾਨ ਕੰਪਲਾਇੰਟ ਨਾ ਹੋਣ, ਉਹਨਾਂ 'ਤੇ ਪੈਨਲਟੀਆਂ ਨਾ ਹੋਣ, ਉਹ ਸੇਫ ਰਹਿਣ, ਵਿਚ ਇਜ਼ ਫਾਈਲਿੰਗ ਦੇ ਥਰੂ ਕਰੀ ਦੀ ਨੇ, ਬਿਜ਼ਨਸ ਐਕਟੀਵਿਟੀ ਸਟੇਟਮੈਂਟ ਹੋ ਗਈ, ਟੈਕਸ ਰਿਟਰਨਸ ਹੋ ਗਈਆਂ, ਜਿੰਨੀਆਂ ਵੀ ਤੁਹਾਡੀ ਦੂਸਰੀ ਹੋਰ ਰਿਕੁਆਇਰਮੈਂਟਸ ਹੈ, ਓਬਲੀਗੇਸ਼ਨਸ ਦੇ ਅੰਡਰ ਟੈਕਸ ਲਾਅ, ਉਹਨਾਂ ਨੂੰ ਫਾਈਲ ਕਰਾਈਦਾ ਇਨ ਟਾਈਮ ਔਰ ਤੁਸੀਂ ਕੰਪਲਾਇੰਟ ਰਹੋ। ਦੂਸਰਾ ਇੱਕ ਬੜਾ ਇੰਪੋਰਟੈਂਟ ਚੀਜ਼ ਇਹ ਹੈ ਕਿ ਅਕਾਊਂਟੈਂਟ ਜਿਹੜਾ ਹੈ ਉਹ ਡਾਟਾ ਨੂੰ ਇਨਫੋਰਮੇਸ਼ਨ 'ਚ ਕਨਵਰਟ ਕਰਦਾ। ਡਾਟਾ ਇੱਕ ਰॉ ਚੀਜ਼ ਹੁੰਦੀ ਹੈ, ਮਸਲਨ ਡੇਲੀ ਦੀਆਂ ਟ੍ਰਾਂਜੈਕਸ਼ਨਾਂ ਹੋ ਰਹੀਆਂ, ਕਸਟਮਰ ਦੀਆਂ, ਸਪਲਾਇਰਾਂ ਦੀਆਂ, ਵੇਜਿਸ ਪੇ ਹੋ ਰਹੀਆਂ, ਖਰਚੇ ਪੇ ਹੋ ਰਹੇ ਨੇ, ਠੀਕ। ਉਸ ਅਗਰ ਤੁਸੀਂ ਬਿਜ਼ਨਸਮੈਨ ਹੋ, ਤੁਹਾਡੇ ਵਾਸਤੇ ਉਹ ਰॉ ਡਾਟਾ ਕਿਸੇ ਕੰਮ ਦਾ ਨਹੀਂ। ਅਕਾਊਂਟੈਂਟ ਉਹਨੂੰ ਇੱਕ ਰੈਲੀਵੈਂਟ ਇਨਫੋਰਮੇਸ਼ਨ 'ਚ ਕਨਵਰਟ ਕਰਦਾ, ਐਸੀ ਇਨਫੋਰਮੇਸ਼ਨ ਜਿਹਦੀ ਬੇਸ 'ਤੇ ਤੁਸੀਂ ਕੋਈ ਡਿਸੀਜਨ ਕਰ ਸਕੋ। ਤੁਹਾਨੂੰ ਪਤਾ ਚੱਲੇ ਯਾਰ ਮੈਂ ਸਾਲ ਦਾ ਕੀ ਕਮਾਇਆ, ਸਾਲ ਬਾਅਦ ਮੈਂ ਇੰਨਾ ਕੁ ਕਮਾ ਲਿਆ ਕਿ ਮੈਂ ਇੱਕ ਨਵਾਂ EMPLOYEE ਰੱਖ ਸਕਣਾ, ਮੈਂ ਕੋਈ ਨਵੀਂ ਮਸ਼ੀਨ ਲੈ ਸਕਣਾ। ਇਹ ਤੁਹਾਨੂੰ ਇਨਫੋਰਮੇਸ਼ਨ ਤੋਂ ਪਤਾ ਚੱਲਦਾ ਜਿਹੜੀ ਅਕਾਊਂਟੈਂਟ ਬਣਾਉਂਦਾ। ਤੀਸਰੀ ਇੱਕ ਹੋਰ ਇੰਪੋਰਟੈਂਟ ਚੀਜ਼ ਹੈ ਜਿਹਨੂੰ ਕਹਿੰਦੇ ਨੇ ਫੋਰਸਾਈਟ, ਯਾਨੀ ਐਡਵਾਂਸ ਚੀਜ਼ ਹੋਣ ਤੋਂ ਪਹਿਲੇ ਅਕਾਊਂਟੈਂਟ ਤੁਹਾਡੀ ਹੈਲਪ ਕਰਦਾ। ਮਸਲਨ ਸਟਾਰਟ ਤੋਂ ਸਟਾਰਟ ਅਗਰ ਕਰੀਏ ਕਿ ਯਾਰ ਅਗਰ ਬਿਜ਼ਨਸ ਸਟਾਰਟ ਕਰਨਾ ਤਾਂ ਕੀ ਬਿਜ਼ਨਸ ਸਟਰਕਚਰ ਹੋਣਾ ਚਾਹੀਦਾ ਜੀ। ਅਗਰ ਤੁਸੀਂ ਟ੍ਰੇਡਿੰਗ ਕਰ ਰਹੇ ਹੋ ਜਾਂ ਤੁਹਾਨੂੰ ਕੰਪਨੀ ਬਣਾਉਣੀ ਚਾਹੀਦੀ ਹੈ, ਟਰਸਟ ਦੇ ਥਰੂ ਬਿਜ਼ਨਸ ਕਰਨਾ ਚਾਹੀਦਾ ਹੈ, ਐਜ਼ ਅ ਸੋਲ ਐਸਟੈਬਲਿਸ਼ਮੈਂਟ ਕਰਨਾ ਚਾਹੀਦਾ, ਪਾਰਟਨਰਸ਼ਿਪ ਬਣਾਉਣੀ ਚਾਹੀਦੀ, ਸਰਵਿਸਿਜ਼ ਦਾ ਬਿਜ਼ਨਸ ਹੈ ਅਤੇ ਤੁਹਾਨੂੰ ਕਿਸ ਕਿਸਮ ਦਾ ਸਟਰਕਚਰ ਚਾਹੀਦਾ ਹੈ। ਉਹਦੇ ਵਿੱਚ ਵੀ ਅੱਗੇ ਪ੍ਰੋਫੈਸ਼ਨਲ ਸਰਵਿਸਿਜ਼ ਲਾਈਕ ਹੈਲਥ ਪ੍ਰੋਫੈਸ਼ਨਲਸ ਨੇ, ਉਹਨਾਂ ਨੂੰ ਕਿਸ ਕਿਸਮ ਦਾ ਬਿਜ਼ਨਸ ਸਟਰਕਚਰ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਸਪੈਸੀਫਿਕ ਲਾਜ਼ ਦੇ ਅੰਦਰ ਅੱਗੇ ਸਪੈਸੀਫਿਕ ਲਾਜ਼ ਨੇ ਸਰਵਿਸਿਜ਼ ਤੋਂ ਰਿਲੇਟਡ, ਪ੍ਰੋਫੈਸ਼ਨਲ ਸਰਵਿਸਿਜ਼ ਤੋਂ ਰਿਲੇਟਡ। ਇੱਥੇ ਤੁਹਾਨੂੰ ਐਡਵਾਈਸ ਕਰਨਾ। ਫਿਰ ਲੋਕ ਜਿਸ ਤਰ੍ਹਾਂ ਬਿਜ਼ਨਸ ਡਿਸੀਜਨਸ ਕਰਦੇ ਨੇ, ਫੋਰ ਐਗਜ਼ਾਮਪਲ ਥੋੜ੍ਹੇ ਦਿਨ ਪਹਿਲੇ ਇੱਕ ਕਲਾਇੰਟ ਨੇ ਕਿਹਾ ਯਾਰ ਕਿ 30 ਜੂਨ ਖਤਮ ਹੋਣ ਵਾਲੀ ਹੈ, ਇੱਕ ਮਸ਼ੀਨ ਦਾ ਸਪਲਾਇਰ ਮੈਨੂੰ ਫੋਰਸ ਕਰ ਰਿਹਾ ਕਿ ਯਾਰ ਤੂੰ ਲੈ ਲੈ ਮਸ਼ੀਨ 30 ਜੂਨ ਤੋਂ ਪਹਿਲੇ, ਟੈਕਸ ਦਾ ਇੱਕ ਬੈਨੀਫਿਟ ਮੈਨੂੰ ਮਿਲ ਜਾਏਗਾ। ਹੁਣ ਠੀਕ ਹੈ, ਟੈਕਸ ਦਾ ਬੈਨੀਫਿਟ ਤਾਂ ਮਿਲੇਗਾ, ਲੇਕਿਨ ਤੁਸੀਂ ਇਹ ਦੇਖਣਾ ਹੈ ਕਿ ਯਾਰ ਉਹ ਜਿਹੜੇ ਪੈਸੇ ਮੈਂ ਮਸ਼ੀਨ 'ਚ ਲਾ ਰਿਹਾ ਆਇਆ ਮੈਨੂੰ ਉਹ ਕੋਈ ਫਾਇਦਾ ਵੀ ਦੇਗੀ। ਉਹ ਮੈਂ ਚਲੋ ਟੈਕਸ ਦੀ ਇੱਕ ਡਿਸਕਾਊਂਟ ਲੈ ਲਾਂ 25%, ਬਾਕੀ 70 ਜਿਹੜਾ ਮੈਂ ਇਨਵੈਸਟ ਕੀਤਾ ਹੈ ਉਹ ਮਸ਼ੀਨ ਪਈ ਰਹੇ ਮੇਰੇ ਕਿਸੇ ਕੰਮ ਦੀ ਨਹੀਂ, ਮੈਂ ਟੈਕਸ ਦਾ ਬੈਨੀਫਿਟ ਲੈ ਕੇ ਕੀ ਕਰਾਂ। ਉੱਥੇ ਤੁਹਾਨੂੰ ਅਕਾਊਂਟੈਂਟ ਹੈਲਪ ਕਰਦੇ ਨੇ ਉਹ ਡਿਸੀਜਨਸ ਲੈਣ ਦੇ ਵਿੱਚ। ਫਿਰ ਤੁਹਾਡੀ ਪ੍ਰਾਈਸਿੰਗ 'ਚ ਤੁਹਾਨੂੰ ਹੈਲਪ ਕਰਦੇ ਨੇ, ਕਿੰਨੀ ਪ੍ਰੋਡਕਟ ਦੀ ਪ੍ਰਾਈਸ ਰੱਖਣੀ ਚਾਹੀਦੀ ਹੈ ਤਾਂ ਕਿ ਤੁਸੀਂ ਪ੍ਰੋਫਿਟੇਬਲ ਰਹੋ। ਤੁਹਾਡੇ ਬਜਟ ਬਣਾਉਣ 'ਚ ਕਿ ਯਾਰ ਅਗਲੇ ਸਾਲ ਦੇ ਵਿੱਚ ਮੇਰੀ ਕੀ ਮੈਨੂੰ ਪੈਸੇ ਆਉਣੇ ਨੇ, ਮੈਂ ਕਿੱਥੇ ਖਰਚ ਕਰਨੇ ਆ, ਉੱਥੇ ਹੈਲਪ ਕਰਦੇ। ਇਹ ਚੀਜ਼ਾਂ ਇਹ ਮੇਨਲੀ। ਅਤੇ ਥੋੜ੍ਹਾ ਜਿਹਾ ਮੈਂ ਦੱਸਦਾ ਜਾਵਾਂ, ਮੈਂ ਬੇਸਿਕਲੀ ਵੈਸੇ ਮੈਨੂੰ ਕੋਈ ਇਹ ਨਹੀਂ ਸੀ ਕਿ ਮੈਂ ਕੋਈ ਚਾਈਲਡਹੁੱਡ ਤੋਂ ਹੀ ਕੋਈ ਮੈਂ ਅਕਾਊਂਟੈਂਟ ਬਣਨਾ ਚਾਹ ਰਿਹਾ ਸੀ ਜੀ। ਉਹ ਬਸ ਇੱਕ ਉੱਪਰ ਵਾਲੇ ਦੀ ਜਿਸ ਤਰ੍ਹਾਂ ਮਰਜ਼ੀ ਹੁੰਦੀ ਚੀਜ਼ਾਂ ਦੀ ਘੁਮਾ ਫਿਰਾ ਕੇ ਲਾਇਆ। ਉਹ ਤੁਹਾਨੂੰ ਪਤਾ ਉਸ ਟਾਈਮ ਦੇ ਉੱਤੇ ਸਿਰਫ ਇਹੀ ਹੁੰਦਾ ਸੀ ਕਿ 2 ਹੀ ਪ੍ਰੋਫੈਸ਼ਨ ਹੁੰਦੇ ਸੀ, ਜਾਂ ਡਾਕਟਰ ਤੇ ਜਾਂ ਇੰਜੀਨੀਅਰ ਜੀ। ਤਾਂ ਉਹ ਫਾਦਰ ਨੂੰ ਕਿਸੇ ਨੇ ਕਹਿ ਦਿੱਤਾ ਜੀ ਕਿ ਠੀਕ ਹੈ ਮੁੰਡੇ ਨੂੰ ਨਾ ਡਾਕਟਰ ਬਣਾ ਦੇ, ਅਤੇ ਉਹ ਮੈਂ ਬਾਇਓਲੋਜੀ ਰੱਖ ਲਈ। ਪਰ ਸਮਹਾਉ ਮੈਂ ਨਹੀਂ ਬਣ ਸਕਿਆ ਡਾਕਟਰ। ਉਸ ਤੋਂ ਬਾਅਦ ਜਿਹੜੇ 3 ਥੱਲੇ ਪ੍ਰੋਫੈਸ਼ਨ 2-3 ਆਉਂਦੇ ਸੀ, IT, ਫੌਜ ਹੋ ਗਿਆ, ਕਿਸੇ ਨੇ ਅਕਾਊਂਟੈਂਟ ਦਾ ਵੀ ਦੱਸਤਾ, ਮੈਂ ਉਹਨਾਂ ਦੇ ਟੈਸਟ ਦੇ ਦਿੱਤੇ, ਅਕਾਊਂਟੈਂਟ ਦਾ ਪਾਸ ਹੋ ਗਿਆ। ਉਹ ਪਾਸ ਤੇ ਹੋ ਗਿਆ। ਹੁਣ ਉਹ CA ਦੀ ਸਟੱਡੀ ਦਾ ਸਟਰਕਚਰ ਇਸ ਤਰ੍ਹਾਂ ਕਿ 2 ਸਾਲ ਤੁਸੀਂ ਪਹਿਲੇ ਆਪ ਪੜ੍ਹਾਈ ਕਰਨੀ ਹੈ, ਫਿਰ ਅਗਲੇ 4 ਜਾਂ 5 ਸਾਲ ਤੁਸੀਂ ਟ੍ਰੇਨਿੰਗ ਪਲੱਸ ਪੜ੍ਹਾਈ ਕਰਨੀ। ਉਹ ਪਹਿਲੇ ਜਿਹੜੇ ਪੜ੍ਹਾਈ ਦੇ ਸੀ ਉੱਤੇ ਮੈਂ ਬਹੁਤ ਸਟਰਗਲ ਕੀਤਾ, ਮੈਨੂੰ ਸਮਝਣਾ ਹੈ ਡੈਬਿਟ ਕੀ ਹੈ, ਕ੍ਰੈਡਿਟ ਕੀ ਹੈ, ਡੈਬਿਟ ਨੂੰ ਡੈਬਿਟ ਕਿਉਂ ਕਹਿੰਦੇ ਨੇ, ਕ੍ਰੈਡਿਟ ਨੂੰ ਕ੍ਰੈਡਿਟ ਕਿਉਂ ਕਹਿੰਦੇ ਨੇ, ਬੇਸਿਕਸ ਮੈਂ ਸਟਰਗਲ ਬਹੁਤ ਕੀਤਾ। ਬਟ ਵਨਸ ਆਈ ਰੀਚ ਇਨਟੂ ਪ੍ਰੈਕਟੀਕਲ ਡਿਲੋਇਟ ਨਾਲ ਫਿਰ ਜਦੋਂ ਮੈਂ ਕੰਮ ਕੀਤਾ, ਉਦੋਂ ਫਿਰ ਮੈਨੂੰ ਸਮਝ ਆਈ ਕਿ ਯਾਰ ਇਹ ਰੀਅਲ ਪ੍ਰੋਫੈਸ਼ਨ ਹੈ, ਇਹ ਰੀਅਲ ਇਹਦੇ ਇਨਵਾਇਰਮੈਂਟ ਰੀਅਲ ਚੀਜ਼ਾਂ ਨਾਲ ਡੀਲ ਕਰਦਾ। ਫਿਰ ਤੁਸੀਂ ਉਸ ਏਜ ਲੈਵਲ 'ਤੇ ਜਦੋਂ ਜਾ ਕੇ CEO ਡਾਇਰੈਕਟਰਸ ਦੇ ਨਾਲ ਜਾ ਕੇ ਬਹਿੰਦੇ ਹੋ, ਉਹਨਾਂ ਦੇ ਬਿਜ਼ਨਸ ਦੀ ਪ੍ਰੋਬਲਮ ਡਿਸਕਸ ਕਰਦੇ ਹੋ, ਆਪਣੇ ਪੁਆਇੰਟਸ ਮਨਵਾਉਂਦੇ ਹੋ, ਉਹਨੇ ਫਿਰ ਬਹੁਤ ਜ਼ਿਆਦਾ ਇੰਟਰਸਟ ਮੇਰੇ ਵਿੱਚ ਫਿਰ ਡਿਵੈਲਪ ਕੀਤਾ। ਅਤੇ ਫਿਰ ਮੈਂ ਉਸ ਤੋਂ ਬਾਅਦ ਚੱਲ ਸੋ ਇੱਥੇ ਤੱਕ। ਨਹੀਂ, ਨਾਲੇ ਗੱਲ ਇਹ ਹੈ, ਹੁਣ ਮੈਂ ਵੀ ਦੇਖੋ ਜੀ ਕੀਤੀ 12ਵੀਂ ਮੈਂ ਵੀ ਕਮਰਸ 'ਚ ਹੀ ਹੈ। ਸਹੀ। ਹਾਂ, ਬਣਨ ਤਾਂ ਮੈਂ ਵੀ ਅਕਾਊਂਟੈਂਟ ਹੀ ਆਇਆ ਸੀਗਾ। ਸਹੀ। ਅੱਗੇ ਨਾ ਮੇਰੇ ਫਾਦਰ ਸਾਹਿਬ ਵੇਖਦੇ ਹੁੰਦੇ ਪੋਡਕਾਸਟ, ਕਹਿੰਦੇ ਆਪਣੀ ਬੇਇੱਜ਼ਤੀ ਆਪ ਹੀ ਕਰਨਾ। ਆਇਆ ਮੈਂ ਵੀ ਅਕਾਊਂਟੈਂਟ ਬਣਨੀ ਸੀਗਾ। ਪਰ ਗੱਲ ਇਹ ਹੈ ਕਿ ਇਹ ਜਿਹੜਾ ਪ੍ਰੋਫੈਸ਼ਨ ਹੈ ਨਾ ਭਾਜੀ, ਇਹ ਬਹੁਤ ਜ਼ਿਆਦਾ ਸੀਰੀਅਸ ਅਤੇ ਇੱਕ ਬੜਾ ਇੰਪੋਰਟੈਂਟ ਪ੍ਰੋਫੈਸ਼ਨ ਹੈ। ਐਗਜ਼ੈਕਟਲੀ, ਯੈਸ। ਤੁਹਾਨੂੰ ਕੰਟੀਨਿਊਸਲੀ ਆਪਣੇ ਆਪ ਨੂੰ ਅਪਡੇਟ ਰੱਖਣਾ ਪੈਂਦਾ। ਪ੍ਰੋਫੈਸ਼ਨ ਅਲਾਈਵ ਵੀ ਇਸੇ ਲਈ ਹੈ ਅਕਾਊਂਟਿੰਗ ਦਾ, ਕਿ ਆਪਣੇ ਆਪ ਨੂੰ ਅਪਡੇਟ ਕਰਦਾ, ਕੰਟੀਨਿਊਸਲੀ ਅਪਡੇਟ ਕਰਦਾ, ਕੰਟੀਨਿਊਸਲੀ
ਕਾਊਂਟਿੰਗ ਸਟੈਂਡਰਡਸ, ਆਡਿਟਿੰਗ ਸਟੈਂਡਰਡਸ, ਟੈਕਸ ਲਾਜ਼ ਅਪਡੇਟ ਹੋ ਰਹੇ ਨੇ ਐਵਰੀ ਡੇ ਤਾਂ ਕਿ ਉਹ ਰੀਅਲ ਬਿਜ਼ਨਸ ਸਿਨੈਰੀਓਜ਼ ਨੂੰ ਕਵਰ ਕਰਦੇ ਜੀ। ਲਾਈਕ ਜਿੱਦਾਂ ਤੁਸੀਂ ਪਹਿਲਾਂ ਵੀ ਕਿਹਾ ਕਿ ਇੱਕ ਨਾਰਮਲ ਬੰਦਾ ਜਦੋਂ ਕੋਈ ਐਕਸਪੈਂਸ ਕਰਦਾ ਆ, ਰਾਈਟ, ਹੁਣ ਉਹ ਨਾਰਮਲ ਟ੍ਰਾਂਜੈਕਸ਼ਨਸ ਕਰਦਾ ਹੈ, ਉਹ ਰॉ ਡਾਟਾ ਆ ਜਿਹੜਾ ਤੁਹਾਡੇ ਕੋਲ ਨਾ, ਤੁਹਾਨੂੰ ਪਤਾ ਆ ਕਿ ਅੱਛਾ ਇਹਨੂੰ ਤੁਸੀਂ ਇੱਧਰ ਪਾ ਸਕਦੇ ਹੋ, ਐਗਜ਼ੈਕਟਲੀ, ਰਾਈਟ, ਇਹਦੇ ਨਾਲ ਤੁਸੀਂ ਇਹ ਕਰ ਸਕਦੇ ਹੋ। ਨਾਰਮਲ ਬੰਦੇ ਨੂੰ ਕੀ ਪਤਾ? ਹੁਣ ਜਿਵੇਂ ਤੁਸੀਂ ਟਰਮਸ ਕੱਢੀਆਂ, ਡੈਬਿਟ ਕ੍ਰੈਡਿਟ ਕੱਢਿਆ, ਬੈਲੈਂਸ ਸ਼ੀਟ ਕੱਢ ਲਓ, ਪ੍ਰੋਫਿਟ ਐਂਡ ਲਾਸ ਕੱਢ ਲਓ, ਪੈਟੀ ਕੈਸ਼ ਕੱਢ ਲਓ, ਹੁਣ ਆਮ ਜਨਤਾ ਨੂੰ ਇਹ ਕਿੱਥੇ ਪਤਾ ਆ? ਐਗਜ਼ੈਕਟਲੀ। ਸੋ ਉੱਥੇ ਤੁਹਾਡੀ ਪ੍ਰੋਫੈਸ਼ਨਲ ਹੈਲਪ ਕਰਦਾ ਤਾਂ ਕਿ ਉਹ ਇਨਫੋਰਮੇਸ਼ਨ ਬਾਅਦ 'ਚ ਤੁਸੀਂ ਆਪਣੇ ਡਿਸੀਜਨ ਲੈਣ ਵਾਸਤੇ ਯੂਜ਼ ਕਰ ਸਕੋ। ਜੀ। ਚਲੋ ਬਹੁਤ ਵਧੀਆ। ਆਪਣੇ ਜਦੋਂ ਮੈਂ ਤੁਹਾਨੂੰ ਥੋੜਾ ਪਿੱਛੇ ਵਾਪਸ ਲੈ ਕੇ ਜਾਣਾ ਹੈ ਪਿੰਡ ਵਾਲੇ ਪਾਸੇ, ਜੀ। ਤੁਹਾਡੇ ਫਾਦਰ ਸਾਹਿਬ ਓਬਵੀਅਸਲੀ 에ਅਰ ਫੋਰਸ ਦੇ ਵਿੱਚ, ਮਾਤਾ ਜੀ ਟੀਚਰ ਜੀ। ਹੁਣ ਜਦੋਂ ਅੱਜ ਤੁਹਾਡੇ ਵੱਲ ਵੇਖਦੇ, ਪੜ੍ਹੇ ਲਿਖੇ ਆ ਉਹ, ਰਾਈਟ, ਅੱਜ ਤੁਹਾਡੇ ਵੱਲ ਵੇਖਦੇ, ਉਹ ਖੁਸ਼ ਤਾਂ ਹੁੰਦੇ ਹੋਣੇ ਕਿ ਸਾਡਾ। ਹਾਂਜੀ, ਡੈਫੀਨੇਟਲੀ। ਜਿਹੜਾ ਉਹਨਾਂ ਨੇ ਹਾਰਡ ਵਰਕ ਕੀਤਾ, ਮੈਂ ਵਾਲਿਸ ਫਾਦਰ ਜੀ ਦਾ ਦੱਸਿਆ ਕਿ ਉਹ ਤੇ ਜਲਦੀ ਚਲੇ ਗਏ ਵੈਸੇ ਤੇ, ਆਈ ਵਾਸ ਵੈਰੀ ਯੰਗ ਉਸ ਟਾਈਮ ਤੇ ਲੇਕਿਨ ਯੈਸ, ਜਿਹੜੀ ਮਦਰ ਨੇ ਉਹ ਜਦੋਂ ਦੇਖਦੇ ਨੇ, ਗੱਲ ਕਰਦੇ ਨੇ, ਆਫ ਕੋਰਸ ਉਹਨਾਂ ਨੇ ਜਿਹੜੀ ਇੱਕ ਡਿਸਿਪਲਿਨ ਦੇ ਨਾਲ ਹਾਰਡ ਵਰਕ ਕੀਤੀ ਓਵਰ ਦ ਈਅਰਸ, ਜੀ, ਤੇ ਉਹ ਕੁੱਟਮਾਰ ਜਿਹੜੀ ਉਹ ਕੰਮ ਆ ਗਈ ਜੋ ਥੋੜਾ ਬਹੁਤ ਹੈ, ਬਸ ਉਹਨਾਂ ਦੀ ਵਜ੍ਹਾ ਨਹੀਂ, ਥੋੜਾ ਜਿਹਾ। ਨਹੀਂ, ਮਾਪਿਓ ਦੇਖੋ ਜੀ, ਅੱਜ ਕੱਲ੍ਹ ਤਾਂ ਕਲਚਰ ਬੜਾ ਬਦਲ ਗਿਆ, ਰਾਈਟ। ਪਹਿਲਾਂ ਤਾਂ ਛਿੱਤਰ ਪੈਂਦੇ ਹੀ ਹੁੰਦੇ ਸੀਗੇ, ਬਿਲਕੁਲ, ਹਨਾ। ਜਦੋਂ ਛਿੱਤਰ ਪੈਂਦੇ ਨਹੀਂ ਸੀ, ਪਤਾ ਨਹੀਂ ਲੱਗਦਾ ਕਿ ਸਾਡਾ ਮਾਂ ਪਿਓ ਵੀ ਹੈਗਾ ਤੇ ਜਵਾਕ ਵੀ ਹੈਗੇ, ਬਿਲਕੁਲ। ਹਰੇਕ ਘਰ ਚ ਚੀਕਾਂ ਦੀ ਆਵਾਜ਼ ਨਹੀਂ ਸੀ ਆਉਂਦੀ, ਉਹਨੇ ਪਤਾ ਨਹੀਂ ਲੱਗਦਾ ਅੱਛਾ ਤੇਰੇ ਘਰ ਵੀ ਜਵਾਕ ਹੈ, ਚੀਕਾਂ ਦਾ ਪਤਾ ਲੱਗਦਾ ਸੀਗਾ। ਨੋ, ਦੈਟਸ ਵੈਰੀ ਗੁੱਡ ਭਾਈ। ਤੁਸੀਂ ਮਾਈਗ੍ਰੈਂਟ ਹੋ, ਮੈਂ ਮਾਈਗ੍ਰੈਂਟ, ਰਾਈਟ। ਐਜ਼ ਅ ਅਕਾਊਂਟੈਂਟ ਜੋ ਤੁਸੀਂ ਅੱਜ ਵੇਖਦੇ ਹੋ, ਤੁਹਾਡੇ ਕੋਲ ਬੜੇ ਬੰਦੇ ਉੱਧਰ ਦੇ ਆਪਣੇ ਮੁਲਕਾਂ ਦੇ ਵੀ ਆਉਂਦੇ ਹੋਣੇ, ਸਾਊਥ ਏਸ਼ੀਅਨਸ ਬੰਦੇ ਆਉਂਦੇ ਹੋਣੇ, ਬਿਲਕੁਲ। ਕੀ ਤੁਸੀਂ ਵੇਖਦੇ ਹੋ ਤਕਰੀਬਨ ਉਹਨਾਂ ਦੇ ਵਿੱਚ ਕਿਹੜੀਆਂ ਇਸ਼ੂਜ਼ ਨੇ ਜਾਂ ਜਿਹੜੀ ਪ੍ਰੋਬਲਮਸ ਨੇ, ਜਿਹੜੀ ਮਿਸਟੇਕਸ ਨੇ ਉਹ ਕਰਦੇ ਨੇ ਜਿਹੜੀਆਂ? ਅੱਛਾ, ਬਿਫੋਰ ਗੋਇੰਗ ਇਟ ਸਪੈਸੀਫਿਕਲੀ ਇਨਟੂ ਟੈਕਸ ਜਾਂ ਅਕਾਊਂਟਿੰਗ, ਇੱਕ ਦੋ ਛੋਟੀਆਂ ਨਾਨ ਫਾਈਨੈਂਸ਼ੀਅਲ ਚੀਜ਼ਾਂ ਕਿ ਉਹ ਮੈਂ ਵੀ ਕਰਦਾ ਰਿਹਾ ਐਜ਼ ਅ ਮਾਈਗ੍ਰੈਂਟ, ਔਰ ਨੇਚਰਲ ਹੈ ਜੀ। ਯਾਨੀ ਪਿੱਛੇ ਦੀ ਚੀਜ਼ ਨਾਲ ਕੰਪੇਅਰ ਕਰਨਾ, ਆ ਗਏ ਆ ਨਾ, ਤੇ ਹੁਣ ਉੱਥੇ ਤੇ ਇਸ ਤਰ੍ਹਾਂ ਹੁੰਦਾ ਸੀ, ਮਾਰਕੀਟ 'ਚ ਗਏ ਆ, ਡਾਲਰ ਨੂੰ ਪਹਿਲੇ ਹੋਮ ਕਰੰਸੀ 'ਚ, ਰੁਪੀਜ਼ 'ਚ ਕਨਵਰਟ ਕਰਨਾ, ਸੋਚਣਾ, ਉਹ ਅਗਰ ਥੋੜ੍ਹਾ ਜਿਹਾ ਆਪਣੇ ਆਪ ਨੂੰ, ਆਪਣੇ ਮਾਈਂਡ ਨੂੰ ਟ੍ਰੇਨ ਕਰ ਲੈਣਾ, ਜਿਸ ਤਰ੍ਹਾਂ ਅਸੀਂ ਟ੍ਰੇਨ ਕੀਤਾ ਓਵਰ ਦਾ ਪੀਰੀਅਡ, ਤੇ ਉਹਨਾਂ ਦੀ ਲਾਈਫ ਥੋੜ੍ਹੀ ਈਜ਼ੀ ਹੋ ਜਾਏਗੀ। ਸੋਚੋ ਇੱਥੇ ਦੇ ਰੂਲ ਦੇ ਹਿਸਾਬ ਨਾਲ, ਇੱਥੇ ਦੇ ਕਾਨੂੰਨ ਦੇ ਹਿਸਾਬ ਨਾਲ, ਇੱਥੇ ਦੇ ਹਿਸਾਬ ਨਾਲ ਇਨਕਮ ਨੂੰ ਸਮਝੋ, ਇੱਥੇ ਦੇ ਹਿਸਾਬ ਨਾਲ ਐਕਸਪੈਂਸਿਸ ਨੂੰ ਸਮਝੋ, ਔਰ ਆਪਣੇ ਆਪ ਨੂੰ ਉਹਦੇ 'ਚ ਹੀ ਮੈਨੇਜ ਕਰੋ। ਦੂਸਰੀ ਛੋਟੀ ਜਿਹੀ ਚੀਜ਼, ਉਹ ਵੀ ਨਾਨ ਫਾਈਨੈਂਸ਼ੀਅਲ ਹੈ। ਨਵਾਂ ਬੰਦਾ ਆਉਂਦਾ ਨਾ, ਤੇ ਉਹ ਓਬਵੀਅਸਲੀ ਟਰਾਈ ਕਰਦਾ ਹੈ ਕਿ ਉਹ ਐਸੀਆਂ ਚੀਜ਼ਾਂ ਲੈ ਲਵੇ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਨਾਨ ਪ੍ਰੋਡਕਟਿਵ ਐਸੈਟ, ਗੱਡੀਆਂ ਲੈ ਲਈਆਂ, ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਲਈਆਂ ਬਿਫੋਰ ਬਿਲਡਿੰਗ ਕੋਈ ਸੇਵਿੰਗ। ਤੇ ਉਹ ਕੀ ਹੈ, ਉਹਨਾਂ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਐਸੈਟ ਨੇ ਜਿਨ੍ਹਾਂ ਦੀ ਓਵਰ ਦੀ ਲਾਈਫ ਵੈਲਿਊ ਘਟਦੀ ਜਾ ਰਹੀ ਹੈ, ਤੇ ਤੁਸੀਂ ਲੋਨ ਪੇ ਕਰੀ ਜਾ ਰਹੇ ਹੋ, ਉਨੀ ਪ੍ਰਾਈਸ ਪੇ ਕਰੀ ਜਾ ਰਹੇ। ਤੇ ਆਪਣੇ ਆਪ ਨੂੰ ਸਟਾਰਟ ਦੇ ਵਿੱਚ ਥੋੜ੍ਹਾ ਸੇਵ ਕਰੋ, ਫਿਰ ਉਸ ਤੋਂ ਬਾਅਦ ਇਹਨਾਂ ਚੀਜ਼ਾਂ ਲਿਆਓ। ਅੱਛਾ, ਨਾਓ ਹੁਣ ਕਮਿੰਗ ਟੂ ਦ ਸਪੈਸੀਫਿਕ ਕਿ ਕੀ ਹੋਣਾ, ਅਗਰ ਥੋੜ੍ਹਾ 2-3 ਮਿੰਟ ਦਿਓ ਨਾ, ਤਾਂ ਮੈਂ ਟੈਕਸ ਸਿਸਟਮ ਆਸਟ੍ਰੇਲੀਆ ਦਾ ਥੋੜ੍ਹਾ ਸਮਝਾਦਾ, ਉਹਨਾਂ ਨੂੰ ਬਹੁਤ ਈਜ਼ੀ ਹੋ ਜਾਏਗਾ ਕਿ ਟੈਕਸ ਸਿਸਟਮ ਕੀ ਹੈ, ਕੈਲਕੂਲੇਟ ਕਿਵੇਂ ਹੁੰਦਾ, ਪੇ ਕਿਵੇਂ ਕਰਨਾ, ਤੇ ਕਿਹਦੇ ਤੇ ਲੱਗਦਾ, ਉਹਦੀ ਬਹੁਤ ਵੱਡੀ ਕਨਫਿਊਜ਼ਨ ਹੈ। ਉਹ ਅੱਗੇ ਐਂਡ ਤੇ ਆਵਾਂਗੇ, ਠੀਕ। ਆਸਟ੍ਰੇਲੀਆ 'ਚ ਦੋ ਟਾਈਪ ਦੇ ਮੇਨਲੀ, ਜਨਰਲੀ, ਅੱਛਾ, ਜਿਹੜੀ ਵੀ ਹੁਣ ਅਸੀਂ ਗੱਲ ਕਰ ਰਹੇ ਹਾਂ ਨਾ, ਬਰੋਡਲੀ ਜਨਰਲੀ ਗੱਲ ਕਰ ਰਹੇ ਹਾਂ, ਹਰ ਚੀਜ਼ 'ਚ ਕੈਵੀਏਟਸ ਨੇ, ਇਫ ਐਂਡ ਬਟ ਨੇ, ਤੁਹਾਡੇ ਹਰ ਕਿਸੇ ਦੇ ਆਪਣੇ ਸਿਨੈਰੀਓਜ਼ ਹੋ ਸਕਦੇ ਨੇ, ਚੀਜ਼ਾਂ ਹੋ ਸਕਦੀਆਂ, ਉਹਦੇ ਹਿਸਾਬ ਨਾਲ ਅਪਲਾਈ ਹੋਣਗੇ, ਠੀਕ। ਦੋ ਤਰ੍ਹਾਂ ਦੇ ਟੈਕਸ ਨੇ ਆਸਟ੍ਰੇਲੀਆ ਦੇ ਵਿੱਚ, ਇੱਕ ਹੈ ਇਨਕਮ ਟੈਕਸ, ਜਿਹਨੂੰ ਡਾਇਰੈਕਟ ਟੈਕਸ ਵੀ ਕਹਿੰਦੇ ਨੇ, ਇੱਕ ਹੈ GST, ਜਿਹਨੂੰ ਇਨਡਾਇਰੈਕਟ ਟੈਕਸ ਵੀ ਕਹਿੰਦੇ ਨੇ, ਠੀਕ ਹੈ। ਇਨਕਮ ਟੈਕਸ ਲੱਗਦਾ ਹੈ ਤੁਹਾਡੀ ਇਨਕਮ 'ਤੇ, ਜਿਹੜੀ ਤੁਸੀਂ ਕਮਾਈ ਹੈ। ਫੋਰ ਐਗਜ਼ਾਮਪਲ, ਤੁਸੀਂ ਸੈਲਰੀ ਕਮਾਉਂਦੇ ਹੋ, ਬਿਜ਼ਨਸ ਦੀ ਇਨਕਮ ਕਮਾਉਂਦੇ ਹੋ, ਰੈਂਟ ਆਉਂਦਾ ਹੈ, ਡਿਵੀਡੈਂਡ ਆਉਂਦਾ ਹੈ, ਔਰ ਇੱਕ ਹੋਰ ਚੀਜ਼ ਹੈ ਜਿਹਨੂੰ ਕੈਪੀਟਲ ਗੇਨ ਕਹਿੰਦੇ ਨੇ, ਅਗਰ ਤੁਸੀਂ ਆਪਣਾ ਕੋਈ ਪਰਸਨਲ ਐਸੈਟ ਪ੍ਰੋਫਿਟ 'ਤੇ ਸੈੱਲ ਕਰਦੇ ਹੋ, ਉਹਦੇ 'ਤੇ ਵੀ ਇਨਕਮ ਟੈਕਸ ਆ ਜਾਂਦਾ, ਠੀਕ। ਸੋ ਤੁਹਾਡੇ ਆਪਣੇ ਪਰਸਨਲ ਕਾਰ ਔਰ ਪਰਸਨਲ ਕਾਰ 'ਤੇ ਹੈ ਨਹੀਂ, ਉਹਨਾਂ 'ਤੇ ਨਹੀਂ ਹੈ ਟੈਕਸ। ਬਾਕੀ ਜਿਹੜੇ ਵੀ ਪਰਸਨਲ ਐਸੈਟ, ਕ੍ਰਿਪਟੋ ਹੋ ਗਿਆ, ਰੀਅਲ ਸਟੇਟ ਹੋ ਗਿਆ, ਸ਼ੇਅਰਸ ਹੋ ਗਿਆ, ਅਗਰ ਉਹ ਤੁਸੀਂ ਸੈੱਲ ਕਰਦੇ ਹੋ, ਉਹਨਾਂ 'ਤੇ ਵੀ ਇਨਕਮ ਟੈਕਸ ਲੱਗਦਾ। ਹੁਣ ਲੱਗਦਾ ਕਾਹਦੇ 'ਤੇ? ਲੱਗਦਾ ਇਨਕਮ 'ਤੇ। ਇਨਕਮ ਦਾ ਮਤਲਬ ਇਹ ਹੈ, ਜੋ ਮੈਂ ਰਿਸੀਵ ਕੀਤਾ, ਉਹਦੇ 'ਚੋਂ ਅਗਰ ਮੈਂ ਕੋਈ ਖਰਚੇ ਕੀਤੇ ਨੇ ਉਸ ਇਨਕਮ ਨੂੰ ਕਮਾਉਣ ਵਾਸਤੇ, ਉਹ ਕੱਢ ਲੈਣੇ ਨੇ। ਜਿਹੜਾ ਰੈਜ਼ੀਡੂਅਲ ਬਚਿਆ, ਉਹਦੇ 'ਤੇ ਇੱਕ ਰੇਟ ਅਪਲਾਈ ਹੋਣਾ। ਰੇਟ ਦੋ ਤਰ੍ਹਾਂ ਦੇ ਨੇ, ਇੱਕ ਹੈ ਕੰਪਨੀਜ਼ ਦਾ ਰੇਟ, ਜਿਹੜੇ ਛੋਟੀ ਕੰਪਨੀ ਵਾਸਤੇ ਡਿਫਰੈਂਟ ਹੈ, ਵੱਡੀਆਂ ਵਾਸਤੇ 25, 25 ਔਰ 30% ਨੇ। ਇੰਡੀਵਿਜੂਅਲਸ ਦੇ ਰੇਟਸ ਨੇ ਸਲੈਬ ਬੇਸ। ਸਲੈਬ ਦਾ ਮਤਲਬ ਇਹ ਹੈ ਕਿ ਬ੍ਰੈਕਟਸ ਨੇ। ਪਹਿਲਾ 18,000 ਤੁਹਾਡੀ ਇਨਕਮ ਦਾ ਜਿਹੜਾ ਨਾ, ਉਹਦੇ 'ਤੇ ਕੋਈ ਟੈਕਸ ਨਹੀਂ। ਫਿਰ 18 ਤੋਂ 45 ਹੈ, 45 ਤੋਂ 1 35 ਹੈ, 1 35 ਤੋਂ 1 90, ਔਰ ਫਿਰ ਬਿਯੋਂਡ। ਯਾਨੀ ਪਹਿਲੀ ਸਲੈਬ 'ਤੇ ਪਿਛਲੇ ਸਾਲ 16% ਸੀ, ਫਿਰ 30%, 37 ਔਰ 45। ਇਸ ਸਾਲ ਜਿਹੜੀ ਪਹਿਲੀ ਬ੍ਰੈਕਟ ਹੈ, ਉਹ 16 ਤੋਂ 15 ਹੋ ਗਈ, ਠੀਕ ਹੋ ਗਿਆ। ਹੁਣ ਉਹ ਰੇਟ ਤੁਸੀਂ ਅਪਲਾਈ ਕਰ ਦੇਣਾ, ਠੀਕ। ਹੁਣ ਉਹ ਪੇ ਕਿਸ ਤਰ੍ਹਾਂ ਕਰਨਾ ਤੇ ਕਿਹਨੂੰ ਕਰਨਾ?
ਹੁਣ ਆਸਟ੍ਰੇਲੀਆ ਦੇ ਵਿੱਚ ਇੱਕ ਡਿਪਾਰਟਮੈਂਟ ਹੈ, ਆਸਟ੍ਰੇਲੀਅਨ ਟੈਕਸੇਸ਼ਨ ਆਫਿਸ, ਜਿਹੜਾ ਟੈਕਸ ਕਲੈਕਟ ਕਰਦਾ ਹੈ। ਉਸ ਡਿਪਾਰਟਮੈਂਟ ਦੀ ਪੂਰੀ ਕੋਸ਼ਿਸ਼ ਹੈ ਕਿ ਯਾਰ ਮੈਂ ਸਾਲ ਪੂਰਾ ਵੇਟ ਨਾ ਕਰਾਂ, ਮੈਂ ਜਿੰਨੀ ਜਲਦੀ ਹੈ ਟੈਕਸ ਕਲੈਕਟ ਕਰ ਲਵਾਂ ਤਾਂ ਕਿ ਗਵਰਨਮੈਂਟ ਨੂੰ ਪੈਸਾ ਆਉਂਦਾ ਰਹੇ ਉਹਦੇ ਤੋਂ ਰਿਲੇਟਡ। ਸਹੀ। ਉਹ ਕੀ ਕਰਦੇ ਨੇ ਉਹਦੇ ਵਾਸਤੇ, ਫਿਰ ਉਹਨਾਂ ਨੇ ਉਹਨੂੰ ਕਹਿੰਦੇ ਨੇ ਵਿਦਹੋਲਡਿੰਗ ਹੁੰਦੀ ਹੈ। ਵਿਦਹੋਲਡਿੰਗ ਹੁੰਦੀ, ਤੁਸੀਂ ਅਗਰ ਸੈਲਰੀਡ ਹੋ ਕਿਸੇ ਜਗ੍ਹਾ 'ਤੇ ਇੰਪਲੋਈ ਹੋ, ਤੁਹਾਡੀ ਸੈਲਰੀ 'ਚੋਂ ਜਦੋਂ ਤੁਹਾਡੀ ਸੈਲਰੀ ਮਿਲਣੀ ਹੈ ਹਫ਼ਤਾਵਾਰ ਯਾਨੀ ਵੀਕਲੀ, 2 ਵੀਕਲੀ ਜਾਂ ਮੰਥਲੀ, ਐਮਪਲੋਇਰ ਨੇ ਤੁਹਾਡੀ ਸੈਲਰੀ 'ਚੋਂ ਟੈਕਸ ਕੱਟ ਕੇ ਜਮ੍ਹਾਂ ਕਰਾਉਂਦੇ ਰਹਿਣਾ। ਇਸੇ ਤਰ੍ਹਾਂ ਅਗਰ ਤੁਸੀਂ ਬਿਜ਼ਨਸ ਹੋ, ਉਹਨਾਂ ਨੇ ਤੁਹਾਡੇ ਕੋਲ ਐਡਵਾਂਸ ਟੈਕਸ ਕਲੈਕਟ ਕਰਦੇ ਰਹਿਣਾ। ਸਾਲ ਪੂਰਾ ਹੋਏਗਾ, ਜਦੋਂ ਤੁਸੀਂ ਆਪਣੀ ਇਨਕਮ ਕੈਲਕੂਲੇਟ ਕੀਤੀ, ਰੇਟ ਅਪਲਾਈ ਕੀਤਾ, ਇੱਕ ਟੈਕਸ ਨਿਕਲਿਆ ਲੈਟਸ ਸੇ 100, ਉਸ 100 ਚੋਂ ਤੁਸੀਂ ਲੈਟਸ ਸੇ ਪਹਿਲੇ ਹੀ ਜਮ੍ਹਾਂ ਕਰਾ ਚੁੱਕੇ ਹੋ ਥਰੂ ਸੈਲਰੀ ਵਿਦਹੋਲਡਿੰਗ ਜਾਂ ਐਡਵਾਂਸ ਟੈਕਸ 75 ਐਜ਼ ਐਨ ਐਗਜ਼ਾਮਪਲ, ਬਾਕੀ 25 ਤੁਸੀਂ ਆਸਟ੍ਰੇਲੀਅਨ ਟੈਕਸੇਸ਼ਨ ਆਫਿਸ ਨੂੰ ਪੇ ਕਰਨਾ। ਅੱਛਾ, ਜਿਹੜਾ ਹੈ ਇਨਡਾਇਰੈਕਟ ਟੈਕਸ GST, ਉਹ ਤੁਸੀਂ ATO ਨੂੰ ਪੇ ਨਹੀਂ ਕਰਨਾ ਹੁੰਦਾ। ਉਹ ਜਦੋਂ ਵੀ ਤੁਸੀਂ ਕੋਈ ਸ਼ੈ ਲੈਣ ਜਾਂਦੇ ਹੋ ਮਾਰਕੀਟ ਦੇ ਵਿੱਚ, ਉਸ ਸ਼ੈ ਦੀ ਪ੍ਰਾਈਸ ਦੇ ਉੱਤੇ ਚਾਰਜ ਹੁੰਦਾ, ਉਹ ਤੁਹਾਡੇ ਕੋਲ ਉੱਥੇ ਹੀ ਰਿਸੀਵ ਕਰ ਲੈਂਦੇ ਨੇ। ਠੀਕ। GST ਦੇ ਵਿੱਚ ਇੱਕ ਕਨਫਿਊਜ਼ਨ ਹੈ, ਅੱਗੇ ਜਾ ਕੇ ਥੋੜ੍ਹੀ ਜਿਹੀ ਇੱਕ ਉਹ ਰਿਮੂਵ ਕਰਨ ਦੀ ਕੋਸ਼ਿਸ਼ ਕਰਾਂਗੇ, ਇੱਕ ਮੈਕੈਨਿਜ਼ਮ ਡਿਪੈਂਡਿੰਗ ਅਪੋਨ ਯੋਰ ਟਾਈਮ। ਲੇਕਿਨ ਜਨਰਲੀ ਤੁਸੀਂ ਉਹ ATO ਨੂੰ ਪੇ ਨਹੀਂ ਕਰਨਾ। ਉਹ ਤੁਸੀਂ ਜਦੋਂ ਕੋਈ ਸ਼ੈ ਬਾਏ ਕਰਨੀ ਹੈ, ਉਦੋਂ ਤੁਸੀਂ ਉਸ ਸ਼ੈ ਦੇ ਨਾਲ ਪੇ ਕਰ ਦੇਣਾ। ਹਰ ਸ਼ੈ 'ਚ ਹੈ ਐਕਸੈਪਟ ਬੇਸਿਕ ਗਰੋਸਰੀਜ਼, ਜਿਸ ਤਰ੍ਹਾਂ ਅੰਡੇ, ਬ੍ਰੈਡ, ਦੁੱਧ, ਡਾਕਟਰ ਦੀ ਫੀਸ, ਉਹਨਾਂ 'ਤੇ GST ਨਹੀਂ ਹੈ, ਇੱਕ ਚੰਗੀ ਚੀਜ਼ ਹੈ। ਬਾਕੀ ਸਭ ਚੀਜ਼ਾਂ 'ਤੇ GST ਆਲਮੋਸਟ ਹੈ। ਪੈਟਰੋਲ ਲੈਂਦੇ, ਕੋਈ ਵੀ ਚੀਜ਼ ਲੈਂਦੇ। ਠੀਕ। ਅੱਛਾ, ਪੇ ਕਿੰਨੇ ਕਰਨਾ, ਇੱਥੇ ਕਨਫਿਊਜ਼ਨ ਹੈ ਸਾਡੇ ਮਾਈਗ੍ਰੈਂਟਸ ਨੂੰ, ਜਿਹੜੇ ਆਉਣ ਵਾਲੇ ਨੇ, ਜਿਹੜੇ ਨਵੇਂ ਆਏ। ਸ਼ਾਇਦ ਜਿਹੜੇ ਆਲਰੇਡੀ ਹੈ ਨੇ ਉਹਨਾਂ ਨੂੰ ਤਾਂ ਸਮਝ ਹੋਏਗੀ, ਲੇਕਿਨ ਜਿਹੜੀ ਮੈਂ ਡਿਸਕਸ਼ਨ ਨਾਲ ਫੀਲ ਕਰਨਾ, ਜਿਹੜਾ ਨਵਾਂ ਬੰਦਾ ਆ ਰਿਹਾ ਜਾਂ ਆਉਣ ਵਾਲਾ ਹੈ ਜੀ, ਉਹ ਸਮਝਦੇ ਨੇ ਕਿ ਉਹ ਇਹ ਚੀਜ਼ ਨਹੀਂ ਸਮਝਦੇ ਕਿ ਰੈਜ਼ੀਡੈਂਸੀ ਜਿਹੜੀ ਇਮੀਗ੍ਰੇਸ਼ਨ ਦੀ ਹੈ ਉਹ ਡਿਫਰੈਂਟ ਹੈ, ਟੈਕਸ ਦੀ ਰੈਜ਼ੀਡੈਂਸੀ ਡਿਫਰੈਂਟ ਹੈ। ਉਹ ਫੋਰ ਐਗਜ਼ਾਮਪਲ ਉਹ ਬੰਦਾ ਕਹੇਗਾ ਯਾਰ ਉਹ ਮੇਰੇ ਕੋਲ ਤਾਂ ਇਹ ਪਰਮਾਨੈਂਟ ਰੈਜ਼ੀਡੈਂਸੀ ਹੈ ਨਹੀਂ, ਮੈਂ ਤਾਂ ਸਟੂਡੈਂਟ ਵੀਜ਼ੇ 'ਤੇ ਹਾਂ, ਮੇਰੇ ਕੋਲ ਟੈਂਪਰੇਰੀ ਵੀਜ਼ਾ ਹੈ, ਮੇਰੇ 'ਤੇ ਕਾਹਦਾ ਟੈਕਸ। ਨੋ, ਟੈਕਸ ਦੀ ਰੈਜ਼ੀਡੈਂਸੀ ਟੈਕਸ ਲਾਅ ਦੇ ਵਿੱਚ ਡਿਫਾਈਨਡ ਹੈ, ਉਹ ਉਹਦੇ ਹਿਸਾਬ ਨਾਲ ਹੋਣੀ। ਮੋਟਾ 6 ਮਹੀਨੇ ਕੰਟਰੀ ਦੇ ਅੰਦਰ ਹੋ ਜਾਂ ਤੁਹਾਡੀ ਇੰਟੈਂਸ਼ਨ ਹੈ ਕੰਟਰੀ ਦੇ ਅੰਦਰ ਰਹਿਣ ਦੀ, ਅਤੇ ਤੁਸੀਂ ਟੈਕਸ ਰੈਜ਼ੀਡੈਂਟ ਹੋ, ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰਨਾ ਕੰਟਰੀ ਦੇ ਅੰਦਰ। ਰਜਿਸਟਰ ਕਿਸ ਤਰ੍ਹਾਂ ਕਰਨਾ ਹੈ? TFN ਨੰਬਰ, ਟੈਕਸ ਫਾਈਲ ਨੰਬਰ, ATO ਆਸਟ੍ਰੇਲੀਅਨ ਟੈਕਸੇਸ਼ਨ ਆਫਿਸ ਇਸ਼ੂ ਕਰਦਾ, ਇੱਕ ਯੂਨੀਕ ID ਹੈ, ਉਹ ਲੈਣੀ, ਆਪਣੇ ਆਪ ਨੂੰ ਰਜਿਸਟਰ ਕਰਨਾ। ਅਗਰ ਤੁਸੀਂ ਬਿਜ਼ਨਸ ਕਰਨ ਦਾ ਸੋਚ ਰਹੇ ਹੋ ਤਾਂ ਤੁਸੀਂ ABN ਆਸਟ੍ਰੇਲੀਅਨ ਬਿਜ਼ਨਸ ਨੰਬਰ ਵੀ ਲੈਣਾ ਇਨ ਐਡੀਸ਼ਨ ਟੂ TFN। ਔਰ ਅਗਰ ਥੋੜ੍ਹਾ ਜਿਹਾ ਹੋਰ ਐਕਸਟੈਂਸਿਵ ਬਿਜ਼ਨਸ ਹੈ, ਜਦੋਂ ਤੁਸੀਂ ਬੰਦੇ ਵੀ ਹਾਇਰ ਕਰਨੇ ਹੈ, ਜਾਂ ਤੁਸੀਂ ਸੋਚ ਰਹੇ ਹੋ ਕਿ ਤੁਹਾਡੀ ਜਿਹੜੀ ਸੇਲ ਹੈ 75,000 ਤੋਂ ਉੱਪਰ ਹੋ ਜਾਣੀ ਹੈ, ਤੁਸੀਂ GST ਵਾਸਤੇ ਵੀ ਰਜਿਸਟਰ ਕਰਨਾ ਆਪਣੇ ਆਪ ਨੂੰ। ਉਹ ਬੰਦਿਆਂ ਦੀ ਵਿਦਹੋਲਡਿੰਗ ਐਜ਼ ਏ ਕਲੈਕਸ਼ਨ ਏਜੰਟ ਬਣਨਾ ਹੈ, ਕਿਉਂਕਿ ਗਵਰਨਮੈਂਟ ਬਿਜ਼ਨਸਿਸ ਕੋਲੋਂ 2 ਟੈਕਸ ਵੀ ਲੈਂਦੀ ਹੈ ਅਤੇ ਉਹਨਾਂ ਨੂੰ ਐਜ਼ ਏ ਕਲੈਕਸ਼ਨ ਏਜੰਟ ਵੀ ਯੂਜ਼ ਕਰਦੀ ਹੈ। ਓਕੇ। ਐਮਪਲੋਈਜ਼ ਦੀ ਸੈਲਰੀ 'ਚੋਂ ਟੈਕਸ ਡਿਡਕਟ ਕਰਕੇ ਜਮ੍ਹਾਂ ਕਰਾਉਣਾ, ਉਹਦੇ ਵਾਸਤੇ ਵੀ ਤੁਸੀਂ ਆਪਣੇ ਆਪ ਨੂੰ ਰਜਿਸਟਰ ਉਹਦੇ ਨਾਲ ਕਰਾਉਣਾ ਹੈ। ਅੱਛਾ, ਇਸ ਤੋਂ ਇਲਾਵਾ ਉਹਨਾਂ ਨੂੰ ਇਹ ਸਮਝਣ ਦੀ ਜ਼ਰੂਰਤ ਹੈ ਮਾਈਗ੍ਰੈਂਟਸ, ਇਹ ਤਾਂ ਹੋ ਗਿਆ ਨਾ ਟੈਕਸ ਸਿਸਟਮ ਔਰ ਰੈਜ਼ੀਡੈਂਸੀ ਕੀ ਹੈ ਔਰ ਕਿਸ ਤਰ੍ਹਾਂ ਲੱਗਦੀ ਹੈ। ਫਿਰ ਉਹਨਾਂ ਨੂੰ ਇੱਕ ਹੋਰ ਚੀਜ਼ ਜਿਹੜੀ ਥੋੜ੍ਹੀ ਓਬਜ਼ਰਵ ਕਰਨੀ ਹੈ, ਉਹ ਰਿਕਾਰਡ ਕੀਪਿੰਗ। ਆਪਣੇ ਮੁਲਕ ਦੇ ਵਿੱਚ ਜ਼ਿਆਦਾ ਚੀਜ਼ਾਂ ਵਰਬਲੀ ਚੱਲਦੀਆਂ ਨੇ, ਜੋ ਵੀ ਚੀਜ਼ਾਂ, ਇੱਥੇ ਹਰ ਚੀਜ਼ ਦਾ ਤੁਸੀਂ ਰਿਕਾਰਡ ਰੱਖਣਾ। ਜੋ ਤੁਸੀਂ ਡਿਸਕਲੋਜ਼ ਕੀਤਾ ਹੈ, ਜੋ ਤੁਸੀਂ ਆਪਣੀ ਰਿਟਰਨ 'ਚ ਸ਼ੋਅ ਕੀਤਾ ਹੈ, ਉਹਦਾ ਇੱਕ ਤਾਂ ਲੀਗਲੀ ਰਿਕਾਰਡ ਰੱਖਣਾ 5 ਸਾਲ ਜ਼ਰੂਰੀ ਹੈ। ਆਡਿਟ ਹੋ ਸਕਦਾ ਤੁਹਾਡੀ ਚੀਜ਼ਾਂ ਦਾ, ਇਸ ਲਈ ਤੁਹਾਡੇ ਕੋਲ ਰੱਖਣਾ। ਪਲੱਸ ਉਹ ਤੁਹਾਨੂੰ ਵੀ ਪਤਾ ਹੈ ਕਿ ਉਹਦੇ ਨਾਲ ਇੱਕ ਹਿਸਟਰੀ ਬਣਦੀ ਹੈ। ਤੁਸੀਂ ਰੈਂਟਲ ਅਗਰ ਲੈਣ ਜਾਂਦੇ ਹੋ ਮਾਰਕੀਟ 'ਚ, ਉਹ ਹਿਸਟਰੀ ਪੁੱਛਣਗੇ ਤੁਹਾਡੇ ਕੋਲ ਹਿਸਟਰੀ ਹੈ ਨਹੀਂ ਤੇ ਤੁਸੀਂ ਉਹ ਰੈਂਟ 'ਤੇ ਤੁਹਾਨੂੰ ਘਰ ਨਹੀਂ ਮਿਲਦਾ। ਬੈਂਕ 'ਚ ਲੋਨ ਲੈਣ ਜਾਂਦੇ ਹੋ, ਹਿਸਟਰੀ ਮੰਗਦੇ ਨੇ। ਤੁਸੀਂ ਇਮੀਗ੍ਰੇਸ਼ਨ 'ਚ ਜਾਂਦੇ ਹੋ, ਉਹ ਤੁਹਾਡੇ ਕੋਲ ਹਿਸਟਰੀ ਮੰਗਦੇ। ਇਸ ਲਈ ਰਿਕਾਰਡ ਕੀਪਿੰਗ ਦੀ ਇੰਪੋਰਟੈਂਸ ਨੂੰ ਸਮਝੋ, ਹਰ ਚੀਜ਼ ਦਾ ਰਿਕਾਰਡ ਰੱਖੋ ਆਪਣੇ ਕੋਲ। ਤੀਸਰੀ ਚੀਜ਼, ਇੱਕ ਥੋੜ੍ਹੀ ਜਿਹੀ ਕੈਸ਼ ਇਕੋਨਮੀ ਤੋਂ, ਅਸੀਂ ਜਿਹੜੇ ਬੈਕਗਰਾਊਂਡ ਤੋਂ ਆਉਂਦੇ ਹਾਂ, ਕੈਸ਼ 'ਚ ਬੜੀ ਡੀਲਿੰਗ ਹੁੰਦੀ ਹੈ ਉੱਥੇ ਚੀਜ਼ਾਂ ਦੀ ਜੀ। ਇੱਥੇ ਇਕੋਨਮੀ ਦੇ ਵਿੱਚ ਕੈਸ਼ ਇਕੋਨਮੀ ਬਹੁਤ ਘੱਟ ਹੈ, ਹਰ ਚੀਜ਼ ਡਿਜੀਟਲਾਈਜ਼ਡ ਹੈ, ਰਿਪੋਰਟ ਹੁੰਦੀ ਹੈ। ਅਗਰ ਤੁਹਾਨੂੰ ਟੈਂਪਰੇਰੀ ਕੋਈ ਬੰਦਾ ਕਹਿ ਰਿਹਾ ਯਾਰ ਮੇਰੇ ਕੋਲ ਕੰਮ ਕਰ ਲਾ ਕੈਸ਼ ਦੇ ਉੱਤੇ, ਅਤੇ ਤੇਰਾ ਘੱਟ ਟੈਕਸ ਪਏਗਾ ਔਰ ਇਹ ਹੋ ਜਾਏਗਾ, ਅਤੇ ਤੁਹਾਨੂੰ ਸਮਝਣ ਦੀ ਜ਼ਰੂਰਤ ਹੈ ਤੁਸੀਂ ਆਪਣਾ ਨੁਕਸਾਨ ਕਰ ਰਹੇ ਹੋ। ਇੱਕ ਤਾਂ ਤੁਸੀਂ ਕਾਨੂੰਨ ਤੋੜ ਰਹੇ ਹੋ, ਤੁਸੀਂ ਡਿਸਕਲੋਜ਼ ਨਹੀਂ ਕਰ ਰਹੇ ਆਪਣੀ ਇਨਕਮ, ਛੁਪਾ ਰਹੇ ਹੋ, ਨੰਬਰ 1। ਦੂਸਰਾ ਕੰਮ ਇਹ ਕਰ ਰਹੇ ਹੋ, ਜਦੋਂ ਤੁਸੀਂ ਕੈਸ਼ ਚੀਜ਼ ਲੈ ਰਹੇ ਹੋ ਨਾ, ਉਹ ਦੂਸਰਾ ਬੰਦਾ ਆਪਣੀ ਬਹੁਤ ਸਾਰੀਆਂ ਚੀਜ਼ਾਂ ਬਚਾ ਰਿਹਾ ਤੁਹਾਡੇ ਥਰੂ, ਜਿਹੜਾ ਤੁਹਾਡਾ ਨੁਕਸਾਨ ਹੋ ਰਿਹਾ। ਅਗਰ ਇੱਕ ਪ੍ਰੋਪਰਲੀ ਸੈਲਰੀ ਪੇ ਹੁੰਦੀ ਹੈ, ਅਤੇ ਇੰਪਲੋਇਰ ਨੇ ਤੁਹਾਡਾ ਐਂਡ ਆਫ ਸਰਵਿਸ ਇੱਕ ਯਾਨੀ ਰਿਟਾਇਰਮੈਂਟ ਦਾ ਬੈਨੀਫਿਟ ਪੇ ਕਰਨਾ ਹੁੰਦਾ, ਸੁਪਰ ਐਨੂਏਸ਼ਨ ਜਿਹਨੂੰ ਕਹਿੰਦੇ। ਇਨ ਐਡੀਸ਼ਨ ਟੂ ਯੂਰ ਸੈਲਰੀ, ਉਹਨੇ ਤੁਹਾਡੀ ਰਿਟਾਇਰਮੈਂਟ ਵਾਸਤੇ ਹਰ ਸੈਲਰੀ 'ਤੇ ਥੋੜ੍ਹੀ ਅਮਾਊਂਟ ਇੱਕ ਫੰਡ ਦੇ ਵਿੱਚ ਉਹਨੇ ਜਮ੍ਹਾਂ ਕਰਾਉਂਦੇ ਰਹਿਣਾ, ਜਿਹੜੀ ਤੁਸੀਂ ਰਿਟਾਇਰਮੈਂਟ 'ਤੇ ਜਾ ਕੇ ਜਮ੍ਹਾਂ। ਜੇ ਤੁਸੀਂ ਕੈਸ਼ 'ਚ ਕੰਮ ਕਰ ਰਹੇ ਹੋ ਅਤੇ ਤੁਸੀਂ ਆਪਣਾ ਨੁਕਸਾਨ ਉੱਥੇ ਕਰ ਰਹੇ ਹੋ, ਠੀਕ ਫੜੇਗੇ ਤਾਂ ਅਸੀਂ ਆਪਾਂ ਐਗਜ਼ੈਕਟਲੀ। ਫਿਰ ਤੁਹਾਡੀ ਡਾਕੂਮੈਂਟੇਸ਼ਨ ਨਹੀਂ ਬਣ ਰਹੀ ਜੀ, ਤੁਹਾਡੀ ਡਾਕੂਮੈਂਟੇਸ਼ਨ ਜਿਹੜੀ ਤੁਹਾਨੂੰ ਚਾਹੀਦੀ ਉਹ ਨਹੀਂ ਬਣ ਰਹੀ। ਫਿਰ ਤੁਸੀਂ
ਗੋਡ ਫॉर ਜਦੋਂ ਪ੍ਰੋਪਰਲੀ ਇੱਕ EMPLOYE ਬੰਦਾ ਹੁੰਦਾ ਨਾ ਤੇ EMPLOYER ਨੇ ਉਹਦੀ ਇੰਸ਼ੋਰੈਂਸ ਔਨ ਸਾਈਟ ਕਰਾਉਣੀ ਹੁੰਦੀ ਹੈ। ਯੈਸ, ਗੋਡ ਫॉरबिड्स ਕੋਈ ਪ੍ਰੋਬਲਮ ਹੋ ਜਾਂਦੀ ਹੈ, ਕੋਈ ਇੰਜਰੀ ਹੋ ਜਾਂਦੀ ਹੈ, ਤੇ ਤੁਸੀਂ ਕਵਰਡ ਹੋ ਅਗਰ ਤੁਸੀਂ ਪ੍ਰੋਪਰ ਲੀਗਲੀ ਉਹ ਕਰ ਰਹੇ ਹੋ। ਇਹ ਕੇਸਿਸ ਤਾਂ ਬਹੁਤ ਹੋਏ ਆ ਕਿ ਜਦੋਂ ਕੋਈ ਇਦਾਂ ਕੈਸ਼ ਤੇ ਕੰਮ ਕਰਦੇ ਹੁੰਦੇ ਆ ਕੋਈ ਆਪਣੇ ਬੰਦੇ, ਤਾਂ ਕੋਈ ਐਕਸੀਡੈਂਟ ਹੋ ਗਿਆ ਉੱਥੇ ਤੇ ਉਹਨਾਂ ਨੂੰ ਉੱਥੇ ਹੀ ਛੱਡ ਦਿੰਦੇ ਆ ਐਂਡ ਦੇ ਕੈਨਟ ਗੋ ਟੂ ਦ ਹਸਪੀਟਲ। ਉੱਥੇ ਕਹਿ ਨਹੀਂ ਸਕਦੇ ਕਿਸੇ ਕੰਮ ਦੇ ਸਾਡੇ ਸੱਟ ਵੱਜੀ ਹੈ, EMPLOYER ਲਈ ਤਾਂ ਫਾਇਦਾ ਹੀ ਫਾਇਦਾ ਹੈ, ਰਾਈਟ। ਤੇ ਇਸ ਕਰਕੇ ਇਹ ਬੜਾ ਜ਼ਰੂਰੀ ਹੈ ਕੈਸ਼ ਦੇ ਕੰਮ ਤੇ ਬੰਦਾ ਨਾ ਹੀ ਕਰੇ। ਤਾਂ ਹੁਣ ਆਪਾਂ ਤੇ ਗੱਲ ਕੀਤੀ ਮਾਈਗ੍ਰੈਂਟਸ ਦੀ, ਸਟੂਡੈਂਟ ਬਾਰੇ ਵੀ ਕੁਛ ਹੋਣਾ। ਸਟੂਡੈਂਟ ਬਿਲਕੁਲ, ਸਟੂਡੈਂਟ ਆਪਣੇ ਛੋਟੇ ਭਰਾ ਨੇ, ਅਸੀਂ ਵੀ ਉਸ ਫੇਸ 'ਚੋਂ ਗੁਜ਼ਰੇ ਹਾਂ। ਉਹ ਬਹੁਤ ਅੰਡਰ ਪ੍ਰੈਸ਼ਰ ਹੁੰਦੇ ਨੇ ਕਿਉਂਕਿ ਉਹਨਾਂ ਨੇ ਪੜ੍ਹਾਈ ਵੀ ਕਰਨੀ ਹੈ, ਕੰਮ ਵੀ ਕਰਨਾ, ਫੀਸ ਵੀ ਪੂਰੀ ਕਰਨੀ। ਬਹੁਤ ਸਾਰੇ ਐਸੇ ਨੇ ਜਿਨ੍ਹਾਂ ਨੇ ਫੀਸ ਪੂਰੀ ਕਰਕੇ ਪਿੱਛੇ ਘਰ ਪੈਸੇ ਵੀ ਭੇਜਣੇ। ਸੋ ਇਸ ਵਜ੍ਹਾ 'ਤੇ ਉਹਨਾਂ 'ਤੇ ਪ੍ਰੈਸ਼ਰ ਹੁੰਦਾ ਹੈ। ਬਟ ਜਿਹੜੀਆਂ ਚੀਜ਼ਾਂ ਉਹਨਾਂ ਦੀ ਓਬਜ਼ਰਵ ਕੀਤੀਆਂ ਨੇ ਥੋੜ੍ਹੀਆਂ ਬਹੁਤੀਆਂ, ਉਹ ਇਹ ਹੈ ਕਿ ਰਿਟਰਨ ਫਾਈਲ ਨਹੀਂ ਕਰਦੇ। ਆਈ ਡੋਂਟ ਨੋ ਕਿਉਂ। ਹਾਲਾਂਕਿ ਬਹੁਤ ਸਾਰੇ ਸਟੂਡੈਂਟ ਮੈਂ ਐਸੇ ਦੇਖੇ ਨੇ, ਬਹੁਤ ਸਾਰੀ ਰਿਟਰਨਸ ਐਸੀਆਂ ਨੇ ਜ਼ਿਆਦਾਤਰ ਜਿਹਦੇ 'ਚ ਰਿਫੰਡ ਆ ਰਿਹਾ ਹੁੰਦਾ। ਉਹਦੀ ਵਜ੍ਹਾ ਇਹ ਹੈ ਕਿ ਉਹਦੇ ਵਿੱਚ ਇੱਕ ਹੋਰ ਵੀ ਪੁਆਇੰਟ ਹੈ, ਇੱਕ ਟੈਕਸ ਟਿਪ ਵੀ ਹੈ ਉਹਦੇ ਵਿੱਚ, ਕਿ ਸਟੂਡੈਂਟ ਜਨਰਲੀ ਓਵਰਸੀਜ਼ ਹੈਲਥ ਇੰਸ਼ੋਰੈਂਸ ਦੇ ਅੰਡਰ ਕਵਰਡ ਹੁੰਦੇ ਨੇ। ਠੀਕ, ਹੁਣ ਜਿਹੜੇ ਮੈਂ ਪਿੱਛੇ ਪਹਿਲੇ ਸਲੈਬ ਰੇਟਸ ਦੱਸੇ ਨੇ ਨਾ, ਇਨ ਐਡੀਸ਼ਨ ਟੂ ਦੋ ਸਲੈਬ ਰੇਟਸ ਇੱਕ 2% ਟੈਕਸ ਹੋਰ ਵੀ ਲੱਗਦਾ। ਹਰ ਕਿਸੇ ਨੂੰ ਲੱਗਦਾ ਜਿਹਦੇ ਕੋਲ ਮੈਡੀਕੇਅਰ ਕਾਰਡ ਹੈ। ਠੀਕ, ਹੁਣ ਸਟੂਡੈਂਟ ਆਲਰੇਡੀ ਕਵਰਡ ਹੁੰਦਾ ਓਵਰਸੀਜ਼, ਉਹਦੇ ਕੋਲ ਮੈਡੀਕੇਅਰ ਕਾਰਡ ਨਹੀਂ ਹੁੰਦਾ। ਸੋ ਉਹ ਆਪਣਾ ਉਹ 2% ਬਚਾ ਸਕਦੇ ਨੇ। ਉਹਦਾ ਛੋਟਾ ਜਿਹਾ ਤਰੀਕਾ ਹੈ, ਉਹ ਜਾ ਕੇ ਮੈਡੀਕੇਅਰ ਨੂੰ ਅਪਲਾਈ ਕਰਨ, ਮੈਡੀਕੇਅਰ ਉਹਨੂੰ ਕਨਫਰਮ ਕਰ ਦਿੰਦੀ ਉਹਨਾਂ ਦੀ ਇੰਟਾਈਟਲਮੈਂਟ, ਔਰ ਉਹਨੂੰ ਉਹਦੇ ਤੋਂ ਬਚ ਜਾਂਦੇ ਨੇ 2%। ਸੋ ਆਪਣੀ ਆਪਣਾ ਅਗਰ ਤੁਸੀਂ ਬਿਜ਼ਨਸ ਕਰਨਾ, ਆਪਣਾ TFN ਜਿਹੜਾ ਉਹ ਆਪਣੀ ਰਿਟਰਨਸ ਫਾਈਲ ਕਰੋ, ਆਪਣੇ ਆਪ ਨੂੰ ਰਜਿਸਟਰ ਕਰੋ ਟੈਕਸ ਡਿਪਾਰਟਮੈਂਟ ਦੇ ਨਾਲ। ਔਰ ਕੈਸ਼ ਦਾ ਜਿਸ ਤਰ੍ਹਾਂ ਅਸੀਂ ਅੱਗੇ ਡਿਸਕਸ ਕੀਤਾ, ਕੈਸ਼ ਤੋਂ ਬਚੋ, ਚੀਜ਼ਾਂ ਤੋਂ ਬਚੋ। ਔਰ ਫਿਰ ਸਟੂਡੈਂਟ ਦੇ ਵਰਕਿੰਗ ਆਵਰਸ ਦੀ ਰਿਸਟ੍ਰਿਕਸ਼ਨਸ ਹੈ ਉਹਨਾਂ ਦੀ, ਮੇਰਾ ਖਿਆਲ ਹੈ 24 ਆਵਰਸ ਪਰ ਵੀਕ ਜਾਂ 48 ਆਵਰਸ ਪਰ ਫੋਰਟਨਾਈਟ ਉਹਨਾਂ ਦੀ। ਔਰ ਮੈਂ ਦੇਖਿਆ ਕਿ ਉਹ ਟਰਾਈ ਕਰਦੇ ਨੇ ਥੋੜ੍ਹਾ ਜਿਹਾ ਉਹਨੂੰ ਬ੍ਰੇਕ ਕਰਨ ਦੀ। ਇੱਕ ਛੋਟੇ ਜਿਹੇ ਫਾਇਦੇ ਵਾਸਤੇ ਆਪਣਾ ਇੱਡਾ ਵੱਡਾ ਫਿਊਚਰ ਤੁਹਾਡੇ ਅੱਗੇ ਪਿਆ ਹੈ, ਔਰ ਤੁਸੀਂ ਹਰ ਬੰਦੇ ਨੂੰ ਅਪਰਚੁਨਿਟੀ ਨਹੀਂ ਮਿਲ ਰਹੀ ਕਿ ਉਹ ਇੰਟਰਨੈਸ਼ਨਲੀ ਆ ਕੇ ਪੜ੍ਹਾਈ ਕਰੇ, ਸਟੱਡੀ ਕਰੇ। ਤੁਹਾਨੂੰ ਇੱਕ ਅਪਰਚੁਨਿਟੀ ਮਿਲੀ ਹੈ ਇੱਕ ਥੋੜ੍ਹੀ ਜਿਹੀ ਚੀਜ਼ ਵਾਸਤੇ, ਆਪਣੇ ਆਪ ਨੂੰ ਇਸ ਤਰ੍ਹਾਂ ਉਹ ਨਾ ਕਰੋ। ਨਾਲੇ ਭਾਜੀ ਇਹ ਵੀ ਤਾਂ ਹੁੰਦਾ ਹੈ ਨਾ ਕਿ ਆਪਣੇ ਹੁੰਦਾ ਯਾਰ ਕਿਹੜਾ ਅਕਾਊਂਟੈਂਟਾਂ ਦੀ ਫੀਸ ਕਿਹੜਾ ਦਊਗਾ, ਥੋੜੇ ਜਿਹੇ ਪੈਸੇ ਬਚਾਉਣ ਵਾਸਤੇ। ਅੱਛਾ, ਉਹ ਵੀ ਦੱਸ ਦਿਓ ਕਿ ਬੰਦਾ ਉਹਨੂੰ ਕਲੇਮ ਕਰ ਸਕਦਾ ਅਗਲੇ ਸਾਲ ਕਿ ਨਹੀਂ ਕਰ ਸਕਦਾ ਜਿਹੜੀ ਫੀ। ਬਿਲਕੁਲ, ਉਹ ਡਿਡਕਸ਼ਨਸ ਮੈਂ ਤੁਹਾਨੂੰ ਥੋੜ੍ਹਾ ਡਿਟੇਲ ਦੇ ਵਿੱਚ ਵੀ ਦੱਸ ਦਿੰਦਾ, ਲੇਕਿਨ ਇਹ ਹੈ ਕਿ ਯੈਸ ਉਹ ਕਲੇਮ ਕਰ ਸਕਦੇ ਨੇ। ਅੱਛਾ, ਸਟੂਡੈਂਟ ਤੋਂ ਇੱਕ ਹੋਰ ਚੀਜ਼, ਹੁਣ ਜਦੋਂ ਮੈਂ ਤੁਹਾਨੂੰ ਐਕਸਪਲੇਨ ਕੀਤਾ ਕਿ ਪਹਿਲੇ 18,200 ਜਿਹੜਾ ਉਹ ਟੈਕਸ ਫਰੀ ਹੈ। ਹਾਂਜੀ, ਹੁਣ ਸਟੂਡੈਂਟ ਮੋਸਟਲੀ ਪਾਰਟ ਟਾਈਮ ਜੌਬ ਕਰ ਰਹੇ ਨੇ। ਠੀਕ ਹੈ, EMPLOYER 1 ਕੋ ਵੀ ਕਰ ਰਹੇ ਨੇ, 2 ਕੋ ਵੀ ਕਰ ਰਹੇ ਨੇ, 3। ਉਹ ਦੱਸਦੇ ਨਹੀਂ EMPLOYER ਨੂੰ ਕਿ ਯਾਰ ਮੈਂ ਦੂਸਰੀ ਜਗ੍ਹਾ ਵੀ ਕੰਮ ਕਰ ਰਿਹਾ। ਉਹ ਸਿਸਟਮ ਸੈਟਅਪ ਕਿਸ ਤਰ੍ਹਾਂ ਹੁੰਦਾ ਵਿਦ ਹੋਲਡਿੰਗ ਦਾ, EMPLOYER ਜਦੋਂ ਤੁਹਾਡੀ ਸੈਲਰੀ ਪੇ ਕਰਦਾ, ਸਿਸਟਮ 'ਚ ਸੈੱਟ ਕਰਦਾ ਕਿ ਯਾਰ 18,200 ਫਰੀ ਟੈਕਸ ਫਰੀ ਹੈ। EMPLOYER 1 ਨੇ ਕਰਤਾ, 2 ਨੂੰ ਦੱਸਣਾ ਨਹੀਂ, 2 ਕੋ ਵੀ ਕਲੇਮ ਹੋ ਗਈ, 3 ਕੋ ਵੀ ਕਲੇਮ ਹੋ ਗਈ। ਹੁਣ ਹੋਇਆ ਕਿ ਇਨ ਦਾ ਐਂਡ ਉਹ ਪੈਨਿਕ ਹੋ ਜਾਂਦਾ। ਹੋਇਆ ਕਿ ਉਹ ਓਵਰਆਲ ਸਿਸਟਮ ਨੇ ਤੁਹਾਡੀ ਡਿਡਕਸ਼ਨ ਇਸ ਤਰ੍ਹਾਂ ਕੀਤੀ, ਉਹਨੇ ਸਮਝਿਆ ਕਿ 2 EMPLOYER ਹੈ ਨਾ, 18 36,000 ਐਗਜ਼ੈਂਪਟ ਹੋ ਗਿਆ। ਠੀਕ, ਹੁਣ ਜਦੋਂ ਟੈਕਸ ਰਿਟਰਨ ਬਣਾਉਣੀ ਹੈ ਉਦੋਂ ਤੇ ਤੁਸੀਂ ਪੂਰੀ ਇਨਕਮ ਤੇ ਦੇਣਾ, ਇੱਕ ਹੀ ਵਾਰੀ 18,200 ਕਰ ਸਕਦੇ ਹੋ ਨਾ। ਉਹ ਕੀ ਹੁੰਦਾ ਹੈ, ਉਹ ਫਿਰ ਘੱਟ ਡਿਡਕਸ਼ਨ ਹੋਈ ਹੁੰਦੀ ਹੈ। ਇਨ ਦਾ ਐਂਡ ਇੱਕ ਪੈਨਿਕ ਸਿਚੁਏਸ਼ਨ ਆ ਜਾਂਦੀ ਕਿ ਇਹ ਤਾਂ ਮੇਰਾ ਟੈਕਸ ਬਣ ਗਿਆ। ਤਾਂ ਉਸ ਚੀਜ਼ ਨੂੰ ਆਪਣਾ ਅਵੋਇਡ ਕਰਨ ਦੀ, ਅਗਰ ਤੁਸੀਂ ਇੱਕ ਤੋਂ ਜ਼ਿਆਦਾ ਇੰਪਲੋਇਮੈਂਟ ਕਰ ਰਹੇ ਹੋ, ਆਪਣੇ EMPLOYER ਨੂੰ ਦੱਸ ਦਿਓ ਕਿ ਮੈਂ ਇੱਕ ਹੋਰ ਜਗ੍ਹਾ ਵੀ ਕੰਮ ਕਰ ਰਿਹਾ, ਮੈਂ ਉੱਥੇ ਟੈਕਸ ਫਰੀ ਥ੍ਰੈਸ਼ਹੋਲਡ ਕਲੇਮ ਕਰ ਰਿਹਾ। ਔਰ ਇਸ ਤਰ੍ਹਾਂ ਹੀ ਕੁਛ ਸਟੂਡੈਂਟਸ ਨੂੰ ਕਦੀ ਅੱਛਾ, ਕੁਛ ਸਟੂਡੈਂਟ ਸਾਈਡ ਹਾਸਲ ਕਰਦੇ ਨੇ, ਬਹੁਤ ਸਾਰੇ ਸਟੂਡੈਂਟਸ ਕਰ ਰਹੇ ਨੇ ਡਿਲੀਵਰੀ ਸਰਵਿਸਿਜ਼ ਇਹ ਉਹ। ਉਹਨਾਂ ਵਾਸਤੇ ਇਹ ਕਿ ਆਪਣਾ ਅਕਾਊਂਟ, ਬੈਂਕ ਅਕਾਊਂਟ ਜਿਹੜਾ ਸਾਈਡ ਹਾਸਲ ਵਾਲਾ, ਉਹਨੂੰ ਸੈਪਰੇਟ ਕਰ ਲਓ। ਹੋ ਕੀ ਰਿਹਾ, ਜਦੋਂ ਫਿਰ ਆਉਂਦੇ ਨੇ ਸਾਡੇ ਕੋਲ ਜਾਂ ਖੁਦ ਕਰਦੇ ਨੇ, ਫਿਰ ਸਮਝ ਨਹੀਂ ਆਉਂਦੀ ਕਿ ਯਾਰ ਕਿੰਨਾ ਐਕਸਪੈਂਸ ਸੀ, ਕਿੰਨੀ ਇਨਕਮ ਸੀ। ਫਿਰ ਅੰਦਾਜ਼ੇ 'ਤੇ ਚੱਲ ਰਹੀਆਂ ਹੁੰਦੀਆਂ ਚੀਜ਼ਾਂ। ਜਦੋਂ ਅੰਦਾਜ਼ੇ 'ਤੇ ਚੱਲਣਗੀਆਂ ਫਿਰ ਰਿਸਕੀ ਹੋ ਜਾਏਗਾ। ਰਿਸਕ 'ਚ ਆਪਣੇ ਆਪ ਨੂੰ ਪਾਉਣ ਦੀ ਲੋੜ ਹੀ ਕੋਈ ਨਹੀਂ। ਸੈਪਰੇਟ ਆਪਣਾ ਅਕਾਊਂਟ ਰੱਖੋ। ਇਹ ਚੀਜ਼ ਯਾਦ ਰੱਖੋ ਕਿ ਜੇ ਤੁਹਾਡੀ ਇਨਕਮ 75,000 ਤੋਂ ਉੱਤੇ ਚਲੀ ਗਈ ਉਸ ABN ਇਨਕਮ 'ਚੋਂ, ਤਾਂ ਤੁਸੀਂ GST ਵਾਸਤੇ ਰਜਿਸਟਰ ਹੋਣਾ। ਇੱਕ ਐਕਸਟਰਾ ਓਬਲੀਗੇਸ਼ਨ ਤੁਸੀਂ ਕਰਨੀ। ਫਿਰ ਉਹ ਸਟੂਡੈਂਟਸ ਜਿਨ੍ਹਾਂ ਨੇ ਆਪਣੇ ਆਵਰਸ ਪ੍ਰੂਵ ਕਰਨੇ ਹੁੰਦੇ ਨੇ ਕਿਸੇ ਪ੍ਰੋਫੈਸ਼ਨ ਦੇ, ਯਾਨੀ ਉਹ ਜਦੋਂ ਪੜ੍ਹਾਈ ਕਰ ਲੈਂਦੇ ਨੇ, ਫਿਰ ਮੇਰਾ ਹਾਲੇ ਪ੍ਰੈਕਟੀਕਲ ਐਕਸਪੀਰੀਅੰਸ ਵਾਸਤੇ ਉਹਨਾਂ ਨੇ ਸਪੈਸੀਫਿਕ ਜਿਹੜੀ ਪੜ੍ਹਾਈ ਕੀਤੀ ਉਹਦੇ ਤੋਂ ਰਿਲੇਟਿਡ ਉਹਨਾਂ ਨੂੰ ਫਿਰ ਵੀਜ਼ਾ ਮਿਲਦਾ। ਉਹਨਾਂ ਨੇ ਆਵਰਸ ਆਪਣੇ ਪ੍ਰੂਵ, ਪਰ ABN 'ਚ ਬਹੁਤ ਮੁਸ਼ਕਿਲ ਹੁੰਦਾ ਉਹਨਾਂ ਨੂੰ ਪ੍ਰੂਵ ਕਰਨਾ, ਕਿਉਂਕਿ ਉਹ ਰਿਕਾਰਡ ਤੁਸੀਂ ਆਪ ਬਣਾਇਆ ਕੰਪੇਅਰਡ ਵਿਦ ਕਿ ਜਿਹੜੇ ਬੰਦਾ ਜੌਬ ਕਰ ਰਿਹਾ ਹੈ, ਉਹਦੀ ਇੱਕ ਡਾਕੂਮੈਂਟਡ ਚੀਜ਼ ਹੈ, ਰਿਪੋਰਟਡ ਚੀਜ਼ ਹੈ। ਹਰ ਦਫਾ ATO ਨੂੰ ਜਦੋਂ ਵੀ EMPLOYER ਸੈਲਰੀ ਪੇ ਕਰਦਾ, ATO ਨੂੰ ਰਿਪੋਰਟ ਕਰ ਰਿਹਾ ਡੈਜ਼ਿਗਨੇਸ਼ਨ ਦੇ ਨਾਲ, ਆਵਰਸ ਦੇ ਨਾਲ, ਕਿੰਨਾ ਟੈਕਸ ਕੱਟਿਆ, ਇਹ ਸਭ ਚੀਜ਼ਾਂ ਉਹਨਾਂ ਨੂੰ ਰਿਪੋਰਟ ਹੋ ਰਹੀਆਂ।
ਸੋ ਇਹ ਕੁਛ 3-4 ਚੀਜ਼ਾਂ ਅਗਰ ਇਹਨਾਂ ਦਾ ਖਿਆਲ ਰੱਖਣ ਤੇ a lot of ਆਪਣੇ ਸਟੂਡੈਂਟ ਮੁੰਡੇ ਆ ਉਹ ABN ਤੇ ਵੀ ਕੰਮ ਕਰਦੇ ਆ, ABN ਤੇ ਕਰ ਸਕਦੇ ਸਟੂਡੈਂਟ? ਭਾਜੀ ਉਹਦੇ ਵਿੱਚ ਇੱਕ ਚੀਜ਼ ਉਹਨਾਂ ਨੂੰ ਸੋਚਣ ਦੀ ਜ਼ਰੂਰਤ ਹੈ, ਜਿਹੜੀ ਇੱਕ ਇੰਪੋਰਟੈਂਟ ਚੀਜ਼ ਹੈ। ਉਹ ਹੁੰਦਾ ਕੀ ਹੈ, ਲੋਕ ਕੁਛ ਕਹਿ ਸਕਦੇ ਨੇ ਤੁਹਾਨੂੰ ਕਿ ਯਾਰ ਬਜਾਏ ਤੂੰ ਮੇਰੇ ਕੋਲ TFN ਤੇ ਕੰਮ ਕਰਨ ਦੇ ABN ਤੇ ਕਰ ਲੈ, ਕਿਉਂਕਿ ਉਹ ਸੋਚ ਰਹੇ ਹੁੰਦੇ ਵਿਦਹੋਲਡਿੰਗ ਨਹੀਂ ਕਰਨੀ ਪਏਗੀ ਤੇ ਸੁਪਰ ਐਕਸਟਰਾ ਨਹੀਂ ਪੇ ਕਰਨਾ ਪਏਗਾ, ਤੇ ਉਹ ਸਟੂਡੈਂਟ ਨੂੰ ਇਹ ਦਿੰਦੇ ਨੇ ਕਿ ਯਾਰ ਉਹ ਤੇਰੀ ਸੈਲਰੀ ਚੋਂ ਡਿਡਕਟ ਨਹੀਂ ਹੋਏ। ਬਟ ATO ਵੀ ਅੱਜ ਤੇ ਨਹੀਂ ਨਾ ਉਹਨਾਂ ਨੇ ਟੈਕਸ ਲਾ ਬਣਾਇਆ, ਉਹ ਵੀ ਜਾਣਦੇ ਨੇ ਇਹਨਾਂ ਚੀਜ਼ਾਂ। ਸਹੀ ਹੈ। ਉਹਨਾਂ ਨੇ ਕਿਹਾ ਹੈ ਕਿ ਅਗਰ ਇੱਕ ਐਸੀ ਅਰੇਂਜਮੈਂਟ ਹੈ ਜਿਹੜੀ ABN ਤੇ ਹੋ ਰਹੀ ਹੈ ਬਟ ਨੇਚਰ ਉਹਦੀ ਜੌਬ ਵਾਲੀ ਹੈ, ਤੁਸੀਂ ਪਰ ਆਵਰਲੀ ਪੇ ਹੋ ਰਹੇ ਹੋ, ਤੁਸੀਂ ਤੁਹਾਡਾ ਰੋਸਟਰ ਬਣ ਰਿਹਾ ਹੈ, ਤੁਹਾਡਾ ਤਰੀਕਾ ਹਰ ਚੀਜ਼ ਉਹੀ ਹੈ, ਉਹਨਾਂ ਦੇ ਟੂਲ ਇਕਵਿਪਮੈਂਟ ਯੂਜ਼ ਕਰ ਰਹੇ ਹੋ, ਉਹਨੂੰ ਉਹ ਕਹਿੰਦਾ ਇੱਕ ਇਫੈਕਟਿਵਲੀ ਇਹ TFN ਅਰੇਂਜਮੈਂਟ ਹੈ ਔਰ ਉਹਨੂੰ ਨਹੀਂ ਮੰਨਦਾ, ਉਹਨੂੰ ਫੇਕ ਅਰੇਂਜਮੈਂਟ ਮੰਨਦਾ। ਸੋ ਬਜਾਏ ਦੇ ਕਿ ਕੋਈ ਪ੍ਰੋਬਲਮ ਹੋਏ ਇੰਪਲੋਇਰ ਵਾਸਤੇ, ਤੁਹਾਡੇ ਵਾਸਤੇ, ਤੇ ਤੁਸੀਂ ਟਰਾਈ ਕਰੋ ਕਿ ਪ੍ਰੋਪਰਲੀ ਚਲੋ। ਵੈਰੀ ਨਾਈਸ, ਬਹੁਤ ਡਿਟੇਲ ਦੇ ਵਿੱਚ ਸਮਝਾਇਆ। ਗੁੱਡ, ਇੱਦਾਂ ਦਾ ਹੀ ਬੰਦਾ ਚਾਹੀਦਾ ਆਪਾਂ। ਥੈਂਕ ਯੂ ਵੈਰੀ ਮਚ। ਹੁਣ ਆਪਾਂ ਆਉਂਦੇ ਹਾਂ ਜੀ, ਹੁਣ ਟਾਈਮ ਆਫ ਫਾਈਨੈਂਸ਼ੀਅਲ ਈਅਰ ਹੈ, ਐਂਡ ਹੋ ਚੁੱਕੇ ਆ, ਟੈਕਸ ਕਲੇਮਸ ਕਰਦੇ ਪਏ ਆ। ਇੱਕ ਲੋਕਾਂ 'ਚ ਇਹ ਬੜੀ ਚੀਜ਼ ਹੈ ਨਾ ਯਾਰ ਕਿ ਮੈਂ ਆਹ ਵੀ ਕਲੇਮ ਕਰ ਲਾਂ, ਮੈਂ ਇੱਧਰ ਵੀ ਕਲੇਮ ਕਰ ਲਾਂ, ਜੋ ਮਿਲਦਾ ਕਲੇਮ ਮੈਂ ਕਰ ਲਾਂ। ਭਾਜੀ ਉਹਦੇ ਬਾਰੇ ਦੱਸੋ, ਉਹਦੇ 'ਚ ਕਿੰਨਾ ਕੁ ਸੱਚ ਹੈ, ਕੀ ਕੁਛ ਸਾਨੂੰ ਕਲੇਮ ਕਰਨਾ ਚਾਹੀਦਾ ਹੈ, ਜਾਂ ਅਸੀਂ ਜ਼ਿਆਦਾ ਇਹਦੇ ਵਿੱਚ ਕਰ ਦਈਏ ਤੇ ਉਹਦੇ ਨਾਲ ਕੀ ਨੁਕਸਾਨ ਹੈ, ਕਿ ਉਹਦੇ ਬਾਰੇ ਸਾਰਾ ਕੁਝ ਦੱਸੋ ਮੈਨੂੰ। ਠੀਕ। ਤੇ ਭਾਜੀ ਇਹ ਇੱਕ ਐਸਾ ਏਰੀਆ ਜਿਹਦੇ ਵਿੱਚ ਸਾਨੂੰ ਬਹੁਤ ਐਕਸਪੈਕਟੇਸ਼ਨ ਮੈਨੇਜ ਕਰਨੀ ਪੈਂਦੀ। ਉਹ ਲੋਕ ਕਹਿਣਗੇ ਉਹ ਯਾਰ ਫਲਾਣੇ ਨੇ ਇੰਨਾ ਕਲੇਮ ਕਰ ਲਿਆ, ਮੇਰਾ ਇੰਨਾ ਕਲੇਮ ਕਰ ਲਿਆ, ਉਹਦਾ ਇੰਨਾ ਰਿਫੰਡ ਆ ਗਿਆ, ਮੇਰਾ ਘੱਟ ਰਿਫੰਡ ਆ ਗਿਆ। ਫਿਰ ਉਹ ਐਕਸਪੈਕਟੇਸ਼ਨ ਨੂੰ ਮੈਨੇਜ ਕਰਨਾ ਪੈਂਦਾ, ਥੋੜ੍ਹਾ ਸਮਝਾਉਣਾ ਪੈਂਦਾ। ਫਿਰ ਤੁਸੀਂ ਉਹਨੂੰ ਆਪ ਹੀ ਅਗਰ ਚੀਜ਼ ਨੂੰ ਸਮਝ ਲਓ ਤਾਂ ਈਜ਼ੀ ਹੈ। ਇੱਕ ਚੀਜ਼ ਮੈਂ ਛੋਟੀ ਜਿਹੀ ਤੁਹਾਨੂੰ ਦੱਸਾਂ ਕਿ ਇੰਡੀਆ ਪਾਕਿਸਤਾਨ ਜਿੱਥੋਂ ਅਸੀਂ ਆ ਰਹੇ ਹਾਂ ਨਾ, TFN ਦੀ ਮੈਂ ਗੱਲ ਕਰ ਲਾਂਗਾ, ਸੈਲਰੀ ਦੀ, ਉੱਥੇ ਸੈਲਰੀ ਗ੍ਰੋਸ ਬੇਸਿਸ ਤੇ ਟੈਕਸ ਹੁੰਦੀ ਹੈ, ਉੱਥੇ ਡਿਡਕਸ਼ਨ ਨਹੀਂ ਕਲੇਮ ਕਰ ਸਕਦੇ ਸੈਲਰੀ ਦੇ ਅਗੇਂਸਟ। ਜਿੰਨੀ ਸੈਲਰੀ ਲਈ ਉਹਦਾ ਰੇਟ ਲੱਗਦਾ। ਹੁਣ ਆਸਟ੍ਰੇਲੀਆ, ਇਹਦਾ ਮਤਲਬ ਇੱਕ ਐਡਵਾਂਟੇਜਸ ਚੀਜ਼ ਹੈ ਤੁਹਾਡੇ ਵਾਸਤੇ ਕਿ ਤੁਸੀਂ ਡਿਡਕਸ਼ਨ ਕਲੇਮ ਕਰ ਸਕਦੇ ਹੋ। ਸੋ ਆਸਟ੍ਰੇਲੀਆ 'ਚ ਤੁਸੀਂ TFN ਸੈਲਰੀ ਦੇ ਅਗੇਂਸਟ ਜਿਹੜੇ ਐਕਸਪੈਂਸਿਸ ਸੈਲਰੀ ਨਾਲ ਰਿਲੇਟਿਡ ਨੇ ਉਹਨਾਂ ਦੀ ਡਿਡਕਸ਼ਨ ਕਲੇਮ ਕਰ ਸਕਦੇ। ਅੱਛਾ, ਡਿਡਕਸ਼ਨ ਅਗਰ 1 ਮਿੰਟ ਦਿਓ ਤੇ ਕੁਛ ਲੋਕਾਂ ਦੀ ਕਨਫਿਊਜ਼ਨ ਹੈ, ਮੈਂ ਦੂਰ ਕਰਨਾ ਚਾਹੁੰਦਾ। ਉਹ ਸਮਝਦੇ ਨੇ ਡਿਡਕਸ਼ਨ ਦਾ ਮਤਲਬ ਹੈ ਕਿ ਅਗਰ ਮੈਂ ਉਹ ਕੋਈ ਖਰਚਾ ਕੀਤਾ ਤੇ ਮੈਂ ਆਪਣੀ ਟੈਕਸ ਰਿਟਰਨ 'ਚ ਪਾਤਾ ਤੇ ਉਹ ਪੈਸੇ ATO ਨੂੰ ਮੈਨੂੰ ਦੇ ਦੇਣੇ ਨੇ। ਠੀਕ ਹੈ। ਅੱਛਾ, ਇਹ ਮੈਥਮੈਟੀਕਲ ਚੀਜ਼ ਹੈ, ਮੈਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਐਕਸਪਲੇਨ ਕਰਨਾ ਲੋਕਾਂ ਨੂੰ। ਇਹ ਬੇਸਿਕਲੀ ਡਿਸਕਾਊਂਟ ਹੈ। ਤੁਸੀਂ ਅਗਰ ਇੱਕ ਚੀਜ਼ ਲੈਣ ਜਾਂਦੇ ਹੋ $100 ਦੀ ਹੈ, ਉਹ ਫਿਰ ਡਿਸਕਾਊਂਟ 'ਚ ਚਲੀ ਜਾਂਦੀ ਹੈ ਤੇ ਤੁਹਾਨੂੰ 25% ਡਿਸਕਾਊਂਟ ਹੈ 75 ਦੀ ਮਿਲ ਜਾਂਦੀ। ਸਹੀ ਹੈ। ਇਸੇ ਤਰ੍ਹਾਂ ਤੁਸੀਂ ਅਗਰ ਕੋਈ ਖਰਚਾ ਕਰਦੇ ਹੋ, ਉਹਦੀ ਜਦੋਂ ਤੁਸੀਂ ਉਹਨੂੰ ਕਲੇਮ ਕਰਦੇ ਹੋ, ਉਹਦੀ ਤੁਹਾਨੂੰ ਐਕਚੁਅਲੀ ਡਿਸਕਾਊਂਟ ਮਿਲਦੀ ਤੁਹਾਡੇ ਟੈਕਸ ਰੇਟ 'ਤੇ। ਲੈਟਸ ਸੇ ਤੁਹਾਡਾ ਟੈਕਸ ਰੇਟ 20% ਹੈ ਜਾਂ 25% ਹੈ, 100 ਦਾ ਖਰਚਾ ਕੀਤਾ ਹੈ ਤੇ ਉਹ ਤੁਹਾਨੂੰ ਪਏਗਾ 80 ਦਾ ਅਗਰ ਤੁਹਾਡਾ 20% ਟੈਕਸ ਹੈ, ਜਾਂ 75 ਦਾ ਅਗਰ ਤੁਹਾਡਾ 25% ਟੈਕਸ। ਇਹ ਡਿਡਕਸ਼ਨ ਕਲੇਮ ਕਰਨ ਦਾ ਇਹ ਮਤਲਬ ਹੈ। ਇਹਦਾ ਮਤਲਬ ਨਹੀਂ ATO ਤੁਹਾਨੂੰ ਪੈਸੇ ਵਾਪਸ ਕਰ ਪੈਸੇ। ਹਾਂ, ਇਹ ਕਨਫਿਊਜ਼ਨ ਹੈ ਵਿੱਚ ਈਵਨ ਪ੍ਰੋਫੈਸ਼ਨਲਸ ਦੇ ਨਾਲ ਵੀ ਜਦੋਂ ਡਿਸਕਸ਼ਨ ਹੁੰਦੀ ਹੈ ਦੇ ਥਿੰਕ ਫਰੋਮ ਦਿਸ। ਅੱਛਾ, ਡਿਡਕਸ਼ਨਸ ਕੋਈ ਵੀ ਤੁਸੀਂ ਕਲੇਮ ਕਰਨੀ ਹੈ ਨਾ, ਉਹਦੇ 3 ਲਾਜ਼ਮ ਰੂਲਸ ਨੇ। ਕੋਈ ਵੀ ਕਿਸੇ ਟਾਈਪ ਦੀ, ਕਾਰ ਦੀ ਕਰਨੀ ਹੈ, ਵਰਕ ਫਰੋਮ ਹੋਮ ਦੀ ਕਰਨੀ ਹੈ, ਤੁਸੀਂ ਆਪਣੇ ਫੋਨ ਦੀ ਕਰਨੀ, ਕਿਸੇ ਦੀ ਵੀ ਕਰਨੀ ਹੈ, ਉਹਦੇ 3 ਲਾਜ਼ਮ ਰੂਲ। ਇੱਕ ਤੇ ਤੁਸੀਂ ਆਪਣੀ ਜੇਬ 'ਚੋਂ ਪੇ ਕੀਤਾ ਹੋਵੇ ਪੈਸਾ, ਯਾਨੀ ਇਹ ਨਾ ਹੋਏ ਕਿ ਤੁਸੀਂ ਪੈਸੇ ਆਪਣੀ ਜੇਬ 'ਚੋਂ ਪੇ ਕੀਤੇ, ਬਾਅਦ 'ਚ ਇੰਪਲੋਇਰ ਨੇ ਜਾਂ ਕਿਸੇ ਹੋਰ ਨੇ ਤੁਹਾਨੂੰ ਰੀਇੰਬਰਸ ਕੀਤੇ। ਠੀਕ ਹੈ, ਤੁਹਾਡੀ ਜੇਬ 'ਚੋਂ ਗਿਆ ਹੋਵੇ, ਤੁਹਾਡੇ ਕੋਲ ਉਹਦੀ ਰਸੀਦ ਹੋਣੀ ਚਾਹੀਦੀ। ਠੀਕ। ਅੱਛਾ, ਬੈਂਕ ਸਟੇਟਮੈਂਟ ਵੀ ਰਿਕਮੈਂਡਡ ਨਹੀਂ ਹੈ, ਕਿਉਂਕਿ ਬੈਂਕ ਸਟੇਟਮੈਂਟ ਦੇ ਵਿੱਚ ਸਿਰਫ ਇਹ ਆ ਰਿਹਾ ਹੁੰਦਾ ਕਿ ਕਿਹਨੂੰ ਕਿੰਨੇ ਪੈਸੇ ਕੀਤੇ ਦਿੱਤੇ, ਇਹ ਨਹੀਂ ਆ ਰਿਹਾ ਹੁੰਦਾ ਕਿ ਕੀ ਚੀਜ਼ ਲਈ। ਸੋ ਤੁਹਾਡੇ ਕੋਲ ਰਸੀਟ ਹੋਣੀ ਚਾਹੀਦੀ। ਔਰ ਰਸੀਟ ਦੇ ਵਿੱਚ ਬੜਾ ਫਰਕ ਹੁੰਦਾ ਭਾਜੀ, ਰਾਈਟ? ਇੱਕ ਤਾਂ ਨਾਰਮਲ ਹੁੰਦੀ ਹੈ, ਇੱਕ ਜਿਹੜੀ ਟੈਕਸ ਇਨਵੋਇਸ ਹੁੰਦੀ ਹੈ ਜਿਹਦੇ ਵਿੱਚ ਬਿਲਕੁਲ ਐਗਜ਼ੈਕਟਲੀ ਇੱਕ ਤਾਂ ਰਸੀਟ FPOS ਤੋਂ ਨਿਕਲੀ ਹੋਈ ਹੈ, ਔਰ ਇੱਕ ਇਨਵਾਇਸ ਹੈ ਜਿਹੜੀ ਤੁਹਾਨੂੰ ਪ੍ਰੋਪਰ ਇਨਵਾਇਸ ਦੇ ਵਿੱਚ ਲਿਖਿਆ ਹੁੰਦਾ ਕਿੰਨੀ ਪ੍ਰਾਈਸ ਸੀ, ਕਿੰਨਾ GST ਸੀ, ਕੀ ਤੁਸੀਂ ਪੇ ਕੀਤਾ। ਵਿੱਚ ਕੀ ਲਾਈਕ ਫੋਰ ਐਗਜ਼ਾਮਪਲ ਆਪਾਂ ਕਿਤੇ ਖਾਣਾ ਖਾਣ ਹੀ ਜਾਂਦੇ ਹਾਂ, ਰਾਈਟ? ਐਗਜ਼ੈਕਟਲੀ, ਬਿਲਕੁਲ। ਉੱਪਰ ਬਿੱਲ ਲੈ ਲੈਣਾ ਤੇ ਵਿੱਚ ਪ੍ਰੋਪਰਲੀ ਥੋਰਲੀ ਦੱਸਣਾ ਕਿ ਅੱਜ ਅੱਛਾ ਮਟਨ ਚਿਕਨ ਖਾਦਾ ਹੈ, ਇਹ ਖਾਦਾ ਹੈ, 5 ਨਾਨ ਖਾਦੇ ਨੇ। ਐਗਜ਼ੈਕਟਲੀ, ਉਹ ਵਾਲੀ ਇਨਵਾਇਸ ਜਾਂ ਰਸੀਟ। ਠੀਕ। ਅੱਛਾ, ਤੀਸਰਾ ਵੈਰੀ ਵੈਰੀ ਇੰਪੋਰਟੈਂਟ, ਉਸ ਖਰਚੇ ਦਾ ਤੁਹਾਡੀ ਇਨਕਮ ਨਾਲ ਤਾਲੁਕ ਹੋਣਾ ਚਾਹੀਦਾ। ਮਸਲਨ ਮੈਂ ਅਕਾਊਂਟੈਂਟ ਹਾਂ, ਮੈਂ ਆਪਣੀ ਟੈਕਸ ਰਿਟਰਨ ਬਣਾ ਰਿਹਾ, ਮੈਂ ਟੂਲ ਬਾਕਸ ਲੈ ਲਵਾਂ, ਮੈਂ ਕਹਾਂ ਜੀ ਉਹ ਟੂਲ ਬਾਕਸ ਯੂਜ਼ ਕੀਤਾ। ਨੋ, ਡਾਇਰੈਕਟ ਰਿਲੇਸ਼ਨ ਹੋਣਾ ਚਾਹੀਦਾ। ਉਹ ਪਿਛਲੇ ਸਾਲ ਇੱਕ ਇੰਸਟੀਚਿਊਟ ਨੇ, ਕੁਝ ਥੋੜ੍ਹੀ ਜਿਹੀ ਫਨੀ ਚੀਜ਼ ਹੈ, ਉਹਨਾਂ ਨੇ ਇੱਕ ਸਟੱਡੀ ਰਿਲੀਜ਼ ਕੀਤੀ ਕਿ ਲੋਕਾਂ ਨੇ ਕਿਸ ਕਿਸਮ ਦੀ ਟਰਾਈ ਕੀਤੀ ATO ਨੂੰ ਨਾ ਡਿਡਕਸ਼ਨ ਕਲੇਮ। ਇੱਕ ਬੰਦੇ ਨੇ ਕਿਹਾ ਯਾਰ ਮੈਂ ਦਫ਼ਤਰ 'ਚ ਬੜੀ ਦੇਰ ਬਹਿੰਦਾ ਰਿਹਾ ਸੀ ਤੇ ਮੇਰੇ ਵਾਲ ਵੱਡੇ ਹੋ ਜਾਂਦੇ ਸੀ ਤੇ ਉਹ ਹੇਅਰ ਕੱਟ ਦਾ ਖਰਚਾ ਉਹਨੇ ਪਾਉਣ ਦੀ ਕੋਸ਼ਿਸ਼ ਕੀਤੀ। ਇੱਕ ਨੇ ਕਿਹਾ, ਇੱਕ ਫਾਰਮਰ ਸੀ, ਉਹਨੇ ਪਤਾ ਨਹੀਂ 500 ਜਾਂ 5000 ਰਾਊਂਡ ਗੋਲੀਆਂ ਦੇ ਫਾਇਰ ਕੀਤੇ। ਉਹਨੇ ਕਿਹਾ ਯਾਰ ਉਹ ਰੋਡੈਂਟਸ ਔਰ ਰੈਬਿਟਸ ਜਿਹੜੇ ਨੇ ਉਹ ਮਾਰਨ ਵਾਸਤੇ ਮੈਂ ਯੂਜ਼। ਇੱਕ ਨੇ ਕਿਹਾ ਯਾਰ ਮੇਰੀ ਕਮਰ ਬੜੀ ਦਰਦ ਕਰਦੀ ਸੀ ਲੰਬਾ ਬਹਿ ਕੇ, ਤਾਂ ਪਿਲਾਟਿਸ ਦੀ ਮਸ਼ੀਨ ਮੈਂ ਲਈ ਹੈ
ਸੋ ਆਈ ਮੀਨ ਲੌਜੀਕਲੀ ਦੇ ਡੋਂਟ ਹੈਵ ਐਨੀ ਡਾਇਰੈਕਟ ਰਿਲੇਸ਼ਨ ਟੂ ਯੂਰ ਇਨਕਮ, ਸੋ ਤੁਸੀਂ ਉਹ ਕਲੇਮ ਨਹੀਂ ਕਰ ਸਕਦੇ। ਠੀਕ, ਲੰਚ ਹੋ ਗਿਆ, ਜਿਮ ਮੈਂਬਰਸ਼ਿਪਸ ਹੋ ਗਈ। ਲੰਚ ਤੁਸੀਂ ਇਨਕਮ ਕਮਾ ਰਹੇ ਹੋ ਜਾਂ ਨਹੀਂ ਕਮਾ ਰਹੇ, ਤੁਸੀਂ ਲੰਚ ਤਾਂ ਕਰਨਾ ਹੀ ਹੈ। ਜਿਮ ਮੈਂਬਰਸ਼ਿਪ ਤੁਹਾਡੀ ਪਰਸਨਲ ਹੈ, ਤੁਸੀਂ ਪਰਸਨਲੀ ਜਿਮ 'ਚ ਜਾ ਰਹੇ ਹੋ। ਜਨਰਲੀ ਬ੍ਰੌਡਲੀ ਅਸੀਂ ਡਿਸਕਸ ਕਰ। ਅੱਛਾ, ਡਿਡਕਸ਼ਨਸ ਕਿਸ ਕਿਸਮ ਦੀਆਂ ਨੇ? TFN ਦੀਆਂ ਮੋਟੀਆਂ ਜਿਸ ਤਰ੍ਹਾਂ ਕਾਰ ਟਰੈਵਲ ਹੈ। ਕਾਰ ਟਰੈਵਲ ਦਾ ਮਤਲਬ ਇਹ ਹੈ ਕਿ ਤੁਸੀਂ ਕੰਮ ਵਾਸਤੇ ਟਰੈਵਲ ਕਰਦੇ ਹੋ, ਇਹ ਨਹੀਂ ਕਿ ਘਰੋਂ ਕੰਮ ਵਾਲੀ ਜਗ੍ਹਾ 'ਤੇ ਜਾਣਾ, ਉਹ ਨਹੀਂ, ਉਹ ਪਰਸਨਲ ਕੰਸੀਡਰ ਹੁੰਦਾ। ਉਸ ਤੋਂ ਇਲਾਵਾ ਤੁਸੀਂ ਅਗਰ ਕੰਮ ਵਾਸਤੇ ਜਾਂਦੇ ਹੋ ਤੇ ਤੁਸੀਂ ਕਲੇਮ ਕਰ ਸਕਦੇ ਹੋ। ਉਹਨੂੰ ਤੁਸੀਂ ਐਕਚੁਅਲ ਬੇਸਿਸ 'ਤੇ ਲਾਈਕ ਆਪਣਾ ਫਿਊਲ, ਪੈਟਰੋਲ, ਰਿਪੇਅਰ, ਮੇਨਟੇਨੈਂਸ, ਡੈਪਰੀਸੀਏਸ਼ਨ ਐਕਚੁਅਲ ਵੀ ਕਲੇਮ ਕਰ ਸਕਦੇ ਹੋ। ਤੁਸੀਂ ਉਹਨੂੰ ATO ਦੇ ਰੇਟਸ ਪਰ ਕਿਲੋਮੀਟਰ ਨਾਲ ਵੀ ਕਲੇਮ ਕਰ ਸਕਦੇ। ਜੇ ਤੁਸੀਂ ਐਕਚੁਅਲ ਕਲੇਮ ਕਰਨਾ, ਤੁਹਾਡੇ ਕੋਲ ਇੱਕ ਕਾਪੀ ਲੌਗ ਬੁੱਕ ਹੋਣੀ ਚਾਹੀਦੀ ਹੈ, ਜਿਹੜੀ ਸਟੇਸ਼ਨਰੀ 'ਚੋਂ ਮਿਲ ਜਾਂਦੀ ਹੈ। ਉਹ ਤੁਸੀਂ ਕਮ ਅਜ਼ ਕਮ 3 ਮਹੀਨੇ 12 ਹਫ਼ਤੇ, 3 ਮਹੀਨੇ ਬਣਦੇ ਨੇ, 12 ਹਫ਼ਤੇ ਲਿਖਿਆ ਲਾਅ ਦੇ ਵਿੱਚ, 3 ਮਹੀਨੇ ਬਣਦੇ ਨੇ। ਉਹ ਰੱਖਣਾ ਕਿ ਯਾਰ ਜਿਹੜੀ ਮੈਂ ਟਰੈਵਲਿੰਗ ਕੀਤੀ ਸੀ ਉਹਦੇ ਵਿੱਚੋਂ ਬਿਜ਼ਨਸ ਦੀ ਕਿੰਨੀ ਹੈ, ਮੇਰੀ ਕਿੰਨੀ ਹੈ, ਫਿਰ ਇੱਕ ਰੇਸ਼ੋ ਕੱਢਣੀ ਹੈ ਕਿ ਬਿਜ਼ਨਸ ਦੀ ਇੰਨੀ ਰੇਸ਼ੋ ਸੀ। ਉਹ ਰੇਸ਼ੋ ਨੂੰ ਮਲਟੀਪਲਾਈ ਕਰਨਾ ਐਕਚੁਅਲ ਐਕਸਪੈਂਸ ਨਾਲ, ਉਹ ਤੁਸੀਂ ਕਲੇਮ ਕਰ ਸਕਦੇ। ਫਿਰ ਤੁਹਾਨੂੰ ਘਰੋਂ ਕੰਮ ਕਰਨਾ ਪੈ ਜਾਂਦਾ ਅਗਰ, ਅਤੇ ਉਹ ATO ਕੰਸੀਡਰ ਕਰਦਾ ਕਿ ਤੁਸੀਂ ਜਿਹੜੀ ਬਿਜਲੀ ਪਾਣੀ ਯੂਜ਼ ਕੀ ਜਾਂ ਕਲੀਨਿੰਗ ਜਾਂ ਐਕਸਪੈਂਸਿਸ, ਉਹ ATO ਦਾ ਇੱਕ ਰੇਟ ਹੈ। ਉਸ ਰੇਟ ਦੇ ਉੱਪਰ ਤੁਸੀਂ ਆਵਰਸ ਦਾ ਲੇਕਿਨ ਰਿਕਾਰਡ ਰੱਖਣਾ, ਕਿੰਨੇ ਆਵਰ ਕਿਸ ਵਜ੍ਹਾ ਤੋਂ ਕੀਤੇ, ਉਹ ਤੁਸੀਂ ਕਲੇਮ ਕਰ ਸਕਦੇ ਹੋ। ਫਿਰ ਤੁਸੀਂ ਅਗਰ ਫੋਨ ਜਾਂ ਆਪਣਾ ਇੰਟਰਨੈਟ ਵਗੈਰਾ ਆਫਿਸ ਵਾਸਤੇ ਯੂਜ਼ ਕਰਦੇ ਹੋ, ਮੋਬਾਈਲ ਫੋਨ, ਉਹਦੀ ਇੱਕ ਪਰਸੈਂਟੇਜ ਜਿੰਨੀ ਤੁਸੀਂ ਆਪਣੇ ਕੰਮ ਵਾਸਤੇ ਯੂਜ਼ ਕੀਤੀ ਹੈ, ਉਹ ਕਲੇਮ ਕਰ ਸਕਦੇ ਹੋ। ਤੁਸੀਂ ਆਪਣੀ ਸਬਸਕ੍ਰਿਪਸ਼ਨਸ, ਮੈਂਬਰਸ਼ਿਪ ਸਬਸਕ੍ਰਿਪਸ਼ਨ, ਜਿਸ ਤਰ੍ਹਾਂ CCANZ ਨੂੰ ਜਾਂ ਡਾਕਟਰਸ ਆਪਣੀ ਇੱਕ ਮੈਂਬਰਸ਼ਿਪ ਪੇ ਕਰਦੇ ਨੇ, ਉਹ ਕਲੇਮ ਕਰ ਸਕਦੇ ਨੇ। ਫਿਰ ਅਗਰ ਤੁਸੀਂ ਚੈਰਿਟੀ $2 ਤੋਂ ਜ਼ਿਆਦਾ ਕਿਸੇ ਨੂੰ ਦਿੱਤੀ ਹੈ, ਉਹ ਵੀ ਰਜਿਸਟਰਡ ਇੰਸਟੀਚਿਊਟਸ ਨੂੰ ਤੁਸੀਂ ਉਹ ਕਲੇਮ ਕਰ ਸਕਦੇ ਹੋ। ਫਿਰ ਪੜ੍ਹਾਈ ਅਗਰ ਤੁਸੀਂ ਕੀਤੀ ਹੈ, ਪੜ੍ਹਾਈ ਵੀ ਇਹ ਕਿ ਤੁਸੀਂ ਡਿਊਰਿੰਗ ਦਾ ਈਅਰ ਖਰਚਾ ਕੀਤਾ ਔਰ ਆਪਣੇ ਪ੍ਰੋਫੈਸ਼ਨ ਤੋਂ ਰਿਲੇਟਿਡ, ਅਗਰ ਡਿਫਰੈਂਟ ਪ੍ਰੋਫੈਸ਼ਨ ਚੇਂਜ ਕਰਨ ਵਾਸਤੇ ਕੀਤਾ, ਉਹਨੂੰ ਫਿਰ ਤੁਸੀਂ ਕਲੇਮ ਨਹੀਂ ਕਰ ਸਕਦੇ। ਫਿਰ ਇਸ ਤਰ੍ਹਾਂ ਦੀਆਂ ਚੀਜ਼ਾਂ TFN ਦੀਆਂ ਜਿਹੜੀਆਂ ਤੁਸੀਂ ਕਲੇਮ ਕਰ ਸਕਦੇ ਹੋ। ਤਾਂ ਇਟਸ ਨਾਟ ਵਰਥੀ ਕਿ ਤੁਸੀਂ ਥੋੜ੍ਹਾ ਬਹੁਤ ਰਿਸਕ ਲਓ ਇੰਨੀਆਂ ਛੋਟੀਆਂ ਮੋਟੀਆਂ ਚੀਜ਼ਾਂ ਵਾਸਤੇ। ਨਹੀਂ, ਠੀਕ ਹੈ। ਆਪਾਂ TFN ਦੀ ਥੋੜ੍ਹੀ ਪਹਿਲਾਂ ਗੱਲ ਕੀਤੀ, ABN ਦੀ, ਇਹਨਾਂ 'ਚ ਫਰਕ ਕੀ ਹੁੰਦਾ ਆ? ਕੌਣ ਇਹਦੇ 'ਤੇ ਕੰਮ ਕਰ ਸਕਦਾ ਹੈ? ਅੱਛਾ, ਠੀਕ ਹੈ। TFN ਦਾ ਵੈਸੇ ਤਾਂ ਮਤਲਬ ਹੈ ਟੈਕਸ ਫਾਈਲ ਨੰਬਰ ਜੀ। ABN ਵਾਲੇ ਨੇ ਵੀ TFN ਲੈਣਾ, ਸੈਲਰੀ ਵਾਲੇ ਨੇ ਵੀ TFN। ਬਟ ਜਨਰਲੀ ਇਹਦਾ ਮਤਲਬ ਇਹ ਹੁੰਦਾ ਕਿ ਜਿਹੜਾ ਬੰਦਾ TFN 'ਤੇ ਕੰਮ ਕਰ ਰਿਹਾ, ਉਹ ਸੈਲਰੀਡ ਹੈ, ਉਹ ਇੰਪਲੋਇਡ ਹੈ, ਉਹ ਕਿਸੇ ਬੰਦੇ ਕੋਲ ਇੰਪਲੋਇਡ ਹੈ। ਉਹਦੀ ਸੈਲਰੀ ਦੇ ਰੇਟਸ ਜਿਹੜੇ ਨੇ, ਉਹ ਗੌਰਮੈਂਟ ਨੇ ਹਰ ਸੈਕਟਰ ਦੇ ਮਿਨੀਮਮ ਸੈਲਰੀ ਰੇਟਸ ਡਿਫਾਈਨ ਕੀਤੇ ਹੋਏ ਨੇ ਕਿ ਇਸ ਤੋਂ ਘੱਟ ਨਹੀਂ ਦੇਣਾ, ਫੇਅਰ ਵਰਕਸ ਨੇ। ਫਿਰ ਇੰਪਲੋਇਰ ਜਦੋਂ ਵੀ ਉਹਦੀ ਸੈਲਰੀ ਰਨ ਕਰਦਾ, ਉਹਦੇ 'ਚੋਂ ਟੈਕਸ ਡਿਡਕਟ ਕਰਕੇ ਗੌਰਮੈਂਟ ਨੂੰ ਜਮ੍ਹਾਂ ਕਰਾ ਦਿੰਦਾ, ਜਿਹੜਾ ਇਨ ਦਾ ਐਂਡ ਅਸੀਂ ਅੱਗੇ ਪਹਿਲੇ ਡਿਸਕਸ ਕੀਤਾ ਉਹ ਐਡਜਸਟ ਹੋ ਸਕਦਾ। ਫਿਰ ਔਨ ਟਾਪ ਆਫ ਯੂਰ ਸੈਲਰੀ ਉਹ ਸੁਪਰ ਪੇ ਕਰਦਾ, ਇਹਨੂੰ ਕਹਿੰਦੇ ਨੇ TFN ਇਨਕਮ। ਇਹਦੇ 'ਚ ਟੈਕਸ ਬਿੱਲ ਦਾ ਸਰਪ੍ਰਾਈਜ਼ ਥੋੜ੍ਹਾ ਜਿਹਾ ਘੱਟ ਜਾਂਦਾ। ਸੈਲਰੀ ਡੋ ਇੰਪਲੋਇਡ ਹੋ, ਟੈਕਸ ਪਹਿਲੇ ਕੱਟਿਆ ਗਿਆ, ਇਨ ਦਾ ਐਂਡ ਉਹ ਐਸਾ ਕੋਈ ਵੱਡਾ ਸਰਪ੍ਰਾਈਜ਼। ABN ਦੇ ਕੰਮ ਕਰਨ ਦਾ ਮਤਲਬ ਹੈ ਕਿ ਤੁਸੀਂ ਆਪਣੇ ਬੌਸ ਆਪ ਹੀ ਹੋ, ਤੁਸੀਂ ਆਪ ਕੰਮ ਕਰਦੇ ਹੋ, ਆਪਣੀ ਇਨਵਾਇਸ ਆਪ ਬਣਾਉਂਦੇ ਹੋ, ਆਪਣਾ ਜਿਹੜਾ ਸਾਲ ਦਾ ਟੈਕਸ ਪੇ ਕਰਨਾ ਹੈ ਉਹ ਤੁਸੀਂ ਆਪ ਹੀ ਕਰਨਾ, ਆਪਣੇ ਖਰਚੇ, ਆਪਣਾ ਸੁਪਰ ਤੁਸੀਂ ਆਪ ਹੀ ਬਿਲਡ ਕਰਨਾ ਹੈ, ਆਪਣੀਆਂ ਇਨਵਾਇਸਾਂ ਤੁਸੀਂ ਆਪ ਹੀ ਬਣਾਉਣੀਆਂ ਨੇ। ਫਿਰ ਉਹਦੇ 'ਚ ਥੋੜ੍ਹਾ ਜਿਹਾ ਮਾਈਂਡਫੁਲ ਰਹਿਣਾ ਪੈਂਦਾ ਹੈ। ਯਾਨੀ ਫਸਟ ਈਅਰ ਆਫ ABN ਲੋਕ ਇਹ ਧਿਆਨ ਨਹੀਂ ਕਰਦੇ ਕਿ ਇਸ ਪੈਸੇ 'ਤੇ ਜਿਹੜਾ ਬਚੇਗਾ ਇਹਦੇ 'ਤੇ ਟੈਕਸ ਵੀ ਪੇ ਕਰਨਾ, ਕਿਉਂਕਿ ਉਹ ਸੈਲਰੀ ਵਾਲੇ ਦੇ 'ਤੇ ਕੱਟਿਆ ਜਾ ਰਿਹਾ, ਉਹਨੂੰ ਤਾਂ ਫਰਕ ਨਹੀਂ ਪੈ ਰਿਹਾ, ਤੁਸੀਂ ਕੁਛ ਵੀ ਨਹੀਂ ਪੇ ਕੀਤਾ। ਅਤੇ ਉਹ ਜਦੋਂ ਸਾਲ ਦੇ ਐਂਡ 'ਤੇ ਟੈਕਸ ਰਿਟਰਨ ਦੀ ਵਾਰੀ ਆਉਂਦੀ, ਉਦੋਂ ਅਸੀਂ ਕਹਿੰਦੇ ਉਹ ਇੰਨਾ ਜ਼ਿਆਦਾ ਬਿੱਲ, ਫਿਰ ਉਹਦੇ ਪੇਮੈਂਟ ਪਲਾਨ ਬਣਾਉਂਦੇ ਜੀ। ਉਹ ਕੀ ਹੁੰਦਾ ਹੈ, ਫਿਰ ATO ਕੀ ਕਰਦਾ, ਉਹ ਤੁਹਾਡੀ ਜਦੋਂ ਸਾਲ ਲੰਘ ਗਿਆ, ਉਹ ਪਿਛਲੇ ਸਾਲ ਦੇ ਟੈਕਸ ਦੇ ਬੇਸ 'ਤੇ ਅਗਲੇ ਸਾਲ ਦਾ ਐਡਵਾਂਸ ਟੈਕਸ ਬਣਾ ਕੇ ਉਹ ਵੀ ਤੁਹਾਡੇ ਕੋਲ ਰਿਕਵਰ ਕਰਨਾ, ਫਿਰ ਤੁਹਾਨੂੰ ਡਬਲ ਇੱਕ ਚੀਜ਼ ਆ ਜਾਂਦੀ ਹੈ, ਉਹ ਮੁਸ਼ਕਿਲ ਹੋ ਜਾਂਦੀ। ਸੋ ਇਸ ਲਈ ਉਹ ਚੀਜ਼ 'ਚ ਮਾਈਂਡਫੁਲ ਰਹੋ ਕਿ ਅਗਰ ਮੈਂ ABN 'ਤੇ ਕੰਮ ਕਰ ਰਿਹਾ ਅਤੇ ਉਹਦਾ ਕੀ ਹੈ, ਉਹ TFN 'ਤੇ ਕੰਮ ਕਰ ਰਿਹਾ। ਅੱਛਾ, ਇਹ ਗੱਲਾਂ ਦੇ ਵਿੱਚ ਆਪਾਂ ਜਦੋਂ ਕਰ ਰਹੇ ਹਾਂ ਨਾ, ਇਹ ਬੜਾ ਭੱਬਲ ਭੂਸਾ ਜਿਹਾ ਦਿਖਦਾ ਪਿਆ ਕਿ ਕਿੰਨਾ ਖਲਾਰਾ ਜਿਹਾ। ਹਾਂ, ਪਰ ਇਹ ਨਾਰਮਲ ਬੰਦੇ ਵਾਸਤੇ ਖਲਾਰਾ ਆ, ਪਰ ਜਿਹੜਾ ਬੰਦਾ ਇਹਨੂੰ ਇੱਕ ਵਾਰ ਸਮਝ ਜਾਂਦਾ ਐਗਜ਼ੈਕਟਲੀ ਰਾਈਟ, ਉਹਨੂੰ ਫਿਰ ਲੱਗਦਾ ਆ ਲਾਈਕ ਯੂ ਸੈਡ ਅਰਲੀਅਰ ਕਿ ਹੈ ਨਾ, ਫਿਰ ਥੋੜਾ ਇੰਟਰਸਟ ਪੈ ਗਿਆ ਇਹਦੇ ਕੰਮ ਦੇ ਵਿੱਚ, ਫਿਰ ਤੁਹਾਡਾ ਖੁਦ ਦਾ ਵੀ ਇੰਟਰਸਟ ਪੈ ਜਾਂਦਾ। ਅੱਛਾ ਯਾਰ, ਕਿ ਹਾਂ ਯੂ ਕੈਨ ਐਕਚੁਅਲੀ ਡੂ ਸੋ ਮਚ, ਬਿਲਕੁਲ, and you can actually work on this and that and make more money or stuff like that, whatever the loopholes are, there are obviously. Now small businesses ਭਾਈ, ਉਹਨਾਂ ਬਾਰੇ ਆਪਾਂ ਗੱਲ ਕਰੀਏ। ਹੁਣ ਅੱਜ ਕੋਈ ਸਮਾਲ ਬਿਜ਼ਨਸ ਖੋਲ੍ਹਣਾ ਚਾਹੁੰਦਾ ਹੈ ਜਾਂ ਖੋਲ੍ਹ ਰਿਹਾ, ਉਹਨਾਂ ਦਾ ਫੋਕਸ ਕਿੱਥੇ ਹੋਣਾ ਚਾਹੀਦਾ ਆ? ਕਿਹੜੇ ਚੀਜ਼ਾਂ ਕਰਕੇ ਉਹ ਜਾਂ ਆਪਣੇ ਐਕਸਪੈਂਸਿਸ ਸ਼ੋਅ ਕਰ ਸਕਦੇ ਆ, ਟੈਕਸ ਬਚਾ ਸਕਦੇ ਆ ਜਾਂ ਟੈਕਸ ਜ਼ਿਆਦਾ ਪੇ ਕਰ, ਜਿੱਦਾਂ ਵੀ ਹੈ, ਜੋ ਵੀ ਹੈ, ਉਹਨਾਂ ਦਾ ਫੋਕਸ ਕਿੱਥੇ ਹੋਣਾ ਚਾਹੀਦਾ? ਠੀਕ,
ਭਾਈ ਸਮਾਲ ਬਿਜ਼ਨਸਿਸ, ਤੁਸੀਂ ਇਹ ਸ਼ਾਇਦ ਪਹਿਲੇ ਵੀ ਤੁਹਾਨੂੰ ਪਤਾ ਹੋਵੇ, ਆਸਟ੍ਰੇਲੀਅਨ ਇਕੋਨਮੀ ਦੇ ਟੋਟਲ ਬਿਜ਼ਨਸਿਸ ਦਾ 97% ਸਮਾਲ ਬਿਜ਼ਨਸਿਸ ਨੇ। ਵਾਹ। ਔਰ ਪ੍ਰਾਈਵੇਟ ਸੈਕਟਰ ਦੀ 35% ਤੋਂ ਜ਼ਿਆਦਾ ਇੰਪਲੋਇਮੈਂਟ ਜਨਰੇਟ ਕਰਦੇ ਨੇ, ਏਡੇ ਇੰਪੋਰਟੈਂਟ ਨੇ। ਲੇਕਿਨ ਮਸਲਾ ਜਿਹੜਾ ਉਹਨਾਂ ਨੂੰ ਅਸੀਂ ਅਬਜ਼ਰਵ ਕਰਨੇ ਆ ਉਹ ਹੈ ਕੈਸ਼ ਦੇ ਵਿੱਚ ਜਾ ਕੇ ਉਹ ਟਰੈਪ ਆ ਕੇ ਬਿਜ਼ਨਸ ਉੱਤੇ ਫਸਦਾ। ਪਹਿਲੇ ਤੇ ਉਹਨਾਂ ਨੂੰ ਅਗਰ ਕਿਸੇ ਨੇ ਬਿਜ਼ਨਸ ਸਟਾਰਟ ਕਰਨਾ ਹੈ, ਉਹ ਪਹਿਲੇ ਆਪਣਾ ਸਟਰਕਚਰ ਡਿਸਾਈਡ ਕਰ ਲੈ। ਜਿਸ ਤਰ੍ਹਾਂ ਅਸੀਂ ਸਟਾਰਟ 'ਚ ਕਿਹਾ ਨਾ ਕਿ ਤੁਸੀਂ ਅਗਰ ਟ੍ਰੇਡਿੰਗ ਬਿਜ਼ਨਸ ਹੈ ਜਾਂ ਦੂਸਰਾ ਬਿਜ਼ਨਸ ਹੈ, ਤੁਹਾਨੂੰ ਕਿਹੜਾ ਸਟਰਕਚਰ ਸੂਟ ਕਰਦਾ। ਤੁਸੀਂ ਅਗਰ ਸਰਵਿਸਿਜ਼ ਕਰਨ ਲੱਗੇ, ਤੁਹਾਨੂੰ ਕਿਹੜਾ ਸਟਰਕਚਰ ਸੂਟ ਕਰਦਾ। ਤੁਸੀਂ ਅਗਰ ਪ੍ਰੋਫੈਸ਼ਨਲ ਸਰਵਿਸਿਜ਼ ਹੈ, ਤੁਹਾਨੂੰ ਕਿਹੜਾ ਸਟਰਕਚਰ ਸੂਟ ਕਰਦਾ। ਠੀਕ। ਅੱਛਾ, ਜਦੋਂ ਤੁਸੀਂ ਸਟਰਕਚਰ ਕਰ ਲਿਆ, ਉਸ ਤੋਂ ਬਾਅਦ ਤੁਸੀਂ ਇਹ ਸੋਚ ਮਾਈਂਡ 'ਚ ਰੱਖਣਾ ਹੈ। ਅੱਛਾ, ਉਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਕਨਸੈਪਟ ਕਲੀਅਰ ਕਰਦੇ ਹਾਂ ਸਮਾਲ ਬਿਜ਼ਨਸ, ਉਹਨਾਂ ਨੂੰ ਅੱਗੇ ਆਸਾਨੀ ਹੋਏਗੀ ਆਪਣਾ ਕੈਸ਼ ਮੈਨੇਜਮੈਂਟ ਸੋਚਣ 'ਚ। ਠੀਕ ਹੈ, ਉਹ ਕਨਸੈਪਟ ਹੈ, ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਕਿ ਆਸਟ੍ਰੇਲੀਆ ਦੇ ਵਿੱਚ ਬਿਜ਼ਨਸ ਨੇ ਟੈਕਸ ਵੀ ਪੇ ਕਰਨਾ, ਐਜ਼ ਏ ਕਲੈਕਸ਼ਨ ਏਜੰਟ ਵੀ ਕੰਮ ਕਰਨਾ। ਬਹੁਤ ਸਾਰਾ ਪੈਸਾ ਕੈਸ਼ ਤੁਹਾਡੇ ਕੋਲ ਐਸਾ ਆਇਆ ਜਿਹੜਾ ਤੁਹਾਡਾ ਨਹੀਂ ਹੈ, ਤੁਸੀਂ ਦੂਸਰਿਆਂ ਦਾ ਕੱਟਿਆ, ਆਪਣੇ ਕੋਲ ਰੱਖਿਆ, ਤੁਸੀਂ ਉਹ ਆਪਣੇ ਬਿਜ਼ਨਸ 'ਚ ਇਸਤੇਮਾਲ ਨਹੀਂ ਕਰਨਾ, ਤਾਂ ਹੀ ਪ੍ਰੋਬਲਮ ਆਉਂਦੀ। ਤੁਸੀਂ ਆਪਣੇ ਮਾਈਂਡ ਨੂੰ ਇਸ ਤਰ੍ਹਾਂ ਟ੍ਰੇਨ ਕਰਨਾ, ਉਹ ਤੁਹਾਡਾ ਪੈਸਾ ਨਹੀਂ। ਫੋਰ ਐਗਜ਼ਾਮਪਲ, ਇੰਪਲੋਈਜ਼ ਦੀ ਸੈਲਰੀ 'ਚੋਂ ਕਲੈਕਟ ਕਰਨਾ, ਉਹ ਤੁਹਾਡਾ ਪੈਸਾ ਨਹੀਂ ਹੈ। ਠੀਕ। ਸੁਪਰ ਪੇ ਕਰਨਾ ਹੈ, ਉਹ ਤੁਹਾਡਾ ਪੈਸਾ ਨਹੀਂ ਹੈ ਜੀ, ਸੈਪਰੇਟ ਉਹਨੂੰ ਸੇਵਿੰਗ ਅਕਾਊਂਟ ਦੇ ਵਿੱਚ ਰੱਖੋ। GST ਪੇ ਕਰਨਾ, ਉਹ ਤੁਹਾਡਾ ਪੈਸਾ ਨਹੀਂ ਹੈ। ਅੱਛਾ, GST 'ਚ ਵੀ ਇੱਕ ਬੜੀ ਕਨਫਿਊਜ਼ਨ ਹੈ, ਅਗਰ ਕਹੋ ਤਾਂ ਮੈਂ ਥੋੜਾ ਮੈਕੈਨਿਜ਼ਮ ਉਹਦਾ ਐਕਸਪਲੇਨ ਕਰਨਾ। ਠੀਕ ਹੈ। GST ਬੇਸਿਕਲੀ ਇੱਕ ਵੈਲਿਊ ਐਡਿਡ ਟੈਕਸ ਹੈ, ਔਰ ਬਹੁਤ ਸਾਰੇ ਬਿਜ਼ਨਸ ਸੋਚਦੇ ਨੇ, ਜਿਸ ਤਰ੍ਹਾਂ ਸਾਡੇ ਨਾਲ ਗੱਲ ਕਰਦੇ ਨੇ, ਉਹ ਜੀ ਦੇਖੋ ਅਸੀਂ ਕੁਆਟਰਲੀ ਵੀ ਇੰਨਾ ਟੈਕਸ ਪੇ ਕਰੀ ਜਾ ਰਹੇ ਹਾਂ GST, ਔਰ ਸਾਲ ਜਦੋਂ ਖਤਮ ਹੁੰਦਾ ਉਦੋਂ ਵੀ ਤੁਸੀਂ ਸਾਡਾ ਟੈਕਸ ਬਣਾ ਦਿੰਦੇ ਹੋ। ਉਹ ਉਹਨਾਂ ਨੂੰ ਫਿਰ ਐਕਸਪਲੇਨ ਕਰਨਾ ਪੈਂਦਾ ਹੈ ਕਿ GST ਤੁਹਾਡੀ ਕਾਸਟ ਨਹੀਂ ਹੈ, ਤੁਹਾਡੀ ਜੇਬ 'ਚੋਂ ਨਹੀਂ ਜਾ ਰਿਹਾ। GST ਇੱਕ ਸਪਲਾਈ ਚੇਨ ਦੇ ਵਿੱਚ ਟੈਕਸ ਡਿਪਾਰਟਮੈਂਟ, ਜਿਸ ਤਰ੍ਹਾਂ ਪਹਿਲੇ ਕਿਹਾ, ਉਹਦੀ ਕੋਸ਼ਿਸ਼ ਹੈ ਮੈਂ ਜਿੰਨੀ ਜਲਦੀ ਕਲੈਕਟ ਕਰ ਲਾਂ। ਉਹ ਇਹ ਨਹੀਂ ਸੋਚੇਗਾ ਕਿ ਵੀ ਜੇ ਭਾਜੀ ਚੀਜ਼ ਲੈਣ ਆਏ ਨੇ LD 'ਚ ਜਾਂ ਉੱਧਰ, ਅਤੇ ਫਿਰ ਮੈਂ ਉਹਨਾਂ ਕੋਲ GST ਲਵਾਂ। ਉਹ ਨਾਲ ਦੇ ਨਾਲ ਲੈਣਾ ਚਾਹੁੰਦਾ। ਐਗਜ਼ਾਮਪਲ ਲੈ ਲੈਂਦੇ ਫਰਨੀਚਰ ਦੀ। ਫਰਨੀਚਰ ਦੇ ਵਿੱਚ ਅਜ਼ਿਊਮ ਕਰ ਲੈਂਦੇ ਹਾਂ ਸਪਲਾਈ ਚੇਨ 'ਚ 3 ਬਿਜ਼ਨਸ। ਇੱਕ ਬੰਦਾ ਜਿਹੜਾ ਦਰਖਤ ਕੱਟ ਰਿਹਾ, ਇੱਕ ਜਿਹੜਾ ਜਿਹਦੇ ਕੋਲ ਆ ਰਿਹਾ ਉਹਦੀਆਂ ਉਹ ਫੱਟੀਆਂ ਬਣਾ ਰਿਹਾ, ਚੌਥਾ ਉਹਦਾ ਫਰਨੀਚਰ ਬਣਾ ਰਿਹਾ। ਦਰਖਤ ਵਾਲਾ ਨੇ ਹਿਸਾਬ ਕਿਤਾਬ ਲਾਇਆ ਕਿ ਯਾਰ ਮੈਨੂੰ $100 $80 ਦਾ ਦਰਖਤ ਪੈਂਦਾ ਹੈ, ਸੈਲੀਆਂ ਸੂਲੀਆਂ ਸਾਰੇ ਖਰਚੇ ਪਾ ਕੇ $20 ਮੇਰਾ ਪ੍ਰੋਫਿਟ ਹੈ, ਇਹ ਮੈਂ ਵੇਚਣਾ। ਗੌਰਮੈਂਟ ਨੇ ਕਿਹਾ ਠੀਕ ਹੈ ਵੇਚ ਲੈ, ਲੇਕਿਨ ਇਹਦੇ ਉੱਤੇ ਤੂੰ $10 ਲਾ ਕੇ ਮੈਨੂੰ ਦੇਣੇ ਨੇ। ਠੀਕ। ਮੈਂ ਕਿਹਾ ਕੋਈ ਪ੍ਰੋਬਲਮ ਨਹੀਂ, ਮੇਰੀ ਕਾਸਟ ਕਵਰ ਹੋ ਰਹੀ, ਮੇਰਾ ਪ੍ਰੋਫਿਟ ਕਵਰ ਹੋ ਰਿਹਾ। ਮੈਂ ਇਨਵਾਇਸ ਬਣਾਉਣਾ $100 ਦੀ, ਐਡ ਕਰਨਾ $10। ਉਹਨੇ ਮੈਨੂੰ 110 ਪੇ ਕਰਤੇ, 100 ਮੈਂ ਆਪਣੀ ਜੇਬ 'ਚ ਪਾ ਲਿਆ, 10 ਗੌਰਮੈਂਟ ਨੂੰ ਦੇ ਦਿੱਤੇ। ਠੀਕ। ਉਹਨੇ ਉਹ ਦੇ ਦਿੱਤਾ ਦਰਖਤ ਅੱਗੇ ਆਰੇ ਵਾਲੇ ਨੂੰ, ਆਰੇ ਵਾਲੇ ਨੇ ਕੱਟ ਕੇ ਉਹਦੀਆਂ ਫੱਟੀਆਂ ਬਣਾਈਆਂ। ਉਹਨੇ ਕਿਹਾ ਯਾਰ ਇਹ ਸਾਰੀ ਮੈਨੂੰ ਕਾਸਟ ਪੈ ਰਹੀ ਹੈ ਲੈਟਸ ਸੇ 180 ਦੀ, $20 ਮੇਰਾ ਪ੍ਰੋਫਿਟ ਹੈ, 200। ਗੌਰਮੈਂਟ ਨੇ ਕਿਹਾ ਠੀਕ ਹੈ, ਲੇਕਿਨ $20 ਐਡ ਕਰਨੇ ਨੇ GST ਦੇ, ਉਹ ਮੈਨੂੰ ਦੇਣੇ ਨੇ। ਮੈਂ ਕਿਹਾ ਠੀਕ ਹੈ ਦੇ ਦਾਂਗਾ। ਮੈਂ ਜਦੋਂ ਫਰਨੀਚਰ ਵਾਲੇ ਨੂੰ ਵੇਚਿਆ, $200 ਦੀ ਇਨਵਾਇਸ ਬਣਾਈ, $20 ਉੱਤੇ ਪਾਏ। $20 ਦੇ ਵਿੱਚੋਂ 10 ਮੈਂ ਪਹਿਲੇ ਹੀ ਪੇ ਕਰ ਚੁੱਕਿਆ, ਉਹ ਮੈਂ ਮਾਈਨਸ ਕੀਤੇ, 10 ਗੌਰਮੈਂਟ ਨੂੰ 18 ਨੂੰ ਦੇ ਦਿੱਤੇ। ਮੇਰੀ ਜੇਬ 'ਚ 200 ਆ ਗਏ, ਮੇਰੀ ਕਾਸਟ ਵੀ ਕਵਰ ਹੋ ਗਈ, ਮੇਰਾ ਪ੍ਰੋਫਿਟ ਵੀ ਕਵਰ ਹੋ ਗਿਆ, ਮੇਰੀ ਕੋਈ ਕਾਸਟ ਨਹੀਂ ਸੀ ਇਹਦੇ ਵਿੱਚ। ਮੈਂ ਜਸਟ ਕਲੈਕਟ ਕੀਤੇ, ਵਾਪਸ ਕਰ। ਫਰਨੀਚਰ ਵਾਲੇ ਨੇ ਅੱਗੇ 220 ਦਾ ਬਾਏ ਕੀਤਾ, ਉਹਨੇ ਕਿਹਾ ਇਹ 400 ਦਾ ਫਰਨੀਚਰ ਹੈ, ਉਹਨੇ ਸ਼ਾਪ 'ਚ ਰੱਖ ਲਿਆ। ਕਸਟਮਰ ਆਇਆ, ਕਸਟਮਰ ਨੇ ਕਿਹਾ ਕਿੰਨੇ ਦਾ? ਮੈਂ ਕਿਹਾ 400 ਦਾ ਫਰਨੀਚਰ ਹੈ, $40 ਉੱਤੇ GST ਐਡਿਡ ਹੈ। ਉਹਨੇ ਕਿਹਾ ਠੀਕ ਹੈ, ਗੱਡੀ 'ਚ ਰਖਾ ਦਿਓ, 440 ਪੇ ਕਰਤੇ। ਫਰਨੀਚਰ ਵਾਲੇ ਨੇ 440 ਲਏ, 400 ਆਪਣੀ ਜੇਬ 'ਚ ਪਏ, 40 ਉਹਨੇ ਲਏ, ਉਹਦੇ 'ਚੋਂ 20 ਪਿਛਲੇ ਜਿਹੜੇ ਪੇ ਕਰ ਚੁੱਕੇ ਆ ਪਿੱਛੇ ਮਾਈਨਸ ਕੀਤੇ, 20 ਗੌਰਮੈਂਟ ਨੂੰ ਦੇ। ਸੋ GST ਮੇਰੀ ਕਾਸਟ ਨਹੀਂ ਹੈ, ਮੈਂ ਜਿਸ ਕੈਸ਼ ਮੈਨੇਜ ਕਰਨਾ, ਮੈਂ ਜਦੋਂ ਲਿਆ ਮੈਂ ਸਮਝਣਾ ਕਿ ਮੇਰਾ ਕੈਸ਼ ਨਹੀਂ ਹੈ। ਸੋ ਬਿਜ਼ਨਸ ਵਾਸਤੇ ਇੱਕ ਤਾਂ ਕੈਸ਼ ਟਰੈਪ, ਜਦੋਂ ਕੈਸ਼ ਟਰੈਪ 'ਚ ਆ ਜਾਂਦੇ ਨੇ ਬਹੁਤ ਮੁਸ਼ਕਿਲ ਹੋ ਜਾਂਦੀ ਹੈ, ਇਹ ਅਸੀਂ ਓਬਜ਼ਰਵ ਕੀਤਾ। ਸੋ ਐਸੀ ਚੀਜ਼ਾਂ, ਐਸਾ ਪੈਸਾ ਜਿਹੜਾ ਤੁਹਾਡਾ ਨਹੀਂ ਹੈ, ਕਿਸੇ ਦੇ ਬਿਹਾਫ 'ਤੇ ਕਲੈਕਟ ਕੀਤਾ, ਉਹਨੂੰ ਸੇਵਿੰਗ ਅਕਾਊਂਟ 'ਚ ਰੱਖੋ, ਔਰ ਜਦੋਂ ਉਹਨਾਂ ਦੀ ਓਬਲੀਗੇਸ਼ਨ ਦੀ ਟਾਈਮ ਆਉਂਦੀ ਹੈ ਉੱਥੋਂ ਤੁਸੀਂ ਪੇ ਕਰ ਦਿਓ। ਠੀਕ। ਫਿਰ ATO ਦੇ ਓਬਲੀਗੇਸ਼ਨਸ 'ਤੇ, ਜਿਸ ਤਰ੍ਹਾਂ ਪੰਜਾਬੀ 'ਚ ਕਹਿੰਦੇ ਨੇ, ਚੜ੍ਹ ਕੇ ਰਹਿਣਾ, ਔਨ ਟੌਪ ਰਹੋ। ਅਗਰ ਤੁਸੀਂ ਆਪਣੇ ਆਪ ਨੂੰ ਇੱਕ ਦਫਾ ਕਰ ਲਿਆ ਨਾ, ਤੇ ਉਹ ਫਿਰ ਓਬਲੀਗੇਸ਼ਨਸ ਤੇ ਓਬਲੀਗੇਸ਼ਨਸ ਇਕੱਠੇ ਹੁੰਦੇ ਰਹਿੰਦੇ ਨੇ, ਉਹ ਇੱਕ ਵਿਸ਼ੀਅਸ ਸਾਈਕਲ ਬਣਦਾ। ਠੀਕ। ਅੱਛਾ, ਤੀਸਰੀ ਚੀਜ਼, ਬਿਜ਼ਨਸ ਜਿਹੜੇ ਮੈਂ ਛੋਟੇ ਬਿਜ਼ਨਸ ਸਪੈਸ਼ਲੀ ਦੇਖਿਆ ਕਿ ਉਹ ਆਪਣੀ ਪਰਸਨਲ ਟ੍ਰਾਂਜੈਕਸ਼ਨ ਔਰ ਬਿਜ਼ਨਸ ਦੀ ਟ੍ਰਾਂਜੈਕਸ਼ਨ ਨੂੰ ਸੈਪਰੇਟ ਨਹੀਂ ਰੱਖਦੇ, ਸਾਰਾ ਕੁਝ ਹੀ ਮਿਕਸ ਕਰ ਦਿੰਦੇ ਨੇ ਵਿੱਚ। ਇੱਕ ਨੁਕਸਾਨ ਤਾਂ ਉਹਦਾ ਇਹ ਹੁੰਦਾ ਕਿ ਉਹ ਤੁਹਾਨੂੰ ਪਤਾ ਨਹੀਂ ਚੱਲਦਾ ਸਾਲ ਦੇ ਐਂਡ 'ਤੇ ਕਿ ਯਾਰ ਮੇਰਾ ਪਰਸਨਲ ਕੀ ਸੀ ਔਰ ਮੇਰਾ ਬਿਜ਼ਨਸ ਨੇ ਕੀ ਕਮਾਇਆ ਸੀ, ਕੀ ਮੈਂ ਲਾਇਆ ਉਹਦੇ 'ਤੇ, ਜਿਹਨੂੰ ਬਚਿਆ ਕੀ ਹੈ। ਦੂਸਰਾ, ਸਪੈਸ਼ਲੀ ਇਹ ਚੀਜ਼ ਜਦੋਂ ਅਸੀਂ ਕੰਪਨੀ 'ਚ ਕਰੀ ਦੀ ਹੈ ਨਾ, ਉਹਦੇ ਹਾਈਲੀ ਨੈਗੇਟਿਵ ਕੌਨਸੀਕੁਐਂਸਿਸ ਨੇ। ਜਦੋਂ ਕੰਪਨੀ ਦੇ ਵਿੱਚੋਂ ਫਿਰ ਇਸ ਤਰ੍ਹਾਂ ਪੈਸਾ ਕੱਢੀਦਾ, ਉਹਦੇ ਨੈਗੇਟਿਵ ਕੌਨਸੀਕੁਐਂਸਿਸ ਨੇ ਬਾਈ ਲਾਅ।
ਉਹਦੇ ਵਾਸਤੇ ਫਿਰ ਇੱਕ ਸੈਪਰੇਟ ਪੋਡਕਾਸਟ ਜੇ ਕਹੋਗੇ ਤਾਂ ਉਹ ਕਰਾਂਗੇ, ਉਹ ਇੱਕ ਸੈਪਰੇਟ ਚੀਜ਼ ਹੈ ਜੀ। ਸੋ ਬਿਜ਼ਨਸ ਨੂੰ ਚਾਹੀਦਾ ਹੈ ਕਿ ਸਮਾਲ ਬਿਜ਼ਨਸ ਨੂੰ ਆਪਣਾ ਕਮ ਅਜ਼ ਕਮ 3 ਮਹੀਨੇ ਦਾ ਬਜਟ ਬਣਾ ਕੇ ਰੱਖੇ ਔਰ ਆਪਣੀ ਜਿਹੜੀ ਮਨੀ ਦੂਸਰਿਆਂ ਦੇ ਬਿਹਾਫ ਤੇ ਕਲੈਕਟ ਕੀਤੀ ਹੈ ਦੂਸਰਿਆਂ ਨੂੰ ਕਲੈਕਟ ਉਹਨੂੰ ਸੈਪਰੇਟ ਰੱਖੇ, ਆਪਣੀ ਬਿਜ਼ਨਸ ਦੀ ਟ੍ਰਾਂਜੈਕਸ਼ਨ ਪਰਸਨਲ ਟ੍ਰਾਂਜੈਕਸ਼ਨ ਨੂੰ ਸੈਪਰੇਟ ਰੱਖੇ। ਫਿਰ ਅਕਾਊਂਟਿੰਗ ਸੌਫਟਵੇਅਰ ਤੇ ਪੈਸੇ ਲਾਉਂਦੇ ਹੋਏ ਘਬਰਾਏ ਨਾ, ਉਹਦਾ ਫਾਇਦਾ ਹੀ ਹੈ ਉਹ ਡਾਟੇ ਨੂੰ ਇਨਫੋਰਮੇਸ਼ਨ 'ਚ ਰੱਖੇਗਾ, ਤੁਹਾਡੀ ਕੰਪਲਾਇੰਸ ਨੂੰ ਵੀ ਈਜ਼ੀ ਕਰ ਦੇਗਾ। ਫਿਰ ਇਹ ਕਿ ਜੇ ਤੁਹਾਨੂੰ ਕੋਈ ਐਡਵਾਈਸ ਚਾਹੀਦੀ ਹੈ, ਕੋਈ ਚੀਜ਼ ਚਾਹੀਦੀ, ਅਰਲੀ ਕੰਟੈਕਟ ਕਰੋ ਜੀ, ਘਬਰਾਓ ਨਾ ਜੀ, ਘਬਰਾਓ ਨਾ। ਕੋਈ ਵੀ ਚੀਜ਼ ਹੈ ਉਹ ਡਿਸਕਸ ਕਰ ਲਓ ਪਹਿਲਾਂ। ਇੱਕ ਅਕਾਊਂਟੈਂਟ ਦਾ ਚੰਗਾ ਹੋਣਾ ਵੀ ਤਾਂ ਬੜਾ ਜ਼ਰੂਰੀ ਹੈ। ਬਿਲਕੁਲ। ਇਹਦੀ ਇੱਕ ਚੰਗੇ ਅਕਾਊਂਟੈਂਟ ਦੀ ਇੰਪੋਰਟੈਂਸ ਕੀ ਹੈ ਤੁਹਾਡੇ ਵਰਡਸ ਦੇ ਵਿੱਚ? ਚੰਗਾ ਅਕਾਊਂਟੈਂਟ ਉਹੀ ਹੈ ਜਿਹੜਾ ਮਸਲਾ ਹੋਣ ਤੋਂ, ਪ੍ਰੋਬਲਮ ਹੋਣ ਤੋਂ ਪਹਿਲੇ ਤੁਹਾਨੂੰ ਐਡਵਾਈਸ ਕਰਦਾ। ਠੀਕ, ਇੱਕ ਵੈਸੇ ਤਾਂ ਡਿਊਲ ਰਿਲੇਸ਼ਨ ਹੈ ਜੀ ਦੋਨਾਂ ਦਾ, ਲੇਕਿਨ ਚੰਗਾ ਅਕਾਊਂਟੈਂਟ ਇਹ ਹੈ ਜਿਹੜਾ ਤੁਹਾਨੂੰ ਚੀਜ਼ ਹੋਣ ਤੋਂ ਪਹਿਲੇ ਇੱਕ ਵਾਰਨਿੰਗ ਸਿਸਟਮ ਦਾ ਕੰਮ ਕਰੇ, ਇੱਕ ਅਲਾਰਮ ਸਿਸਟਮ ਦਾ ਕੰਮ ਕਰੇ ਕਿ ਯਾਰ ਇੱਥੇ ਪ੍ਰੋਬਲਮ ਆ ਸਕਦੀ, ਇੱਥੇ ਪ੍ਰੋਬਲਮ ਆ ਸਕਦੀ, ਔਰ ਤੁਹਾਨੂੰ ਕੰਪਲਾਇੰਟ ਰੱਖੇ ਜੀ ਇਨ ਟਾਈਮ, ਤੁਹਾਨੂੰ ਕੰਪਲਾਇੰਟ ਰੱਖੇ। ਔਰ ਉਹਨੂੰ ਕਹਿੰਦੇ ਨੇ ਟਰਮੀਨੋਲੋਜੀ 'ਚ ਫਾਈਨੈਂਸ ਬਿਜ਼ਨਸ ਪਾਰਟਨਰ, ਉਹਨੂੰ ਆਪਣਾ ਇੱਕ ਫਾਈਨੈਂਸ ਬਿਜ਼ਨਸ ਪਾਰਟਨਰ ਸਮਝੋ, ਉਹਦੇ ਨਾਲ ਐਡਵਾਈਸ ਲਓ ਪ੍ਰੋਪਰਲੀ, ਟਾਈਮਲੀ। ਔਰ ਉਹ ਅਕਾਊਂਟੈਂਟ ਦੀ ਵੀ ਰਿਸਪੋਂਸਿਬਿਲਿਟੀ ਹੈ ਕਿ ਉਹਨਾਂ ਨੂੰ ਕੰਪਲਾਇੰਟ ਰੱਖੇ, ਉਹਨਾਂ ਨੂੰ ਅਰਲੀ ਵਾਰਨ ਕਰੇ ਔਰ ਉਹਨਾਂ ਨੂੰ ਪਹਿਲੇ ਤੋਂ ਹੀ ਚੀਜ਼ਾਂ ਜਿਹੜੀਆਂ ਨੇ ਐਕਸਪਲੇਨ ਕਰੇ। ਵੈਰੀ ਨਾਈਸ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਭਾਈ ਹਰ ਕੋਈ ਫਾਈਨੈਂਸ਼ੀਅਲ ਫਰੀਡਮ ਲਈ ਭੱਜ ਰਿਹਾ ਹੈ। ਉਹ ਕਿੱਦਾਂ ਆਉਂਦੀ ਹੈ? ਬਹੁਤ ਲੋਕ ਦਾ ਅੱਜ ਕੱਲ੍ਹ ਰੌਲਾ ਆ, ਮੈਂ ਪੈਸੇ ਜ਼ਿਆਦਾ ਬਣਾਵਾਂ ਤਾਂ ਹੋਊਗੀ, ਜਾਂ ਜੋੜਾ ਜ਼ਿਆਦਾ ਮੈਂ ਤਾਂ ਹੋਊਗੀ। ਕਿੱਥੇ ਕੁ ਪੈਂਦੀ ਹੈ ਕਹਾਣੀ? ਫਾਈਨੈਂਸ਼ੀਅਲ ਫਰੀਡਮ ਦਾ ਭਾਈ ਮਤਲਬ ਇਹੀ ਹੋ ਸਕਦਾ ਨਾ ਵੀ ਮੈਨੂੰ ਕੰਮ ਨਾ ਕਰਨਾ ਪਵੇ ਜੀ, ਯਾਨੀ ਮੈਨੂੰ ਇੰਨੀ ਇਨਕਮ ਜਨਰੇਟ ਹੋ ਜਾਏ ਕਿ ਮੈਨੂੰ ਕੰਮ ਨਾ ਕਰਨਾ, ਔਰ ਆਈ ਡੋਂਟ ਹੈਵ ਟੂ ਲੁੱਕ ਐਟ ਦ ਪ੍ਰਾਈਸ ਟੈਗ। ਹਾਂ, ਫਾਈਨੈਂਸ਼ੀਅਲ ਫਰੀਡਮ ਪਿਓਰਲੀ 100% ਆ ਸਕਦੀ ਹੈ, ਲੇਕਿਨ ਮੈਂ ਨਹੀਂ ਕਹਾਂਗਾ 100% ਲੋਕ ਅਚੀਵ ਕਰ ਲੈਂਦੇ ਨੇ, ਲੇਕਿਨ ਤੁਸੀਂ ਬਾਏ ਐਂਡ ਲਾਰਜ ਬਹੁਤ ਸਾਰੀ ਇਹਨੂੰ ਅਚੀਵ ਕਰ ਸਕਦੇ ਹੋ। ਬਟ ਇਹ ਤੁਸੀਂ ਸੋਚਣਾ ਮਾਈਂਡ 'ਚ, ਕੋਈ ਇਨਵੈਸਟਮੈਂਟ ਜਾਂ ਹਾਟ ਇਨਵੈਸਟਮੈਂਟ ਨਹੀਂ ਹੈ ਕਿ ਮੈਂ ਅੱਜ ਜਾਵਾਂ ਲੈ ਲਵਾਂ ਫਾਈਨੈਂਸ਼ੀਅਲ ਫਰੀਡਮ, ਕੋਈ ਕ੍ਰਿਪਟੋ ਲੈ ਲਵਾਂ, ਕੋਈ ਪ੍ਰੋਪਰਟੀ ਲੈ। ਇਹ ਇੱਕ ਡਿਸਿਪਲਿਨ ਦੇ ਥਰੂ ਆਉਣੀ ਹੈ ਫਾਈਨੈਂਸ਼ੀਅਲ ਫਰੀਡਮ। ਔਰ ਜਿਸ ਤਰ੍ਹਾਂ ਤੁਸੀਂ ਕਿਹਾ ਨਾ ਕਿ ਸੇਵ ਕਰਾਂ ਜਾਂ ਮੈਂ ਇਨਕਮ ਇੰਕਰੀਜ਼, ਐਕਚੁਅਲੀ ਤੁਹਾਨੂੰ ਦੋਨੋਂ ਕਰਨੇ ਪੈਣੇ। ਸੇਵਿੰਗ ਜਿਹੜੀ ਹੈ ਉਹ ਤੁਹਾਨੂੰ ਡਿਸਿਪਲਿਨ ਸਿਖਾਏਗੀ, ਯਾਨੀ ਤੁਸੀਂ ਇੱਕ ਡਿਸਿਪਲਿਨ 'ਚ ਆ ਜਾਂਦੇ ਹੋ ਜੀ, ਲੇਕਿਨ ਉਹਦੀ ਇੱਕ ਲਿਮਿਟ ਹੈ, ਸੀਲਿੰਗ ਹੈ, ਉਸ ਤੋਂ ਅੱਗੇ ਤਾਂ ਤੁਸੀਂ ਨਹੀਂ ਕਰ ਸਕਦੇ। ਇੱਕ ਹਿਸਾਬ ਕਿਤਾਬ ਜਿਹੜੀਆਂ ਫਿਕਸ ਕਮਿਟਮੈਂਟਸ ਨੇ ਉਹ ਤਾਂ ਤੁਸੀਂ ਕਰਨੀਆਂ ਹੀ ਕਰਨੀਆਂ ਉਸ ਤੋਂ। ਇਸੇ ਤਰ੍ਹਾਂ ਤੁਸੀਂ ਇਨਕਮ ਅਗਰ ਇੰਕਰੀਜ਼ ਇਕੱਲੀ ਕਰਦੇ ਹੋ ਤਾਂ ਉਹ ਕੀ ਹੁੰਦਾ, ਖਰਚੇ ਵਧਾਈ ਜਾਂਦੇ ਉਸ ਟਾਈਮ। ਜਿੰਨੀ ਸੈਲਰੀ ਪ੍ਰਮੋਸ਼ਨ ਹੁੰਦੀ, ਸੈਲਰੀ ਹੁੰਦੀ, ਉਨੇ ਹੀ ਅਸੀਂ ਘਰ ਦੇ ਵਿੱਚ ਖਰਚ ਰਹੇ, ਲੈਵਿਸ਼ ਹੋ ਜਾਂਦੇ ਨੇ। ਸੋ ਦੋਨਾਂ ਦੇ ਨਾਲ ਆਉਣੀ, ਤੁਸੀਂ ਇਹ ਦੇਖਣਾ ਹੈ, ਉਹਨੂੰ ਸਟੈਪ ਬਾਈ ਸਟੈਪ ਕਰ ਸਕਦੇ ਹੋ। ਤੁਸੀਂ ਪਹਿਲੇ ਆਪਣੇ ਆਪ ਨੂੰ ਸੇਵਿੰਗ ਵਾਸਤੇ ਟ੍ਰੇਨ ਕਰਨਾ, ਫਿਰ ਤੁਸੀਂ ਕੋਸ਼ਿਸ਼ ਕਰਨੀ ਤੁਹਾਡੀ ਇਨਕਮ ਵੀ ਇੰਕਰੀਜ਼ ਹੋਵੇ। ਤੁਸੀਂ ਦੋਨਾਂ ਦਾ ਮਿਕਸ ਐਂਡ ਮੈਚ ਕਰਨਾ। ਤੁਸੀਂ ਇਹ ਕਰਨਾ, ਫੋਰ ਐਗਜ਼ਾਮਪਲ ਇਹ ਸਿਨੈਰੀਓ ਹੋ ਸਕਦਾ, ਤੁਸੀਂ ਆਪਣੇ ਐਟਲੀਸਟ ਨੰਬਰ ਤੇ ਪਹਿਲੇ ਕੈਲਕੂਲੇਟ ਕਰੋ, ਮੈਨੂੰ ਕੀ ਆ ਰਿਹਾ, ਕੀ ਜਾ ਰਿਹਾ। ਉਹਦੇ 'ਚ ਅਗਰ ਜਿਹੜਾ ਸਰਪਲਸ ਹੈ, ਉਸ ਸਰਪਲਸ ਨੂੰ ਪਹਿਲੇ ਤੁਸੀਂ ਜੋੜ ਲਓ, 5-6 ਮਹੀਨੇ ਦਾ ਇੰਨਾ ਸਰਪਲਸ ਰੱਖ ਲਓ ਕਿ ਤੁਹਾਡੇ ਅਗਲੇ 5-6 ਮਹੀਨੇ ਦੇ ਖਰਚੇ ਪੂਰੇ ਹੋ ਜਾਣ ਉਹਦੇ ਵਿੱਚ, ਤਾਂ ਕਿ ਤੁਹਾਨੂੰ ਟੈਨਸ਼ਨ ਨਾ ਆਏ, ਕੋਈ ਅਪਸ ਐਂਡ ਡਾਊਨ ਆਏ, ਗੋਡ ਫੋਰਬਿਡਸ ਕੋਈ ਪ੍ਰੋਬਲਮ ਆ ਜਾਂਦੀ ਕਿਸੇ ਮਹੀਨੇ ਦੇ ਵਿੱਚ, ਉਹ ਤੁਸੀਂ ਇੱਕ ਸਾਈਡ 'ਤੇ ਰੱਖ ਲਓ। ਠੀਕ, ਜਦੋਂ ਉਹ ਹੋ ਗਿਆ ਫਿਰ ਤੁਹਾਡੇ ਕੋਲ ਸਰਪਲਸ ਜਦੋਂ ਅਗਲਾ ਆਏਗਾ, ਉਹ ਸਰਪਲਸ ਨਾਲ ਤੁਸੀਂ ਲੈਟਸ ਸੇ ਜਿਹੜੀਆਂ ਕਹਿੰਦੇ ਨੇ ਨਾ ਕਾਸਟਲੀ ਤੁਹਾਡੇ ਓਬਲੀਗੇਸ਼ਨ, ਜਿਸ ਤਰ੍ਹਾਂ ਕ੍ਰੈਡਿਟ ਕਾਰਡਸ ਹੋ ਗਏ, ਪਰਸਨਲ ਲੋਨ, ਕਿਉਂਕਿ ਉਹ ਬੜੇ ਹਾਈ ਇੰਟਰਸਟ ਦੇ ਹੁੰਦੇ ਨੇ, ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਸੈਟਲ ਆਫ ਕਰਕੇ ਉਹਨਾਂ ਤੋਂ ਜਾਨ ਛੁਡਾ ਲਓ। ਠੀਕ, ਫਿਰ ਸਰਪਲਸ ਆਏਗਾ, ਜਦੋਂ ਉਹਨਾਂ ਤੋਂ ਵੀ ਜਾਨ ਛੁਡਾ ਲਈ ਫਿਰ ਸਰਪਲਸ ਆਏਗਾ। ਉਸ ਸਰਪਲਸ ਨੂੰ ਫਿਰ ਇਨਵੈਸਟ ਕਰਨਾ ਸ਼ੁਰੂ ਕਰ ਦਿਓ। ਸੁਪਰ ਇੱਕ ਬੜਾ ਅੱਛਾ ਇਨਵੈਸਟਮੈਂਟ ਆਪਸ਼ਨ ਹੈ। ਸੁਪਰ ਦੇ ਵਿੱਚ ਪੈਸੇ ਜੁੜਦੇ ਰਹਿੰਦੇ ਨੇ ਔਰ ਉਹ ਗਰੋ ਵੀ ਕਰਦੇ ਰਹਿੰਦੇ ਨੇ, ਔਰ ਉਹ ਲੋ ਟੈਕਸ ਹੁੰਦੇ ਨੇ, ਯਾਨੀ ਸੁਪਰ ਦੇ ਵਿੱਚ ਟੈਕਸ ਜਿਹੜਾ ਉਹ ਕੰਪੇਅਰਡ ਵਿਦ ਜਿਹੜੇ ਨਾਰਮਲ ਟੈਕਸ ਰੇਟ ਨੇ ਉਹਨਾਂ ਤੋਂ ਬਹੁਤ ਘੱਟ, 15% 'ਤੇ ਟੈਕਸ ਹੁੰਦਾ। ਜੁੜਦਾ ਵੀ ਰਹੇਗਾ, ਗਰੋ ਵੀ ਹੁੰਦਾ ਰਹੇਗਾ, ਉਹਦੇ 'ਚ ਪੈਸੇ ਬਣਾਉਂਦੇ ਰਹੋ। ਫਿਰ ਉਸ ਤੋਂ ਇਲਾਵਾ ਦੂਸਰੀ ਇਨਵੈਸਟਮੈਂਟਸ ਵੀ ਤੁਸੀਂ ਪੋਰਟਫੋਲੀਓ ਬਣਾ ਸਕਦੇ ਹੋ। ਸੋ ਇਟਸ ਅ ਮਿਕਸ ਐਂਡ ਮੈਚ ਆਫ ਬੋਥ। ਨਾਈਸ। ਤੁਸੀਂ ਅੱਜ ਦੇ ਟਾਈਮ ਦੇ ਵਿੱਚ ਇੰਨੇ ਸਕਸੈਸਫੁਲ ਬੰਦਿਆਂ ਨੂੰ ਮਿਲਦੇ ਹੋ, ਰਾਈਟ? ਬੀਇੰਗ ਐਨ ਅਕਾਊਂਟੈਂਟ, ਯੂ ਮੀਟ them, you talk to them, their companies, or they have so much savings, they have ਆਪਣਾ ਰੀਅਲ ਸਟੇਟ ਦਾ ਪੋਰਟਫੋਲੀਓ, ਉਹਨਾਂ ਦੀ ਪ੍ਰੋਪਰਟੀਜ਼ ਨੇ, ਦਿਸ ਐਂਡ ਦੈਟ। ਕਿਹੜੀਆਂ ਉਹਨਾਂ ਦੀਆਂ ਹੈਬਿਟਸ ਹੁੰਦੀਆਂ ਜਿਹੜੇ ਤੁਸੀਂ ਵੇਖਦੇ ਹੋ ਕਿ ਯਾਰ ਆਹ ਨੇ ਤਾਂ ਕਰਕੇ ਸਕਸੈਸਫੁਲ ਨੇ? ਉਹ ਕਿਹੜੀਆਂ ਨੇ ਉਹਦੀ ਹੈਬਿਟਸ ਉਹਨਾਂ ਦੀਆਂ, ਉਹਨਾਂ ਬਾਰੇ ਦੱਸੋ ਕੁਛ। ਭਾਈ ਇੱਕ ਅਕਾਊਂਟੈਂਟ ਦਾ ਸਪੈਸੀਫਿਕ ਆਨਸਰ ਮੈਂ ਦੇ ਸਕਦਾ, ਬਹੁਤ ਵੱਡਾ ਤਾਂ ਨਹੀਂ ਦੇ ਸਕਦਾ, ਲੇਕਿਨ ਅਕਾਊਂਟੈਂਟ ਦਾ ਸਪੈਸੀਫਿਕ ਆਨਸਰ ਇਹ ਹੈ ਕਿ ਉਹਨਾਂ ਲੋਕਾਂ ਜਿਹੜੀ ਮੈਂ ਚੀਜ਼ ਦੇਖੀ ਅਤੇ ਡਿਸਿਪਲਿਨ ਨੇ। ਫਿਰ ਉਹ ਠੀਕ ਹੈ, ਬਹੁਤ ਜ਼ਿਆਦਾ ਟੈਕਨੀਕੈਲਿਟੀਜ਼ ਨੂੰ ਨਹੀਂ ਸਮਝਦੇ ਅਕਾਊਂਟਿੰਗ ਦੀਆਂ,
ਲੇਕਿਨ ਉਹਨਾਂ ਨੂੰ ਆਪਣੇ ਮੋਟੇ-ਮੋਟੇ ਨੰਬਰਸ ਪਤਾ ਹੁੰਦੇ, ਹਰ ਵਕਤ ਉਹਨਾਂ ਨੂੰ ਪਤਾ ਹੁੰਦਾ, ਫਿਰ ਉਹ ਐਡਵਾਂਸ 'ਚ ਪਲਾਨ ਕਰਦੇ ਨੇ ਆਪਣੀਆਂ ਚੀਜ਼ਾਂ। ਫੋਰ ਐਗਜ਼ਾਮਪਲ ਜਿਹੜੇ ਵੀ ਸਾਡੇ ਅੱਛੇ ਬਿਜ਼ਨਸ ਬੜਾ ਅੱਛਾ ਕਰ ਰਹੇ ਨੇ, ਉਹਨਾਂ ਨੇ 2 ਮਹੀਨੇ ਪਹਿਲਾਂ ਹੀ ਮੈਨੂੰ ਅਪਰੋਚ ਕਰ ਲਿਆ ਕਿ ਯਾਰ ਇਹ ਸਾਲ ਐਂਡ ਹੋਣ ਵਾਲਾ, ਕਿਸ ਤਰ੍ਹਾਂ ਇਹਨੂੰ ਪਲਾਨ ਕਰਨਾ, ਅਗਲੇ ਸਾਲ ਨੂੰ ਕਿਵੇਂ ਪਲਾਨ ਕਰਨਾ। ਹਰ ਕਿਸੇ ਨੇ ਨਹੀਂ ਕੀਤਾ, ਜਿਹੜੇ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਨਾ ਸਕਸੈਸਫੁਲ ਨੇ ਜੀ, ਉਹਨਾਂ ਨੇ ਕੀਤਾ। ਫਿਰ ਉਹ ਆਪਣੇ ਜਿਸ ਤਰ੍ਹਾਂ ਬੁੱਕ ਕੀਪਿੰਗ ਔਰ ਇਨਫੋਰਮੇਸ਼ਨ, ਜਿਸ ਤਰ੍ਹਾਂ ਡਾਟਾ ਇਨਫੋਰਮੇਸ਼ਨ ਦੀ ਗੱਲ ਕੀਤੀ, ਉਹਨੂੰ ਕਲੀਨ ਰੱਖਿਆ ਉਹਨਾਂ ਨੇ। ATO ਦੇ ਓਬਲੀਗੇਸ਼ਨਸ ਦੇ ਥੱਲੇ ਨਹੀਂ ਲੱਗੇ, ਬਦੇ ਉੱਪਰ ਚੜ੍ਹ ਕੇ ਰਹੇ ਨੇ, ਔਨ ਟਾਪ ਆਫ ਰਹੇ ਨੇ। ਸੋ ਇਸ ਤਰ੍ਹਾਂ ਦੀਆਂ ਕੋਈ ਮੋਟੀਆਂ-ਮੋਟੀਆਂ ਚੀਜ਼ਾਂ ਜਿਹੜੀਆਂ, ਕੋਈ ਰਾਕਟ ਸਾਇੰਸ ਉਹਦੇ ਵਿੱਚ ਹੈ ਨਹੀਂ, ਸਿਰਫ ਡਿਸਿਪਲਿਨ ਹੀ ਹੈ ਉਹਨਾਂ ਦੇ ਅੰਦਰ। ਸਹੀ ਹੈ। ਇੱਕ ਆਪਣੇ ਜਿਹੜੇ ਲੋਕ ਨੇ ਨਾ ਭਾਜੀ, ਆਪਣਾ ਇਹ ਅੱਜ ਕੱਲ੍ਹ ਇਹ ਬਹੁਤ ਹੈ ਨਾ ਹਰੇਕ ਦੇ ਵਿੱਚ ਕਿ ਯਾਰ, ਕਿਉਂਕਿ ਆਪਾਂ ਇੰਡੀਆ ਤੋਂ ਆਏ ਹਾਂ ਜਾਂ ਪਾਕਿਸਤਾਨ, ਸਾਊਥ ਏਸ਼ੀਆ ਤੋਂ ਆਏ ਹਾਂ, ਆਪਾਂ ਨੂੰ ਪਤਾ ਹੈ ਘਰ ਦੀ ਅਹਿਮੀਅਤ ਕੀ ਹੈ, ਰਾਈਟ। ਸਭ ਲੋਕਾਂ ਨੂੰ ਇਹ ਹੁੰਦਾ ਕਿ ਘਰ ਬਣਾ ਲਈਏ, ਉਹ ਇਨਵੈਸਟ ਇਨ ਪ੍ਰੋਪਰਟੀਜ਼, ਗੈਟ ਮੋਰ ਇਨਵੈਸਟਮੈਂਟ ਪ੍ਰੋਪਰਟੀਜ਼ ਐਂਡ ਸਟਫ। ਹਾਊ ਮਚ ਤੁਸੀਂ ਕਿੱਥੇ ਵੇਖਦੇ ਹੋ ਕਿ ਅੱਜ ਦੇ ਟਾਈਮ ਦੇ ਵਿੱਚ ਕਿਹੜੀ ਚੀਜ਼ ਬੈਟਰ ਆ, ਔਰ ਜਾਂ ਬੈਟਰ ਨਹੀਂ, ਕਿਹੜੀ ਚੀਜ਼ ਥੋੜ੍ਹੀ ਸਲਾਈਟਲੀ ਐਡਵਾਂਟੇਜ ਹੈ ਜਿਹੜੀ ਚੀਜ਼ ਦੇ ਵਿੱਚ, ਕਿ ਉਹ ਬਿਜ਼ਨਸ ਦੇ ਵਿੱਚ ਆ, ਸਟਾਰਟਿੰਗ ਯੂਰ ਓਨ ਬਿਜ਼ਨਸ ਔਰ ਇਨਵੈਸਟਿੰਗ ਇਨ ਪ੍ਰੋਪਰਟੀਜ਼? ਅੱਛਾ ਭਾਜੀ, ਹਰ ਬੰਦਾ ਦੂਸਰੇ ਨਾਲੋਂ ਤੁਹਾਨੂੰ ਪਤਾ ਡਿਫਰੈਂਟ ਹੈ, ਹਰ ਬੰਦਾ ਦੀ ਆਪਣੀ ਇੱਕ ਨੇਚਰ ਹੈ। ਸੋ ਬੈਟਰ ਕੁਐਸਚਨ ਆਪਣੇ ਆਪ ਨੂੰ ਇਹ ਪੁੱਛਣਾ ਚਾਹੀਦਾ ਕਿ ਮੇਰੇ ਵਾਸਤੇ ਕੀ ਸੂਟ ਕਰਦਾ। ਉਹ ਟੈਕਨੀਕਲ ਵਰਡ ਹੈ, ਰਿਸਕ ਐਪੀਟਾਈਟ ਕਿੰਨੀ ਹੈ, ਮੈਂ ਕਿੰਨਾ ਰਿਸਕ ਲੈ ਸਕਦਾ। ਬਿਜ਼ਨਸ ਰਿਸਕੀ ਹੈ, ਬਟ ਉਹ ਗਰੋਥ ਉਹਦੀ ਬਹੁਤ ਕੁਇਕ ਹੈ। ਔਨ ਦਾ ਅਦਰ ਹੈਂਡ ਰੀਅਲ ਸਟੇਟ ਜਿਹੜੀ ਹੈ ਉਹ ਘੱਟ ਰਿਸਕੀ ਹੈ, ਨਹੀਂ ਇੱਕ ਸਟੇਬਲ ਇਨਕਮ ਉਹਦੇ ਤੋਂ ਆ ਰਹੀ ਹੈ, ਘੱਟ ਰਿਸਕੀ ਹੈ, ਬਟ ਉਹ ਇੱਕ ਸਟੇਬਲ ਚੀਜ਼ ਹੈ, ਲੇਕਿਨ ਗਰੋਥ ਉਨੀ ਜ਼ਿਆਦਾ ਨਹੀਂ ਹੈ। ਅਗਰ ਅਸੀਂ ਮਾਰਕੀਟ ਫੋਰਸਿਸ ਨੂੰ ਲੈਟਸ ਸੇ ਨਹੀਂ ਅਜ਼ਿਊਮ ਕਰਦੇ ਫॉर ਦ ਟਾਈਮਿੰਗ, ਰੀਅਲ ਸਟੇਟ ਦੇ ਵਿੱਚ ਐਂਟਰੀ ਔਰ ਐਗਜ਼ਿਟ ਜਿਹੜਾ ਉਹ ਐਕਸਪੈਂਸਿਵ ਹੈ। ਬਿਜ਼ਨਸ 'ਚ ਐਂਟਰੀ ਹੋਣਾ ਐਡਾ ਮੁਸ਼ਕਿਲ ਨਹੀਂ ਹੈ, ਸਪੈਸ਼ਲੀ ਅਗਰ ਸਰਵਿਸਿਜ਼ ਦਾ ਬਿਜ਼ਨਸ ਹੈ। ਇਨੀਸ਼ੀਅਲ ਇਨਵੈਸਟਮੈਂਟਸ ਕੋਈ ਏਡੀ ਖਾਸ ਨਹੀਂ ਹੈ, ਨਾ ਹੀ ਐਂਟਰ ਹੋਣ ਦੀ ਕੋਈ ਏਡੀ ਜ਼ਿਆਦਾ ਰਿਕੁਆਇਰਮੈਂਟ। ਫਿਰ ਬਿਜ਼ਨਸ ਇਹ ਹੈ ਕਿ ਉਹ ਜਦੋਂ ਸਕਸੈਸਫੁਲ ਹੋ ਜਾਂਦਾ, ਉਹ ਇਟਸੈਲਫ ਇੱਕ ਪ੍ਰੋਡਕਟ ਬਣ ਜਾਂਦੀ ਹੈ ਜਿਹਨੂੰ ਤੁਸੀਂ ਸੈਲ ਕਰ ਸਕਦੇ ਹੋ ਪ੍ਰੋਫਿਟ 'ਤੇ। ਜੇ ਤੁਸੀਂ ਰਿਟਾਇਰਮੈਂਟ ਦਾ ਟਾਈਮ ਹੈ, ਬਹੁਤ ਸਾਰੇ ਲੋਕਾਂ ਨੇ ਸਕਸੈਸਫੁਲੀ ਉਹਨਾਂ ਨੂੰ ਸੈਲ ਕੀਤਾ ਔਰ ਉਹ ਉਹਨਾਂ ਨੇ ਫਿਰ ਇਨਵੈਸਟ। ਸੋ ਅਗੇਨ ਆਪਣੀ ਰਿਸਕ ਐਪੀਟਾਈਟ ਦੇਖੋ। ਅੱਛਾ, ਲੇਕਿਨ ਬਿਜ਼ਨਸ એનર્ਜੀ ਮੰਗਦਾ ਹੈ, ਟਾਈਮ ਮੰਗਦਾ ਹੈ, ਕੰਟੀਨਿਊਸਲੀ ਤੁਸੀਂ ਅਗਰ ਤੁਹਾਡੀ ਬੈਟਰ ਇਹ ਹੈ ਲੈਂਗੁਏਜ ਅਕਾਊਂਟੈਂਟ ਦੀ, ਜੇ ਕਹਿੰਦੇ ਨੇ ਕਿ ਪੋਰਟਫੋਲੀਓ ਬਿਲਡ ਕਰੋ ਜਿਹਦੇ ਵਿੱਚ ਦੋਨੋਂ ਹੋਣ, ਸਟੇਬਲ ਇਨਵੈਸਟਮੈਂਟਸ ਵੀ ਹੋਣ ਔਰ ਐਸੀਆਂ ਜਿਹੜੀਆਂ ਹਾਈ ਰਿਟਰਨਿੰਗ ਇਨਵੈਸਟਮੈਂਟ ਵੀ ਹੋਣ। ਸੋ ਕੋਸ਼ਿਸ਼ ਕਰੋ, ਅਗਰ ਕਰ ਸਕਦੇ ਹੋ ਬਿਜ਼ਨਸ ਪਹਿਲੇ, ਔਰ ਉਹਦੇ ਤੋਂ ਅਗਰ ਸੇਵ ਕਰਕੇ ਆਪਣੀ ਇੱਕ ਇਨਵੈਸਟਮੈਂਟ ਵੀ ਬਣਾ ਸਕਦੇ ਹੋ ਤਾਂ ਦੈਟਸ ਅ ਬੈਸਟ ਸਿਨੈਰੀਓ। ਇਹ ਤੁਸੀਂ ਬਹੁਤ ਸੋਹਣਾ ਪੁਆਇੰਟ ਤੁਸੀਂ ਨਾ ਪੁਆਇੰਟ ਕੀਤਾ ਕਿ ਇਹ ਰਿਸਕ ਟੇਕਿੰਗ ਕੈਪੈਸਿਟੀ ਕੀ ਹੈ, ਰਾਈਟ। ਹੁਣ ਸਾਨੂੰ ਪਤਾ ਹੈ ਕਿ ਜਿਹੜੇ ਮੁਲਕਾਂ ਤੋਂ ਅਸੀਂ ਆਏ, ਇਹ ਤਾਂ ਇੱਥੇ ਰੋਤ ਹੋ ਗਏ ਪੀਆਰ ਵਾਲੀਆਂ ਕਰਾ ਕੇ ਨਾ, ਵੀਜ਼ਿਆਂ ਤੇ, ਸਟੂਡੈਂਟ ਵੀਜ਼ਿਆਂ ਤੇ ਇਹ ਗੱਲ। ਹੁਣ ਸਾਡੇ 'ਚ ਕਿੱਥੋਂ ਰਿਸਕ ਟੇਕਿੰਗ ਕੈਪੈਸਿਟੀ ਆਊਗੀ? ਤਾਂ ਹੀ ਕਰਕੇ ਬਹੁਤੇ ਲੋਕ ਆਪਾਂ ਵੇਖਦੇ ਹਾਂ ਕਿ ਉਹ ਪ੍ਰੋਪਰਟੀਆਂ ਨੂੰ ਜ਼ਿਆਦਾ ਭਜਦੇ ਆ, ਕਿ ਬਿਜ਼ਨਸ ਕਹਿੰਦੇ ਕਿ ਨਹੀਂ, ਬਿਜ਼ਨਸ ਵਿਲ ਬੀ ਦ ਲਾਸਟ ਥਿੰਗ ਦੈਟ ਓਕੇ ਹੁਣ ਪ੍ਰੋਪਰਟੀ ਬਣਾ ਲਈਆਂ, ਹੁਣ ਚੱਲ ਐਸ ਪਰ ਜਾਣਾ ਤਾਂ ਚਾਹੀਦਾ ਹੀ ਹੈ, ਰਾਈਟ। ਐਗਜ਼ੈਕਟਲੀ। ਔਰ ਭਾਜੀ ਮੈਂ ਸਪੈਸ਼ਲੀ ਪੰਜਾਬੀ ਕਮਿਊਨਿਟੀ ਦੇ ਜਿਹੜੇ ਕਲਾਇੰਟਸ ਨੇ ਉਹ ਬੜੇ ਹਾਰਡ ਵਰਕਿੰਗ ਨੇ ਜੀ, ਬਿਕੋਜ਼ ਮੇ ਬੀ ਪ੍ਰੋਬਬਲੀ ਉਹ ਉਸ ਬੈਕਗਰਾਊਂਡ 'ਚੋਂ ਆਉਂਦੇ ਨੇ, ਹਾਰਡ ਵਰਕ ਔਰ ਬਾਹਰ ਕੰਮ ਕਰਨਾ। ਅਤੇ ਜਿਹੜੇ ਲੋਕ ਬਿਜ਼ਨਸ ਕਰ ਰਹੇ ਨੇ ਉਹ ਹਾਰਡ ਵਰਕਿੰਗ ਨੇ, ਉਹ ਬੜਾ ਅੱਛਾ ਅਰਨ ਕਰ ਰਹੇ ਜੀ। ਸੋ ਉਹਨਾਂ 'ਚ ਉਹ ਐਨਰਜੀ ਵੀ ਹੈ, ਉਹ ਉਹਨਾਂ ਦੇ ਵਿੱਚ ਫਿਜ਼ੀਕਲ ਸਟਰੈਂਥ ਵੀ ਹੈ ਜੀ, ਅਤੇ ਉਹ ਕਰ ਪਾਉਂਦੇ ਨੇ। ਉਹ ਜਿਹੜੇ ਕਰ ਰਹੇ ਨੇ ਬਹੁਤ ਸਕਸੈਸਫੁਲ ਕਰ ਰਹੇ ਨੇ ਜੀ। ਨਹੀਂ, ਹੁਣ ਤਾਂ ਦੇਖੋ, ਜਦੋਂ ਅਸੀਂ ਪਹਿਲਾਂ ਆਏ ਸੀਗੇ ਤੇ ਉਸ ਟਾਈਮ ਤੇ ਹੁਣ ਟਾਈਮ ਦੇ ਬਹੁਤ ਫਰਕ ਹੈ। ਐਗਜ਼ੈਕਟਲੀ। ਹੁਣ ਵਾਲੀ ਜਿਹੜੀ ਨਿਊ ਜਨਰੇਸ਼ਨ ਹੈ, ਜਿਹੜੇ ਹੁਣ ਨਵੇਂ ਵੀ ਆ ਰਹੇ ਆ ਨਾ, ਉਹ ਸਟ੍ਰੇਟ ਅਵੇ ਉਹਨਾਂ ਦਾ ਹੀ ਹੁੰਦਾ ਕਿ ਭਾਈ ਆਪਣਾ ਬਿਜ਼ਨਸ ਖੋਲ੍ਹਣਾ। ਨਾਲੇ ਹੁਣ ਹਵਾ ਦੇ ਵਿੱਚ ਵੀ ਇਹ ਹੈਗਾ ਹੈ। ਐਗਜ਼ੈਕਟਲੀ। ਯੂ ਸੀ ਲੋਟ ਆਫ ਇਨਫਲੂਐਂਸਰਸ ਥੀਸ ਡੇਜ਼, ਯੂ ਸੀ ਲੋਟ ਆਫ ਐਂਟਰਪ੍ਰੈਨਿਓਰਸ ਥੀਸ ਡੇਜ਼, ਰਾਈਟ, ਜਿਹੜੇ ਕਹਿੰਦੇ ਨੇ ਕਿ ਅੱਜ ਅਸੀਂ ਆਪਣਾ ਬਿਜ਼ਨਸ ਖੋਲ੍ਹਣਾ ਹੈ। ਐਗਜ਼ੈਕਟਲੀ। ਦੈਟਸ ਗੁੱਡ ਟੂ ਹੀਅਰ। ਹੁਣ ਤੁਸੀਂ ਐਜ਼ ਅ ਅਕਾਊਂਟੈਂਟ ਤੁਸੀਂ ਦੇਖੋ ਯਾਰ, ਆਪਾਂ ਉੱਥੋਂ ਆਏ ਅਤੇ ਪਹਿਲਾਂ ਵੀ ਆਪਾਂ ਗੱਲ ਕੀਤੀ ਸੀਗੀ ਕਿ ਆਪਣੇ ਇੱਧਰ ਦਾ ਅਤੇ ਉੱਧਰ ਦਾ ਕੀ ਫਰਕ ਹੈ। ਜਦੋਂ ਤੁਸੀਂ ਅੱਜ ਇੰਨੇ ਟਾਈਮ ਆਪਣੇ ਪ੍ਰੋਫੈਸ਼ਨ 'ਚ ਕੰਮ ਕਰਕੇ ਪਿੱਛੇ ਵੇਖਦੇ ਹੋ, ਉਹ ਤੁਹਾਨੂੰ ਕੀ ਫਰਕ ਲੱਗਦਾ ਹੈ? ਭਾਜੀ ਇਸੇ ਤਰ੍ਹਾਂ ਹੀ ਕਲਚਰ ਦਾ ਫਰਕ ਹੈ, ਇੱਕ ਤਾਂ ਬਿਜ਼ਨਸ ਇਨਵਾਇਰਮੈਂਟ ਦਾ ਫਰਕ ਹੈ। ਫੋਰ ਐਗਜ਼ਾਮਪਲ ਉੱਥੇ ਤੁਸੀਂ ਦੇਖ ਲਓ ਕਿ ਅਸੀਂ ਮੋਸਟਲੀ ਟ੍ਰਾਂਜੈਕਸ਼ਨਾਂ ਕੈਸ਼ 'ਚ ਹੋ ਰਹੀਆਂ ਨੇ ਜੀ, ਠੀਕ ਹੈ। ਉਹ ਕੀ ਹੋ ਰਿਹਾ, ਠੇਲੇ ਵਾਲਾ ਹੀ ਉੱਥੇ ਕਰੋੜਾਂ 'ਚ ਅਤੇ ਉਹ ਮਿਲੀਅਨੀਅਰ ਹੈ, ਠੀਕ। ਉਹ ਚੀਜ਼ਾਂ ਇੱਥੇ ਨਹੀਂ। ਡਾਕੂਮੈਂਟਡ ਹੈ, ਇਕੋਨਮੀ ਡਿਜੀਟਲਾਈਜ਼ਡ ਹੈ, ਡਾਟਾ ਰਿਪੋਰਟ ਹੋ ਰਿਹਾ ਇੱਕ ਦੂਸਰੇ ਨੂੰ, ATO ਨੂੰ ਡਿਫਰੈਂਟ ਜਗ੍ਹਾ ਤੋਂ ਡਾਟਾ ਆ ਰਿਹਾ ਜੀ। ਇਹ ਅੱਛਾ, ਟੈਕਸ ਲਾਜ਼ ਜਿਹੜੇ ਨੇ ਉਹ ਸਿੰਪਲਰ ਨੇ ਇੱਥੇ ਦੈਨ ਬੈਕ ਹੋਮ। ਤੁਸੀਂ ਸਰਪ੍ਰਾਈਜ਼ਡ ਹੋ ਗਏ, ਉੱਥੇ ਇੰਨੇ ਕੰਪਲੈਕਸ ਨੇ ਚੀਜ਼ਾਂ, ਲੇਕਿਨ ਇੱਥੇ ਕਾਨੂੰਨ ਦੀ ਇੰਪਲੀਮੈਂਟੇਸ਼ਨ ਬਹੁਤ ਜ਼ਿਆਦਾ। ਉੱਥੇ ਇੰਪਲੀਮੈਂਟੇਸ਼ਨ ਇਤਨੀ ਜ਼ਿਆਦਾ ਨਹੀਂ ਹੈ। ਤੁਸੀਂ ਜਾਣਦੇ ਹੀ ਹੋ, ਉਹ ਰੋਡ 'ਤੇ ਵੀ ਤੁਹਾਨੂੰ ਪਤਾ ਚੱਲ ਜਾਂਦਾ ਹੈਬਿਟ ਦਾ ਕੀ ਡਿਫਰੈਂਸ ਹੈ, ਉੱਥੇ ਰੋਡ ਕਿਸ ਤਰ੍ਹਾਂ, ਇੱਥੇ ਰਹਿ। ਸੋ ਕਾਨੂੰਨ ਦੀ ਸਖਤੀ ਇੱਥੇ ਬਹੁਤ ਜ਼ਿਆਦਾ,
ਕਾਨੂੰਨ ਲੇਕਿਨ ਇੰਨਾ ਜ਼ਿਆਦਾ ਮੁਸ਼ਕਿਲ ਨਹੀਂ ਹੈ ਸਮਝਣਾ ਜਿੰਨਾ ਇੱਥੇ ਹੈ। ਫਿਰ ਇਹ ਕਿ ਤੁਸੀਂ ਕਾਨੂੰਨ ਦੇ ਮੁਤਾਬਿਕ ਅਗਰ ਡਿਸਪਲਿਨ ਨਾਲ ਚੱਲਦੇ ਰਹੋ ਤਾਂ ਇਹ ਸਿਸਟਮ ਤੁਹਾਨੂੰ ਰਿਵਾਰਡ ਕਰਦਾ ਬੇਸਿਕਲੀ। ਨਹੀਂ 100% ਨਾਲੇ ਪਤਾ ਕੀ ਹੈ, ਜਦੋਂ if you're good in the government books ਜੀ you will never get failed in anything, ਐਗਜ਼ੈਕਟਲੀ right? ਉਹਨਾਂ ਨੂੰ ਪਤਾ ਲੱਗਦਾ ਹੈ ਕਿ ਬੰਦਾ ਸਾਰੇ ਬੁੱਕਸ ਨਾਲ ਚੱਲਦਾ ਪਿਆ ਆ, paying us the tax, least of the worry। ਜਿਹੜੀ ਆਪਾਂ એનર્ਜੀ, ਮੈਂ ਬਹੁਤ ਅੱਗੇ ਗੱਲ ਕਰਦਾ ਹੁੰਦਾ ਕਿ ਸਾਡੇ ਇੱਕ ਫੈਮਿਲੀ ਫਰੈਂਡਸ ਉਹ ਵੀ ਅਕਾਊਂਟੈਂਟ ਨੇ, ਉਹਨਾਂ ਨੇ ਗੱਲ ਕਹੀ ਸੀਗੀ ਕਿ ਇਸ ਚੀਜ਼ ਤੇ એનર્ਜੀ ਵੇਸਟ ਕਰਨ ਨਾਲੋਂ ਚੰਗਾ ਕਿ ਕਿੰਨਾ ਮੈਂ ਟੈਕਸ ਬਚਾਵਾਂ, ਇਸ ਚੀਜ਼ 'ਤੇ એનર્ਜੀ ਵੇਸਟ ਕਰੋ ਕਿ ਮੈਂ ਅੱਗੇ ਆਪਣੇ ਆਪ ਨੂੰ ਕਿੱਦਾਂ ਗਰੋ ਕਰਾਂ, ਐਗਜ਼ੈਕਟਲੀ ਮੈਂ ਕਿੱਥੇ ਲੈ ਕੇ ਆਪਣੇ ਆਪ ਨੂੰ ਜਾਵਾਂ, ਉਹ એનર્ਜੀ ਉੱਥੇ ਜਾਣੀ ਚਾਹੀਦੀ ਹੈ। ਪਰ ਇੱਕ ਹੋਰ ਫਰਕ ਵੀ ਹੈ, ਇਹ ਸਿਸਟਮ ਜਿਹੜਾ ਅਕਾਊਂਟੈਂਟ ਔਰ ਪ੍ਰੋਫੈਸ਼ਨਲ ਬਹੁਤ ਰਿਲਾਈ ਕਰਦਾ, ਆਪਣੇ ਉੱਤੇ ਇੰਨਾ ਰਿਲਾਈ ਨਹੀਂ ਕਰਦਾ ਜਿੰਨਾ ਇੱਥੇ ਰਿਲਾਈ ਕਰਦਾ। ਗੌਰਮੈਂਟ ਇਨਡਾਇਰੈਕਟਲੀ ਇੰਸ਼ੋਰ ਕੰਪਲਾਇੰਸ ਕਰਾ ਰਹੀ ਹੁੰਦੀ ਹੈ ਥਰੂ ਅਕਾਊਂਟੈਂਟ। ਉਹ ਅਕਾਊਂਟੈਂਟ ਨੂੰ ਚੈੱਕ ਕਰ ਰਹੀ ਹੈ ਗੌਰਮੈਂਟ, ਅਕਾਊਂਟੈਂਟ ਅੱਗੇ ਤੁਹਾਨੂੰ ਇੰਸ਼ੋਰ ਕਰਾ ਰਿਹਾ ਕਿ ਤੁਸੀਂ ਕੰਪਲਾਈ ਕਰੋ। ਸੋ ਇਨਡਾਇਰੈਕਟਲੀ ਅਕਾਊਂਟੈਂਟ ਜਿਹੜਾ ਉਹ ਗੌਰਮੈਂਟ ਵਾਸਤੇ ਕੰਮ ਕਰੀ ਜਾ ਰਿਹਾ, ਲੇਕਿਨ ਆਪਣੇ ਬੈਕ ਹੋਮ ਇੰਨਾ ਜ਼ਿਆਦਾ ਨਹੀਂ ਹੈ ਜਿੰਨਾ। ਨਾਲੇ ਇੱਕ ਇਹ ਗੱਲ ਬੜੀ ਤੁਸੀਂ ਠੀਕ ਕਹੀ ਹੈ ਕਿ ਹੁਣ ਐਜ਼ ਅ ਅਕਾਊਂਟੈਂਟ ਤੁਹਾਡੇ ਤੇ ਵੀ ਤਾਂ ਬੜਾ ਪ੍ਰੈਸ਼ਰ ਆ ਨਾ। ਐਗਜ਼ੈਕਟ ਹੁਣ ਮੇਰੇ ਵਰਗਾ ਮੂੰਹ ਚੱਕ ਕੇ ਆ ਜਾਊਗਾ ਤੇਰੇ ਕੋਲ, ਕਹਿ ਦੂਗਾ ਯਾਰ ਆਪਾਂ ਆਸ ਫਿਕਸ ਕਰਦੇ ਆ ਹਨਾ, ਮੈਂ ਕਹਿੰਦਾ ਤੂੰ ਆਹ ਐਕਸਪੈਂਸਿਸ ਪਾ ਦੇ। ਐਗਜ਼ੈਕਟਲੀ। ਪਰ ਐਜ਼ ਯੂ ਬੀਨ ਅਕਾਊਂਟੈਂਟ, ਯੂ ਬੀਨ ਇਨ ਦ ਸਿਸਟਮ, ਯੂ ਵਿਲ ਦੈਨ actually you know what I can't ਸਿਸਟਮ ਮੋਨੀਟਰ ਕਰ ਰਿਹਾ ਐਕਚੁਅਲੀ। ਹਾਂ ਇਹਦਾ ਸਗੋਂ ਜ਼ਿਆਦਾ ਕਰਦੇ ਇੱਧਰ ਵਾਲੇ। ਐਗਜ਼ੈਕਟ, ਹਾਂਜੀ ਬਿਲਕੁਲ। ਤੁਸੀਂ ਮੈਨੂੰ ਭਾਈ ਟਾਈਮ ਦਿੱਤਾ ਆ, ਥੈਂਕ ਯੂ ਵੈਰੀ ਮਚ, ਤੁਸੀਂ ਟਾਈਮ ਦਿੱਤਾ। ਉਹ ਨਹੀਂ ਭਾਜੀ ਨੂੰ ਮੈਂ ਜਾਣਦਾ, ਮੈਂ ਆਪਾਂ ਗੱਲ ਦੱਸੀ ਨਹੀਂ ਹੈਗੀ ਭਾਜੀ ਵੇਲੇ ਕਿਹੜਾ ਚਲ ਐਂਡ ਜਿਮ ਵੀ ਦੱਸ ਦੇਣਾ। ਭਾਜੀ ਅਸੀਂ ਜਿਮ ਹੈ ਸਾਡੇ ਇੱਥੇ ਗੁਆਂਢ ਦੇ ਵਿੱਚ ਹੀ, ਤੇ ਭਾਜੀ ਨੂੰ ਮੈਂ ਦੇਖਿਆ ਤੇ ਮੈਂ ਕਿਹਾ ਯਾਰ ਆਪਣਾ ਬੰਦਾ ਲੱਗਦਾ ਭਾਜੀ। ਤੇ ਮੈਂ ਇਹਦੇ ਭਾਜੀ ਕੋਲ ਗਿਆ, ਮੈਂ ਹੈਲੋ ਹਾਊ ਆਰ ਯੂ, ਕਹਿੰਦਾ ਭਾਜੀ ਸਤਿ ਸ਼੍ਰੀ ਅਕਾਲ, ਤੇ ਹੈਲੋ ਹਾਈ ਕੀਤੀ ਤੇ ਭਾਜੀ ਅੱਗੋਂ ਪੰਜਾਬੀ ਬੋਲਿਆ, ਮੈਂ ਕਿਹਾ ਮੈਂ ਵੀ ਪੰਜਾਬੀ ਆ। ਤੇ ਉਹ ਸੀਗਾ ਸਾਡਾ ਪਹਿਲੀ ਵਾਰ ਜਦੋਂ ਇੰਟਰਵਿਊ ਹੋਇਆ ਸੀ, ਭਾਜੀ ਕਹਿੰਦੇ ਯਾਰ ਤੂੰ ਲੱਗਦਾ ਤਾਂ ਹੈ ਨਹੀਂ ਆ। ਸੋ ਉੱਥੋਂ ਮੈਨੂੰ ਮਿਲੇ ਤੇ ਭਾਜੀ ਨਾਲ ਫਿਰ ਹੈਲੋ ਹਾਈ ਹੋਈ, ਗੁੱਤਗੂ ਹੋਈ, ਹੁਣ ਆਪਾਂ ਇੱਥੇ ਬੈਠੇ ਹਾਂ। ਹੁਣ ਆਖਿਰ ਦੇ ਵਿੱਚ ਭਾਜੀ ਤੁਹਾਡਾ ਕੋਈ ਵਟ ਇਜ਼ ਯੋਰ ਲਾਸਟ ਮੈਸੇਜ ਜਿਹੜਾ ਤੁਸੀਂ ਆਪਣੇ ਲੋਕਾਂ ਨੂੰ ਦੇਣਾ ਚਾਹੋਗੇ, ਤੇ ਲੋਕ ਤੁਹਾਨੂੰ ਕਿੱਥੇ ਵੇਖ ਸਕਦੇ, ਕਿੱਥੇ ਮਿਲ ਸਕਦੇ ਆ, ਜਿਹੜਾ ਤੁਹਾਡਾ ਐਡਰੈਸ ਜਾਂ ਤੁਹਾਡਾ ਬਿਜ਼ਨਸ ਨੇਮ ਜਾਂ ਜੋ ਵੀ ਹੈ? ਸਿੰਪਲ ਵਨ ਲਾਈਨਰ ਮੈਸੇਜ ਇਹ ਹੈ ਕਿ ਤੁਸੀਂ ਡਰੋ ਨਾ, ਡੋਂਟ ਬੀ ਅਫਰੇਡ, ਲੇਕਿਨ ਤੁਸੀਂ ਇਗਨੋਰ ਵੀ ਨਾ ਕਰੋ ਆਪਣੇ ਜਿਹੜੇ ਓਬਲੀਗੇਸ਼ਨਸ ਨੇ, ਉਹਨਾਂ ਨੂੰ ਇਗਨੋਰ ਵੀ ਨਾ ਕਰੋ, ਡਰੋ ਵੀ ਨਾ, ਉਹਨਾਂ ਨੂੰ ਇਗਨੋਰ ਵੀ ਨਾ ਕਰੋ। ਜਿਸ ਤਰ੍ਹਾਂ ਅਸੀਂ ਪਹਿਲੇ ਚੀਜ਼ਾਂ ਡਿਸਕਸ ਕੀਤੀਆਂ, ਆਪ ਟੈਕਸ ਸਿਸਟਮ ਨੂੰ ਸਮਝੋ, ਫਾਈਲਿੰਗਸ ਨੂੰ ਸਮਝੋ, ਜਿਹੜੀ ਰਜਿਸਟ੍ਰੇਸ਼ਨਸ ਕਰਾਉਣੀ ਉਹ ਰਜਿਸਟ੍ਰੇਸ਼ਨਸ ਕਰਾਓ, ਕੈਸ਼ ਟ੍ਰੈਪਸ ਤੋਂ ਬਚੋ, ਜਿਹੜੀ ਫੇਕ ਅਰੇਂਜਮੈਂਟਸ ਹੈ ਇਹਦੀਆਂ ਕੰਟਰੈਕਟਿੰਗ ਦੀਆਂ, ABN ਦੀਆਂ, ਕੋਸ਼ਿਸ਼ ਕਰੋ ਉਹਨਾਂ ਤੋਂ ਬਚੋ। ਰਿਕਾਰਡ ਕੀਪਿੰਗ ਵੈਰੀ ਵੈਰੀ ਇੰਪੋਰਟੈਂਟ, ਰਿਕਾਰਡ ਕੀਪਿੰਗ ਦੀ ਆਪਣੇ ਆਪ ਨੂੰ ਹੈਬਿਟ ਡਾਲੋ ਤਾਂ ਕਿ ਤੁਹਾਡੀ ਇੱਕ ਹਿਸਟਰੀ ਬਣਦੀ ਜਾਏ। ਔਰ ਇਹ ਮੋਟੀਆਂ ਚੀਜ਼ਾਂ ਨੇ, ਕੋਈ ਏਡੀ ਦੇ ਵਿੱਚ ਰਾਕਟ ਸਾਇੰਸ ਨਹੀਂ ਹੈ। ਔਰ ਅਰਲੀ ਐਡਵਾਈਸ ਲਓ, ਅਗਰ ਕੋਈ ਪ੍ਰੋਬਲਮ ਹੈ ਅਰਲੀ ਕਾਲ ਕਰੋ, ਅਰਲੀ ਐਡਵਾਈਸ ਕਰੋ, ਪਹਿਲੇ ਹੀ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਪਹਿਲੇ ਹੀ ਚੀਜ਼ ਨੂੰ ਉੱਥੋਂ ਫੜ ਲਓ ਤਾਂ ਕਿ ਉਹ ਕਿਸੇ ਪ੍ਰੋਬਲਮ 'ਚ ਬਣੇ। ਬਾਕੀ ਭਾਜੀ ਅਸੀਂ ਇੱਥੇ ਰੁਚੀ ਡੋਰ ਆਫਿਸ ਹੈ ਤੁਹਾਡਾ ਨਾਲ ਹੀ, ਕ੍ਰਿਸ਼ਨਾ ਸਪਾਈਸ ਦੇ ਨਾਲ ਸਾਡੀ ਇੱਕ ਬ੍ਰਾਂਚ ਇਹ ਹੈ, ਸਨਸ਼ਾਈਨ ਕੋਸਟ ਵਾਲੀ ਬ੍ਰਾਂਚ। ਸਨਸ਼ਾਈਨ ਕੋਸਟ ਦੀ ਦੂਸਰੀ ਬ੍ਰਾਂਚ ਨੂਸਾ 'ਚ ਹੈ, ਉਹਦੇ 'ਤੇ ਥੋਮਸ ਰੋਡ 'ਤੇ ਜੀ। ਔਰ ਇੱਕ ਸਾਡਾ ਆਫਿਸ ਹੈ ਉੱਥੇ ਸਪਰਿੰਗਵੁੱਡ, ਔਰ ਸਾਡੀ ਹਾਂਜੀ ਬ੍ਰਿਸਬੇਨ, ਔਰ ਸਾਡੀ ਕੰਟੈਕਟ ਡਿਟੇਲਸ ਤੁਹਾਡੇ ਕੋਲ ਨੇ, ਹਾਂਜੀ ਕਾਰਡ ਤੁਹਾਡੇ ਕੋਲ ਹੈ ਜੀ, ਪਾ ਦਿਓ ਐਨੀ ਟਾਈਮ। ਮੇਰੇ ਕੋਲ ਤਾਂ ਹੈਗਾ, ਇਹਨਾਂ ਕੋਲ ਨਹੀਂ ਨਾ ਹੈਗਾ, ਉਹ ਚਲਾ ਦਿਓ ਸਕਰੀਨ ਦੇ ਉੱਪਰ ਹੀ ਚਲਾ ਦਿਆਂਗੇ। ਤੁਸੀਂ ਫਿਰ ਆਖਿਰ ਦੇ ਵਿੱਚ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਟਾਈਮ ਦਿੱਤਾ। ਥੈਂਕ ਯੂ ਵੈਰੀ ਮਚ, ਥੈਂਕ ਯੂ ਸੋ ਮਚ ਤੁਹਾਡਾ। ਆਲਵੇਜ਼ ਯੂ ਹੈਵ ਬੀਨ ਲਵਿੰਗ, ਔਰ ਤੁਸੀਂ ਇੰਟਰੈਕਟ ਕਰਦੇ ਰਹਿੰਦੇ ਹੋ ਜੀ, ਵਿਚ ਇਜ਼ ਥੈਂਕ ਯੂ। ਨਹੀਂ ਮੈਂ ਇਹਨਾਂ ਦਾ ਪਿਆਰ ਵੰਡਣਾ, ਪਿਆਰ ਲੈਣਾ ਸਾਡਾ ਫਰਜ਼ ਆ। ਐਗਜ਼ੈਕਟਲੀ। ਤੇ ਇਦਾਂ ਨਾਲ ਤੁਸੀਂ ਖੁਸ਼ ਰਹੋ, ਮੁਸਕਰਾਉਂਦੇ ਰਹੋ, ਤੁਹਾਡਾ ਪਰਿਵਾਰ ਖੁਸ਼ ਰਹੇ। ਥੈਂਕ ਯੂ ਸੋ ਮਚ। ਸੋ ਵੀ ਸੀ ਯੂ ਨੈਕਸਟ ਟਾਈਮ। ਥੈਂਕ ਯੂ ਵੈਰੀ ਮਚ ਜੀ, ਸਤਿ ਸ਼੍ਰੀ ਅਕਾਲ ਜੀ।